सतनाम सतनाम जी वाहे गुरु वाहे गुरु वाहे गुरु जी सतनाम सतनाम जी वाहे गुरु वाहे गुरु वाहे गुरु जी सतनाम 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 जी वाहे गुरु वाहे गुरु जी सतनाम सतनाम वाहे गुरु वाहे गुरु जी सतनाम सतनाम वाहे गुरु वाहे गुरु वाहे वाहेगुरु जी का खालसा वाहेगुरु जी की फतेह। ये अज तुहानू जी साडे परिवार की सवेर की जिहड़ी शुरुआत आ वह दिखाउण लगे आ वी किद्दां मॉर्निंग दे विच असीं सवेरे सवेरे शुरुआत करदे हां। बापू गोपाल दे कन्न देखो, शायद तुसीं कईआं ने देखे नहीं होणे, इह उह बंदे ने कुट कुट के तोड़े होए आ। जिहड़ा बापू दे पैर देखो, बापू दे दोन्ने किद्दां, बापू दे पैर दोन्ने टुट के कित्थे तिकर चले गए। बापू दे हत्थ देखो ਕਿੱਦਾਂ ਟੁੱਟ ਕੇ ਉਂਗਲੀਆਂ ਦੁਆਰਾ ਜੁੜੀਆਂ ਹੋਈਆਂ। ਇਹ ਬਾਪੂ ਗੋਪਾਲ ਸਿੰਘ ਜੀ ਆ ਜਿਹੜੇ 40-42 ਸਾਲਾਂ ਤੋਂ ਗੁਲਾਮੀ ਭਰੀ ਜ਼ਿੰਦਗੀ ਜਿਉਂਦੇ ਸੀਗੇ। ਔਰ ਸੱਚੇ ਪਾਤਸ਼ਾਹ ਦੀ ਹੁਣ ਮਿਹਰ ਆ, ਬਾਪੂ ਜੀ ਦੀ ਸੇਵਾ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ੀ ਆ, ਅਤੇ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਬਾਪੂ ਜੀ ਦਾ ਬਣਦਾ ਮਾਣ ਸਤਿਕਾਰ ਆ ਉਹ ਉਹਨਾਂ ਨੂੰ ਦਿੱਤਾ ਜਾਵੇ, ਅਤੇ ਜਿੰਨੀ ਸਾਤੋਂ ਸੇਵਾ ਹੋ ਸਕਦੀ ਆ ਉਹ ਅਸੀਂ ਸੇਵਾ ਇਹਨਾਂ ਦੀ ਕਰ ਦਿੰਦੇ ਹਾਂ। ਅਤੇ ਇੱਦਾਂ ਦੇ ਬਜ਼ੁਰਗ, ਇੱਦਾਂ ਦੇ ਵੀਰ ਬਹੁਤ ਨੇ ਜਿਹੜੇ ਗੁਲਾਮੀ ਭਰੀ ਜ਼ਿੰਦਗੀ ਜਿਉਂਦੇ ਨੇ ਤੁਹਾਡੇ ਆਸ ਪਾਸ, ਤੁਹਾਡੇ ਨੇੜੇ ਤੇੜੇ। ਤੁਸੀਂ ਖਿਆਲ ਰੱਖਿਆ ਕਰੋ। ਇਹ ਬਾਪੂ ਜੀ ਸਰਨ ਸਿੰਘ ਜੀ, ਜਿਨ੍ਹਾਂ ਨੂੰ ਪਹਿਲਾਂ ਦਿਖਾਈ ਨਹੀਂ ਸੀ ਦਿੰਦਾ, ਇਹ ਵੀ ਇੱਕ ਕਾਲੇ ਕੇ ਪਿੰਡ ਆ ਅੰਮ੍ਰਿਤਸਰ ਡਿਸਟ੍ਰਿਕਟ ਦਾ, ਉੱਥੇ ਬਾਪੂ ਜੀ ਪਏ ਸੀਗੇ, ਤਰਪਾਲ ਲੈ ਕੇ ਸੌਂਦੇ ਸੀਗੇ ਜੇ ਮੀਂਹ ਆ ਜਾਂਦਾ ਸੀਗਾ, ਤਾਂ ਰਾਤ ਦਿਨ ਇੱਕ ਦਰਖਤ ਦੇ ਥੱਲੇ ਸੌਂਦੇ ਸੀ। ਇੱਦਾਂ ਹੀ ਕੱਦੂ ਬਾਬਾ ਵਾ, ਇਹਦੇ ਮੂੰਹ ਦੇ ਵਿੱਚ ਬਾਪੂ ਜੀ ਦੇ ਕੀੜੇ ਪਏ ਹੋਏ ਸੀ ਕੱਦੂ ਬਾਬੇ ਦੇ, ਅਤੇ ਗਲਪੂ ਦਾ ਕੀੜਿਆਂ ਨੇ ਖਾਧਾ ਹੋਇਆ ਸੀਗਾ ਇਹਨਾਂ ਦੇ ਬਾਬਾ ਜੀ ਦੇ। ਅਤੇ ਇਹ ਨਿੱਕੂ ਆ ਵੀਰ ਪਿੱਛੇ ਖੜਾ, ਇਹ ਵੀਰ ਵੀ ਘਰ ਦੇ ਵਿੱਚ ਪੂਰੇ ਚਾਰ ਮੈਂਬਰ ਸੀ, ਚਾਰੇ ਮਿੰਟ ਲਈ ਅਫਸਰ, ਦੋਨੇ ਭਰਾ, ਇੱਕ ਭੈਣ ਇੱਕ ਮੰਮੀ। ਹੁਣ ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਦੀ ਵੀ ਦਵਾਈ ਚੱਲਦੀ, ਉਹ ਵੀ ਠੀਕ ਨੇ ਹੁਣ ਅੱਗੇ ਨਾਲ। ਬਾਪੂ ਪੰਦੋਲਿਆਂ ਵਾਲੇ ਬਾਪੂ ਜੀ ਸਾਡੇ ਤਰਸੇਮ ਲਾਲ ਜੀ, ਇਹ ਬਾਪੂ ਜੀ ਅਤੇ ਇਹਨਾਂ ਦੇ ਵਾਈਫ ਦੋਨੋਂ ਕੰਮ ਘਰ ਦੇ ਵਿੱਚ ਸੀ। 4 ਸਾਲਾਂ ਦੀ ਟੋਇਲਟ ਵੀ ਕਮਰੇ ਦੇ ਵਿੱਚ ਹੀ ਪਈ ਸੀ। ਮਾਤਾ ਦਾ ਚੜ੍ਹਾਈ ਕਰਕੇ ਬਾਪੂ ਜੀ ਹੁਣ ਸਾਡੇ ਕੋਲ ਰਹਿੰਦੇ ਨੇ। ਜੱਸੀ ਆ ਵੀਰ ਸਾਡਾ, ਇਹ ਵੀ ਸੰਗਲਾਂ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ ਘਰ ਦੇ ਵਿੱਚ ਪਿਛਲੇ 11-12 ਸਾਲਾਂ ਤੋਂ। ਪਹਿਲਾਂ ਇਹਦੇ ਫਾਦਰ ਸਾਹਿਬ ਇਹਨੂੰ ਸੰਭਾਲਦੇ ਸੀ, ਨਵਾਉਂਦੇ ਸੀ, ਧਵਾਉਂਦੇ ਸੀ। ਫਾਦਰ ਸਾਹਿਬ ਦੀ ਮੌਤ ਤੋਂ ਬਾਅਦ ਘਰ ਦੇ ਵਿੱਚ ਕੋਈ ਸੰਭਾਲਣ ਵਾਲਾ ਵੀ ਨਹੀਂ। ਜਮਾਤੂ ਵੀਰ ਖੜਾ, ਇਹਦਾ ਵੀ ਵੀਰ ਦਾ ਤੁਸੀਂ, ਤੁਹਾਨੂੰ ਪਤਾ ਕਿੰਨੇ ਸਾਲ ਬਾਪੂ ਜਮਾਤੂ ਵੀਰ ਆ ਜਿਹੜਾ ਉਹ ਗੁਲਾਮ ਰਿਹਾ। ਜਮਾਤੂ ਵੀਰ ਨੂੰ ਕੁੱਟ ਕੁੱਟ ਕੇ ਕੰਮ ਕਰਾਇਆ ਜਾਂਦਾ ਸੀ। ਐਕਸ ਸਰਪੰਚ ਮੁਖਤਿਆਰ ਸਿੰਘ ਦੇ ਘਰ ਦੇ ਵਿੱਚ ਗੋਹਾ ਚੱਕਦੇ ਸੀ ਮੱਝਾਂ ਨਾਲ। ਇੱਦਾਂ ਹੀ ਪਿੱਛੇ ਸਾਡਾ ਵੀਰ ਬੈਠਾ ਵਾ ਪ੍ਰੇਮ ਸ਼ਰਮਾ ਜੀ, ਇਹਨੂੰ ਵੀ ਸੰਗਲਾਂ ਨਾਲ ਬੰਨਿਆ ਸੀ 27-28 ਸਾਲਾਂ ਤੋਂ। ਲੋਕ ਦੱਸਦੇ ਆ ਵੀ ਸੰਗਲਾਂ ਨਾਲ ਬੰਨਿਆ ਹੋਇਆ ਸੀ ਵੀਰ। ਘਰ ਦੀਆਂ 3 ਪੀੜ੍ਹੀਆਂ ਬਦਲ ਗਈਆਂ। ਪਹਿਲਾਂ ਇਹਦੇ ਭਰਾ ਸੀ ਜਿਹੜੇ ਛੋਟੇ ਸੀ, ਉਹ ਵਿਆਹੇ ਗਏ, ਉਹਨਾਂ ਦੇ ਬੱਚੇ ਹੋਏ, ਉਹਨਾਂ ਦੇ ਬੱਚੇ ਵਿਆਹੇ ਗਏ, ਇਹਦੇ ਅੱਖਾਂ ਦੇ ਸਾਹਮਣੇ ਪਰੇ ਬੰਨਿਆ ਹੋਇਆ ਸੀ ਵਿਚਾਰਾ। ਇਹ ਸਾਡੇ ਸਵੇਰੇ ਸਵੇਰੇ ਵਲੰਟੀਅਰ ਸਾਰੇ, ਉੱਧਰ ਸਾਹਮਣੇ ਵੀ ਵਾਸ਼ਰੂਮ ਆ, ਉੱਧਰ ਵੀ ਇੱਕ ਟੀਮ ਲੱਗੀ ਹੋਈ ਆ, ਇੱਕ ਟੀਮ ਇੱਧਰ ਲੱਗੀ ਹੋਈ ਆ। 140 ਕੁ ਮੈਂਬਰ ਨੇ ਜਿਹੜੇ ਇਸ਼ਨਾਨ ਕਰਾਉਣਾ ਪੈਂਦਾ ਜਿਨ੍ਹਾਂ ਨੂੰ, ਬਾਕੀ ਕੁਛ ਮੈਂਬਰ ਆ ਜਿਹੜੇ ਆਪਣੇ ਆਪ ਇਸ਼ਨਾਨ ਕਰ ਲੈਂਦੇ ਨੇ। ਇਹ ਵੀਰ ਜਿਹੜੇ ਇਸ਼ਨਾਨ ਕਰਕੇ ਆ ਕੇ ਇੱਥੇ ਬੈਠੀ ਜਾਂਦੇ ਨੇ, ਇਹਨਾਂ ਦੇ ਦਸਤਾਰਾਂ ਬੰਨੀਆਂ ਜਾਣੀਆਂ ਪੱਗਾਂ। ਤੁਸੀਂ ਦੇਖਦੇ ਹੋ ਬਜ਼ੁਰਗਾਂ ਨੂੰ, ਬੈਠਿਆਂ ਨੂੰ, ਇਹਨਾਂ ਦੇ ਸਾਰਿਆਂ ਦੇ ਸਿਰ 'ਤੇ ਕਿਸੇ ਦੇ, ਹੁਣ ਸਾਡੇ ਵਲੰਟੀਅਰਾਂ ਨੇ ਜਿਵੇਂ ਜੋੜੇ ਕਰਕੇ ਅੱਜ ਕੇਸੀ ਇਸ਼ਨਾਨ ਕਰਾਉਂਦੇ ਹਰ ਸੰਦੇ ਨੂੰ ਅਸੀਂ, ਅਤੇ ਕੇਸੀ ਇਸ਼ਨਾਨ ਕਰਕੇ ਵੀਰ ਜਦੋਂ ਸੁੱਕੇ ਆਉਂਦੇ ਆ ਇਹਨਾਂ ਨੂੰ ਵਾਹ ਕੇ ਤੇਲ ਲਾ ਕੇ ਫਿਰ ਦਸਤਾਰਾਂ ਬੰਨੀਆਂ ਜਾਂਦੀਆਂ, ਅਤੇ ਨਾਲ ਦੀ ਨਾਲ ਹੀ ਸਾਰਿਆਂ ਨੇ ਫਿਰ ਉੱਥੇ ਦੇਖੋ ਵੀ ਵਲੰਟੀਅਰ ਸਾਡੇ ਟੀਮ ਦੇ ਮੈਂਬਰ ਸਾਰੇ ਆਪੋ ਆਪਣੀ ਡਿਊਟੀ 'ਤੇ ਲੱਗੇ ਹੋਏ ਨੇ, ਅਤੇ ਸਾਰਿਆਂ ਨੇ ਫਿਰ ਪਾਠ ਦੇ ਵਿੱਚ ਇਹ
बापू जी ब्लाइंड ने अखा तो देख नहीं सकते तो इन्होंने अखा की रोशनी है नहीं गई। इन्हों खन्ने तो लैके आए थे जिम्मे देखा भी सगा उस टाइम कि हालातों के बच्चे सी उत्थे खन्ने पर हम वाहगुरु की कृपा के नाम ਅਸੀਂ ਕੁਛ ਨਹੀਂ ਕਰ ਰਹੇ, ਵਾਹਿਗੁਰੂ ਖੁਦ ਆਪ ਵਰਤਾਰਾ ਕਰ ਰਹੇ ਨੇ। ਸਾਡੇ ਕਲ ਤੱਕ ਰਬੜਾ ਨਹੀਂ ਪੁੱਤ, ਸਾਡੇ ਜਿਹੜੇ ਕਲਯੁਗੀ ਸਰੀਰਾਂ ਨੂੰ ਵਰਤ ਕੇ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਿਓ ਵੀ ਜਿਹੜਾ ਕਾਰਜ ਸਾਨੂੰ ਉਹਨਾਂ ਨੇ ਸੌਂਪਿਆ ਹੋਇਆ ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਉਹਨੂੰ ਅਸੀਂ ਚੰਗੇ ਤਰੀਕੇ ਨਾਲ ਨਪੇੜੇ ਚਾੜ ਸਕੀਏ। ਉਹਨਾਂ ਕਾਰਜਾਂ ਨੂੰ ਅਸੀਂ ਚੰਗੇ ਮਨ ਨਾਲ ਚੰਗੀ ਸੋਚ ਨਾਲ ਨਪੇੜੇ ਚਾੜ ਸਕੀਏ। ਅਤੇ ਜਿਹੜੇ ਜਿਹੜੇ ਬਜ਼ੁਰਗਾਂ ਨੇ ਤੁਸੀਂ ਦੇਖਦੇ ਹੋ ਜਿਵੇਂ ਜੁੜੇ ਹੈਗੇ ਆ, ਕਈਆਂ ਦੇ ਕੇਸ ਹੈ ਨਹੀਂ ਗੇ, ਕਿਸੇ ਕਾਰਨ ਕਰਕੇ ਕਿਸੇ ਦਾ ਕੋਈ ਆਪਰੇਸ਼ਨ ਹੋਇਆ, ਕਿਸੇ ਨੂੰ ਕੋਈ ਇੱਦਾਂ ਦਿੱਕਤ ਸੀ ਜਿਹਦੇ ਕਰਕੇ ਸਾਨੂੰ ਕੇਸ ਜਿਹੜੇ ਉਹਨਾਂ ਦੇ ਕੱਟਣੇ ਪਏ ਆ, ਪਰ ਨਾਲ ਦੀ ਨਾਲ ਹੁਣ ਅਸੀਂ ਜਿਹਨਾਂ ਦੇ ਕੇਸ ਆ ਉਹ ਰਖਾਈ ਵੀ ਜਾਂਦੇ ਹਾਂ, ਕੇਸ ਅਸੀਂ ਰਖਾਈ ਵੀ ਜਾਂਦੇ। ਜਿਹੜੇ ਜਿਹੜੇ ਬੰਦੇ ਰੱਖਣ ਲਈ ਇੰਟਰਸਟਡ ਨੇ, ਜਿਹੜੇ ਸਿੱਖ ਫੈਮਲੀਆਂ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਦੁਬਾਰਾ ਮੁਕਤਸਰ ਵਾਲੇ ਵਿੱਚ ਲਿਆਉਂਦਾ ਜਾਵੇ, ਜਿਹੜੀ ਸਾਡੀ ਡਿਊਟੀ ਬਣਦੀ ਆ। ਅਤੇ ਤੁਸੀਂ ਵੀ ਪਲੀਜ਼ ਖਿਆਲ ਰੱਖਿਆ ਕਰੋ ਆਪਣੇ ਆਸ ਪਾਸ ਇੱਦਾਂ ਦੇ ਲੋੜਵੰਦਾਂ ਦੀ, ਜਿਹੜੇ ਬੰਦੇ ਅੱਖਾਂ ਤੋਂ ਬਲਾਈਂਡ ਨਰਕ ਤੋਂ ਬਦਤਰ ਜ਼ਿੰਦਗੀ ਕੱਟਣ ਲਈ ਮਜਬੂਰ ਨੇ, ਉਹਨਾਂ ਦਾ ਜੇ ਤੁਸੀਂ ਥੋੜ੍ਹਾ ਜਿਹਾ ਵੀ ਇੱਕ ਸਾਥ ਦੇ ਦਿਓ, ਨਾ ਛੋਟਾ ਜਿਹਾ ਵੀ ਇੱਕ ਉਪਰਾਲਾ ਕਰ ਦਿਓ ਉਹਨਾਂ ਦੀ ਖਾਤਰ, ਅਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਆ ਸਕਦਾ ਵਾ। ਅਤੇ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਐਡੀ ਸੇਵਾ ਬਖਸ਼ੀ ਆ, ਸਾਡੀ ਤਾਂ ਐਡੀ ਔਕਾਤ ਵੀ ਨਹੀਂ ਸੀਗੀ ਨਾ ਐਡੀ ਵੱਡੀ ਸੋਚ ਸੀਗੀ ਵੀ ਅਸੀਂ ਇਹ ਕਰ ਸਕੀਏ। ਜਿਹੜੀ ਪਰਿਵਾਰਕ ਹੈਸੀਅਤ ਆ ਉਹ ਤਾਂ ਇੰਨੀ ਵੀ ਨਹੀਂ ਸੀ ਵੀ ਅਸੀਂ ਇੰਨੇ ਬੰਦਿਆਂ ਨੂੰ ਇੱਕ ਟਾਈਮ ਦਾ ਪ੍ਰਸ਼ਾਦਾ ਵੀ ਛਕਾ ਸਕੀਏ, ਪਰ ਸੱਚੇ ਪਾਤਸ਼ਾਹ ਵਾਹਿਗੁਰੂ ਖੁਦ ਆਪ ਇਹ ਸਾਰਾ ਕੁਛ ਕਰਵਾ ਰਹੇ ਨੇ। ਉਹ ਚਾਹੇ ਅੱਲਾ, ਚਾਹੇ ਉਹ ਰਾਮ ਆ, ਚਾਹੇ ਉਹ ਵਾਹਿਗੁਰੂ ਆ, ਚਾਹੇ ਉਹ ਭਗਵਾਨ ਆ, ਨਾਮ ਅਲੱਗ ਅਲੱਗ ਨੇ, ਸਾਰੇ ਹੈ ਓਂਕਾਰ ਆ। ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਿਓ ਜੋ ਸਾਡੇ ਸਮਾਜ ਦੇ ਅੱਜ ਦੇ ਹਾਲਾਤ ਨੇ ਉਹ ਛੇਤੀ ਬਦਲ ਸਕਣ, ਹਰ ਇੱਕ ਬੰਦਾ ਆਪਣੀ ਜਿਹੜੀ ਡਿਊਟੀ ਆ ਉਹ ਸਮਝਣ ਲੱਗੇ, ਤਾਂ ਜੋ ਇੱਦਾਂ ਸਾਡੇ ਬਜ਼ੁਰਗਾਂ ਨੂੰ, ਸਾਡੇ ਨੌਜਵਾਨ ਭਰਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਬੱਚਿਆਂ ਨੂੰ ਸੜਕਾਂ 'ਤੇ ਨਾ ਰੋਣਾ ਪਵੇ। ਜਿਹੜੀ ਜ਼ਿੰਦਗੀ ਇਹਨਾਂ ਨੇ ਕੱਟੀ ਆ ਨਰਕ ਤੋਂ ਬਦਤਰ, ਇੱਦਾਂ ਦੀ ਜ਼ਿੰਦਗੀ ਰੱਬ ਕਿਸੇ ਨੂੰ ਵੀ ਨਾ ਦੇਵੇ, ਕਿਉਂਕਿ ਇਹਨਾਂ ਦੇ ਹਾਲਾਤ ਆ ਜਿਹੜੇ ਸਾਡੀਆਂ ਗਲਤੀਆਂ ਕਰਕੇ ਅੱਖਾਂ ਤੋਂ ਬਲਾਈਂਡ ਆ। ਬਾਪੂ ਜਿਵੇਂ ਤੁਹਾਨੂੰ ਦੱਸਿਆ ਕਾਕਾ ਕੁਲਵੀਰ ਸਿੰਘ, ਕਾਕਾ ਬਾਪੂ ਇੱਧਰ ਦਰਸ਼ੂ ਬਾਬਾ, ਬਾਪੂ ਦਰਸ਼ ਕਿਵੇਂ ਦਰਸ਼ ਠੀਕ ਆ? ਠੀਕ ਆ ਇਹ ਵੀ ਬਾਪੂ ਅੱਖਾਂ ਤੋਂ ਬਲਾਈਂਡ ਸੀਗਾ, ਇਹਨੂੰ ਦਿਖਦਾ ਨਹੀਂ ਸੀਗਾ। ਅਸੀਂ ਸਟੇਸ਼ਨ ਵਾਲੀ ਤਲਵੰਡੀ ਭਾਈ ਕੀ ਤਲਵੰਡੀ ਤੋਂ ਲੈ ਕੇ ਆਏ ਸੀਗੇ, ਜਿਹੜੀ ਪੈਰ ਵੀ ਨਹੀਂ ਕੰਮ ਕਰਦਾ, ਇੱਕ ਬਾਂਹ ਵੀ ਨਹੀਂ ਕੰਮ ਕਰਦੀ ਗੀ, ਅਤੇ ਇੱਦਾਂ ਹੀ ਸੜਕ ਉੱਥੇ ਇੱਕ ਸੜਕ 'ਤੇ ਬੱਸ ਸਟੈਂਡ ਬਣਿਆ ਹੋਇਆ ਸੀ, ਉਹਦੇ 'ਚ ਜ਼ਿੰਦਗੀ ਕੱਟਦੇ ਸੀਗੇ। ਅਤੇ ਹੁਣ ਬਾਪੂ ਦੀ ਅੱਖਾਂ ਦਾ ਆਪਰੇਸ਼ਨ ਹੋ ਗਿਆ, ਅੱਖਾਂ ਦੀ ਰੋਸ਼ਨੀ ਠੀਕ ਹੋ ਗਈ ਹੈ ਸ਼ੇਰ ਸਿੰਘ ਦੀ, ਅਤੇ ਹੁਣ ਸ਼ੇਰ ਸਿੰਘ ਇੱਕ ਚੰਗਾ ਜੀਵਨ ਆ ਜਿਹੜਾ ਉਹ ਆਪਣੀਆਂ ਦੋਹਾਂ ਅੱਖਾਂ ਨਾਲ ਦੇਖ ਕੇ ਬਤੀਤ ਕਰ ਰਿਹਾ। ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਹੋਰ ਲੰਬੀ ਜ਼ਿੰਦਗੀ ਬਖਸ਼ਣ, ਹੋਰ ਚੜ੍ਹਦੇ ਕਲਾ ਬਖਸ਼ਣ। ਉੱਧਰ ਸਰਪੰਚ ਸਾਹਿਬ ਸਾਡੇ ਤਿਆਰ ਹੋ ਰਹੇ ਨੇ, ਅੰਦਰ ਤੁਸੀਂ ਦੇਖਿਆ ਇੱਕ ਸਰਪੰਚ ਸਾਹਿਬ ਨੂੰ ਅਸੀਂ ਇਸ਼ਨਾਨ ਕਰਾ ਰਹੇ ਸੀਗੇ, ਅਤੇ ਦੂਜੇ ਸਰਪੰਚ ਸਾਹਿਬ ਆ ਜਿਹੜੇ ਅੱਜ ਇਹਨਾਂ ਦੇ ਸਪੈਸ਼ਲ ਕੱਪੜੇ ਪਾਏ ਗਏ ਆ, ਔਰ ਇਹਨੂੰ ਲੈ ਆਏ ਕਿਹੜੇ ਨੂੰ ਬਾਪੂ ਨੂੰ ਸਾਡੇ ਸਰਪੰਚ ਸਾਹਿਬ ਜੀ, ਮੈਡਮ ਹੈਲਨ ਦੇ ਹਸਬੈਂਡ, ਕੀ ਹਾਲ ਨੇ ਵੀਰੇ? ਠੀਕ ਹੈ। ਇਹਦੇ ਪਿੱਛੇ ਦੇਖੋ ਜਿਹੜਾ ਸਰਪੰਚ ਬਾਪੂ ਉੱਧਰ ਦੇਖੋ, ਬਾਪੂ ਗੋਪਾਲ ਦੀ ਅਤੇ ਇਹਦੀ ਬਾਪੂ ਰਮੇਸ਼ ਚੰਦ ਸ਼ਰਮਾ ਦੀ, ਇਹ ਟੀ ਸ਼ਰਟ ਬਣ ਕੇ ਆਈ ਆ ਵੀਰ, ਸਾਡਾ ਟੀਮ ਦੇ ਮੈਂਬਰ ਕਹਿ ਸਕਦੇ ਹਾਂ, ਸਾਡੇ ਪਰਿਵਾਰ ਦੇ ਮੈਂਬਰ ਲਖਵਿੰਦਰ ਸਿੰਘ ਆ ਵੀਰ, ਐਕਸ ਸਰਪੰਚ ਆ ਆਪਣੇ ਖੰਜੂਰਲਾ ਪਿੰਡ ਤੋਂ, ਆ ਜਿਹੜਾ ਜਲੰਧਰ ਹਵੇਲੀ ਦੇ ਬਿਲਕੁਲ ਸਾਹਮਣੇ ਆ ਪਿੰਡ, ਉਹ ਵੀਰ ਜਦੋਂ ਉਹਨਾਂ ਨੇ ਇਲੈਕਸ਼ਨਾਂ ਦੇ ਵਿੱਚ ਦੇਖਿਆ ਬਈ ਸਰਪੰਚ ਦੋ ਬਣ ਗਏ ਨੇ, ਅਤੇ ਉਹਨਾਂ ਨੇ ਦੋਨਾਂ ਵਾਸਤੇ ਇੱਕ ਇੱਕ ਟੀ ਸ਼ਰਟ ਭਰਮਾ ਕੇ ਲਿਆ ਕੇ ਦਿੱਤੀ, ਸਰਪ੍ਰਾਈਜ਼ ਦਿੱਤਾ ਸਾਨੂੰ ਵੀ,
परसों रात को वह इतने आए थे तो नाल उन्होंने बहुत खुशी की गल साडे कोल जिहड़े मनप्रीत सिंह है ना अपने हॉकी के कप्तान अपने इंडिया के पूरी इंडिया की टीम के हॉकी के कैप्टन मनप्रीत सिंह वो वीर भी नाल आए थे तो नाले तो वह साडे कोल मिल के गए नाले सानू हौसला अफजाई करके गए नाले वह इन्हां वास्ते दो टी शर्टा बनवा के जिदे पिछे सरपंच लिखा हुआ तो एक स्टैंप भी बना के देके गए वो और एक खुशखबरी की गल दिखावे अभी जिमें सरपंचों की एक स्टंप होंगी ना भी मोहर ला के सरपंच अपनी जिहड़ी भी मता पास करते होंगे ने जो कोई भी कार जी करते होंगे कार्ज वगैरह शुरू तो उदा उन्होंने एक मोहर क्योंकि खुद सरपंच रहे हैं तो उन्होंने एक मोहर भी बना के लिया के दिखती है जी स्टैंप ला सकते थले ये साइन कर सकते हैं आप तो ये बापू अज साडा हुण सरपंच बन गया किसी टाइम तुम देखिए किदा की नरक भरी जिंदगी जिंदा थी हूँ बापू बापू सरपंच बन के किवें फील होंदा सारे सरपंच सरपंच कहिंदे आ है ना चढ़ाई है ना पूरा मन खुश हो जाता कहिंदा बापू कहिंदा हुण हुण लोट आया काम कहिंदा हुण कहिंदा फीलिंग आउण लगी कहिंदा उत्थे तां गोहा ही सिट्टी गए ते हुण मन नूं लगदा वी वाकई यार जिंदगी जिउणा इहनूं कहिंदे आ इदां ही ये भी बापू जी जिम तुम दस्या देख नहीं सकते ये बापू जी भी देख नहीं सकते सी पहला पर इन्हां दी अखां दी रोशनी है जिहड़ी वापस आ गई है इन्हां दे सिर दे विच बहुत ज़्यादा इनफेक्शन सी ते इस करके इन्हां दे बाल नहीं हजे रखे सी ते हुण ये ठीक अगे नालों ये बापू की अखां तों ब्लाइंड सी गिंदर मोहन सिंह जी ते हुण बापू जी दी अखां दी रोशनी वापस आ गई है दोनों अखां दा ऑपरेशन हो चुका बिल्कुल तंदुरुस्ती भरिया जीवन बतीत करदे ने ਅਤੇ ਦਰਸ਼ੂ ਬਾਬੇ ਦੀਆਂ ਵੀ ਅੱਖਾਂ ਹੈ ਨਹੀਂ ਇੱਧਰ ਸਾਡੇ ਮਹਿੰਦਰ ਪਾਲ ਸਿੰਘ ਜੀ ਬੈਠੇ ਨੇ ਬਲਾਈਂਡ ਐਸੋਸੀਏਸ਼ਨ ਦੇ ਵਿੱਚ ਕੰਮ ਕੀਤਾ ਇੰਡੀਅਨ ਬਲਾਈਂਡ ਐਸੋਸੀਏਸ਼ਨ ਇੰਡੀਆ ਦੇ ਵਿੱਚ ਵੀ ਇਹਨਾਂ ਨੇ ਬਰੇਲ ਪੜ੍ਹੀ ਹੋਈ ਹੈ ਪੀ ਐੱਚ ਡੀ ਡਾਕਟਰ ਨੇ ਇਹ ਵੈਸੇ ਪੀ ਐੱਚ ਡੀ ਕੀਤੀ ਹੋਈ ਇਹਨਾਂ ਨੇ ਮਿਊਜ਼ਿਕ ਦੇ ਉੱਪਰ ਦੇਖੋ ਕਿੰਨੀ ਵੱਡੀ ਸ਼ਖਸੀਅਤ ਇੱਕ ਸਰਕਾਰੀ ਹਸਪਤਾਲ ਦੇ ਵਿੱਚ 50 ਦਿਨਾਂ ਤੋਂ ਪਏ ਲੱਤ ਦੀ ਹੱਡੀ ਟੁੱਟੀ ਹੋਈ ਬਾਹਰ ਲੰਕ ਦੀ ਹੱਡੀ ਅਤੇ ਉੱਥੇ ਵੀ ਇਹਨਾਂ ਤੋਂ ਪੱਟੀਆਂ ਕਰਨ ਦੇ ਵੀ ਪੈਸੇ ਲੈ ਜਾਂਦੇ ਅਤੇ ਇਹ ਲੋਕਾਂ ਤੋਂ ਮੰਗ ਕੇ ਉਹਨਾਂ ਨੂੰ ਡਾਕਟਰਾਂ ਨੂੰ ਪੈਸੇ ਦੇ ਰਹੇ ਆ ਮੇਰੀ ਪੱਟੀ ਕਰ ਦਿਉ ਮੇਰਾ ਡਾਇਪਰ ਚੇਂਜ ਕਰ ਦਿਉ ਆਹ ਹਾਲਾਤ ਸੀਗੇ ਸਾਡੇ ਪੰਜਾਬ ਗੁਰਦਾਸਪੁਰ ਤੋਂ ਸਿਵਲ ਹਸਪਤਾਲ ਤੋਂ ਜਦੋਂ ਸਾਨੂੰ ਵੀਡੀਓ ਆਈ ਅਸੀਂ ਉੱਥੋਂ ਵੀਰ ਨੂੰ ਮੰਗਵਾਇਆ ਬਾਪੂ ਨੂੰ ਆਪਣੇ ਕੋਲ 2018 ਦੇ ਵਿੱਚ ਸਾਡੇ ਕੋਲ ਆਏ ਸੀਗੇ ਅਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ 2 ਸਾਲ ਹੋਣ ਵਾਲੇ ਆ ਅਤੇ ਬਿਲਕੁਲ ਠੀਕ ਆ ਅੱਖਾਂ ਦੀ ਰੋਸ਼ਨੀ ਚਲੋ ਇਹਨਾਂ ਕੋਲ ਇਹਨਾਂ ਦੀ ਜਨਮ ਜਾਤ ਦੀ ਜਿਹੜੀ ਹੈਗੀ ਹੈ ਨਹੀਂ ਗੀ ਪਰ ਆਪਣੀਆਂ ਮਨ ਦੀਆਂ ਅੱਖਾਂ ਨਾਲ ਹਰ ਚੀਜ਼ ਦੇਖਦੇ ਨੇ ਗੁਰਬਾਣੀ ਬਾਰੇ ਬਹੁਤ ਜ਼ਿਆਦਾ ਇਹਨਾਂ ਨੂੰ ਗਿਆਨ ਆ ਫਿਰ ਮਿਊਜ਼ਿਕ ਬਾਰੇ ਬਹੁਤ ਜ਼ਿਆਦਾ ਗਿਆਨ ਆ ਅਤੇ ਸਾਨੂੰ ਉਹਦੇ ਨਾਲ ਵੀ ਇਹ ਪ੍ਰੇਰਿਤ ਕਰਦੇ ਰਹਿੰਦੇ ਨੇ ਬਾਪੂ ਸਰਪੰਚ ਸਾਹਿਬ ਆ ਗਏ ਨੇ ਗੋਪਾਲ ਸਿੰਘ ਜੀ ਵੀ ਸਾਡੇ ਅਤੇ ਇਹਨਾਂ ਦੇ ਵੀ ਤੁਸੀਂ ਦੇਖੋ ਬੈਗ 'ਤੇ ਸਰਪੰਚ ਲਿਖਿਆ ਹੋਇਆ ਇਹ ਵੀ ਸਾਡੇ ਮੌਜੂਦਾ ਸਰਪੰਚ ਨੇ ਸਰਪੰਚ ਸਾਹਿਬ ਇੱਕ ਮਿੰਟ ਆਇਓ ਸਰਪੰਚ ਸਾਹਿਬ ਬਈ ਸਤਿ ਸ਼੍ਰੀ ਅਕਾਲ ਜੀ बापू रमेश ने ड्यूटी देनी आ देखो उत्थे हर एक बंदे नूं किन्ने ज्यादा साडे कोले मेंटली ठीक नहीं जां बच्चे किने पानी पीना कोई इन्हां ने उत्थे पूरी जिम्मेवारी नाल सारयां दा ख्याल रखना फिर जिदा ही समाप्ति होनी है सुख आसन होना तो नाल लग के सुख आसन कराने ने सारा जाने के घर के नाल हूँ जिमें दो बंदे तैयार हो जाते हैं कि साडे वलंटियर ने इन्हों गुरु घर से जाके छड्डे आना वा काके बाबे नूं फड़ पहला काका नाल आ लैके चल पुत बाबे नूं गुरद्वारा साहब छड्ड के आ कॉलर ठीक करी काके बाबे ने ਇੱਦਾਂ ਫਿਰ ਜਿਵੇਂ ਜਿਵੇਂ ਬੰਦੇ ਤਿਆਰ ਹੋਈ ਜਾਂਦੇ ਨੇ ਦਸਤਾਰਾਂ ਬੰਨ ਕੇ ਬਾਪੂ ਖਿੱਚ ਕੇ ਰੱਖੀ ਅਤੇ ਖਿੱਚ ਕੇ ਰੱਖੀ ਬਾਪੂ ਖਿੱਚ ਕੇ ਅਤੇ ਫਿਰ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਉੱਥੇ ਗੁਰੂ ਘਰ ਦੇ ਵਿੱਚ ਬਿਠਾਉਂਦੇ ਹਾਂ ਉੱਥੇ ਸ਼ਾਂਤੀ ਇੱਕ ਮਿੰਟ ਬਾਪੂ ਜਾਈ ਸ਼ਾਂਤੀ ਦੇ ਨਾਲ ਉੱਥੇ ਬੈਠ ਕੇ ਸਾਰਿਆਂ ਨੇ ਦੋ ਘੰਟੇ ਹੁਣ ਕੀਰਤਨ ਹੋਣਾ ਵਾਹਿਗੁਰੂ ਦਾ ਜਾਪ
ਸਾਨੂੰ ਇਦਾਂ ਲੱਗਦਾ 33 ਕਰੋੜ ਦੇ ਵਿੱਚੋਂ ਹੁਣ ਇੱਕ 200 ਬਾਬਾ ਰੱਬ ਤੋਂ ਸਾਡੇ ਕੋਲ ਆ ਕੇ ਬੈਠ ਗਿਆ ਇੱਥੇ ਇਹ ਵਾਕਈ ਜੋ ਰੱਬੀ ਰੂਹਾਂ ਨੇ ਉਹਨਾਂ ਨੂੰ ਵਾਹਿਗੁਰੂ ਨੇ ਇੱਦਾਂ ਦੇ ਹਾਲਾਤਾਂ ਦੇ ਵਿੱਚ ਕੱਢਿਆ ਜਿੱਦਾਂ ਦੇ ਹਾਲਾਤਾਂ ਦੇ ਵਿੱਚ ਲੱਗੇ ਜਿਉਣ ਦਾ ਇਹਨਾਂ ਨੂੰ ਮੌਕਾ ਦਿੱਤਾ ਜਿਹਨੂੰ ਦੇਖ ਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਲਿਆ ਸਕਦੇ ਹਾਂ। ਕਿਸੇ ਦੇ ਕੀੜੇ ਪਏ, ਕੋਈ ਸੰਗਲਾਂ ਨਾ ਬੰਨਿਆ, ਕੋਈ ਗੁਲਾਮ ਬਣਾ ਕੇ ਰੱਖਿਆ, ਇਹਨਾਂ ਦੀਆਂ ਜ਼ਿੰਦਗੀਆਂ ਨੂੰ ਅਸੀਂ ਦੇਖਦੇ ਹੋਏ ਆਪਦੀਆਂ ਜ਼ਿੰਦਗੀਆਂ 'ਚ ਬਹੁਤ ਵੱਡੇ ਬਦਲਾਵ ਲਿਆ ਸਕਦੇ ਹਾਂ ਜੇ ਅਸੀਂ ਸਿੱਖਿਆ ਲਈਏ ਤਾਂ। ਵੀ ਜੇ ਅਸੀਂ ਇਹਨਾਂ ਚੀਜ਼ਾਂ ਵੱਲ ਅੰਦਰੋਂ ਮਨ ਚੇਤਨਾ ਸੋਚੀਏ ਵੀ ਇੱਕ ਇਨਸਾਨ ਇੱਦਾਂ ਦੇ ਇੰਨੇ ਮਾੜੇ ਹਾਲਾਤਾਂ 'ਚ ਵੀ ਜ਼ਿੰਦਗੀ ਜਿਉ ਸਕਦਾ ਵੀ ਅਸੀਂ ਬਹੁਤ ਚੰਗੇ ਰਹਿ ਕੇ ਵੀ ਆਪਾਂ ਤਰਸਦੇ ਰਹਿੰਦੇ ਹਾਂ, ਆਪਾਂ ਹਮੇਸ਼ਾ ਸੈਟਿਸਫਾਈਡ ਨਹੀਂ ਹੁੰਦੇ, ਆਪਾਂ ਹਮੇਸ਼ਾ ਇਹੀ ਸੋਚੀ ਜਾਂਦੇ ਹਾਂ ਵੀ ਸਾਡਾ ਆਹ ਹੈ ਨਹੀਂ ਸਾਡੇ ਕੋਲ, ਆਹ ਹੈ ਨਹੀਂ ਸਾਡੇ ਕੋਲ, ਗੱਡੀਆਂ ਹੈ ਨਹੀਂ ਸਾਡੇ ਕੋਲ, ਕਾਰਾਂ ਹੈ ਨਹੀਂ ਸਾਡੇ ਕੋਲ, ਮੋਟਰਸਾਈਕਲ ਹੈ ਨਹੀਂ ਸਾਡੇ ਕੋਲ, ਕੁਰਸੀਆਂ ਹੈ ਨਹੀਂ। ਪਰ ਤੁਸੀਂ ਸੋਚੋ 40-40 ਸਾਲ ਗੁਲਾਮੀ ਜਿਉਣਾ, 10-10-15-15 ਸਾਲ ਅੱਖਾਂ ਤੋਂ ਬਲਾਈਂਡ ਜ਼ਿੰਦਗੀ ਜਿਉਣਾ, ਇਹ ਟਾਈਮ ਚੰਗੇ ਘਰਾਣਿਆਂ ਦੇ ਵਿੱਚ ਜੰਮੇ, ਇਹ ਨਰਕ ਵਰਗੀ ਜ਼ਿੰਦਗੀ ਜਿਉਣ ਲਈ ਮਜਬੂਰ, ਇਹਨਾਂ ਨੇ ਵੀ ਸਮਾਂ ਕੱਢਿਆ, ਇਹ ਵੀ ਖੁਸ਼ ਨੇ, ਹੱਸ ਕੇ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ, ਅਤੇ ਇਹ ਵੀ ਉਸੇ ਰੱਬ ਦੇ ਉਸੇ ਛੋਟਾ ਸਰੂਪ ਹੈਗਾ ਇੱਥੇ ਫਿਰ ਉਸੇ ਵਾਹਿਗੁਰੂ ਨੂੰ ਉਸੇ ਰੱਬ ਨੂੰ ਇਹ ਵੀ ਮੰਨਦੇ ਨੇ, ਇਹ ਵੀ ਉਸੇ ਦੁਨੀਆਂ ਦੇ ਉਸੇ ਕਾਇਨਾਤ ਦੇ ਹਿੱਸਾ ਨੇ ਜਿਹਦੇ ਵਿੱਚ ਅਸੀਂ ਰਹਿੰਦੇ ਹਾਂ। ਪਰ ਅੱਜ ਇਹਨਾਂ ਦੀਆਂ ਜ਼ਿੰਦਗੀਆਂ ਬਦਲ ਗਈਆਂ, ਆਪਣੀ ਜ਼ਿੰਦਗੀ 'ਚ ਕੋਈ ਦੁੱਖ ਆਇਆ ਵੀ ਹੋਇਆ ਉਹ ਛੇਤੀ ਖਤਮ ਹੋ ਜਾਊਗਾ। ਘਬਰਾਇਆ ਨਾ ਕਰੋ, ਕਿਉਂਕਿ ਜੇ ਘਬਰਾਉਣ ਦਾ ਕੋਈ ਹੱਲ ਨਹੀਂ ਹੋਣਾ। ਇਹਨਾਂ ਨੇ 40-40 ਸਾਲ ਉਹ ਦੁੱਖ ਕੱਟਿਆ ਪਰਾਲੀ 'ਤੇ, ਤੂੜੀ 'ਤੇ ਪੈ ਕੇ, ਕੁੱਟ ਖਾ ਕੇ, ਛਿੱਤਰ ਖਾ ਕੇ, ਬਿਨਾਂ ਰੋਟੀ ਤੋਂ ਖਾਧੀ ਤੋਂ ਜ਼ਿੰਦਗੀ ਜਿਉਂਦੇ ਰਹੇ ਨੇ, ਅਤੇ ਅੱਜ ਇਹ ਸੁੱਖਾ ਭਰੀ ਜ਼ਿੰਦਗੀ ਜਿਉਂਦੇ ਨੇ। ਚਾਹੇ ਕੋਈ ਰਿਸ਼ਤਾ ਕੋਈ ਨਹੀਂ ਹੈਗਾ, ਪਰ ਸਭ ਤੋਂ ਵੱਡਾ ਰਿਸ਼ਤਾ ਵਾ ਸਾਡਾ ਇਹਨਾਂ ਦੇ ਨਾਲ, ਇੱਕ ਇਨਸਾਨੀਅਤ ਵਾਲਾ ਰਿਸ਼ਤਾ, ਇੱਕ ਉਹ ਰੱਬ ਵਾਲਾ ਰਿਸ਼ਤਾ, ਰੱਬ ਨੇ ਇਹ ਰੱਬ ਰੂਪੀ ਨੇ ਸਾਡੇ ਲਈ ਜਪਾਲ ਸਿੰਘ ਕਿਸੇ ਰੱਬ ਤੋਂ ਘੱਟ ਦੀ ਗੱਲ ਚੱਕੋ ਜਿਹੜੇ ਰੁਮਾਲ ਬੰਨ ਕੇ ਜਿਹੜੇ ਅੰਦਰ ਨੰਗੇ ਸਿਰ ਆ ਜਾਂਦੇ ਨੇ ਉਹਨਾਂ ਸਿਰਾਂ ਦੇ ਉੱਪਰ ਰੁਮਾਲ ਬੰਨਣੇ, ਚਮਕੌਰ ਆ ਜਿਹਦੇ ਪੀਰ ਦੀ ਬਾਂਹ ਦੇ ਵਿੱਚ ਕੀੜੇ ਪਏ ਹੋਏ ਸੀਗੇ ਤੇ ਅੱਜ ਵੀਰ ਵੀ ਸੇਵਾ ਕਰਾਉਂਦਾ। ਬਾਬਾ ਗੋਪਾਲ ਸਿੰਘ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਪਰ ਪੂਰੀ ਭਾਵਨਾ ਦੇ ਨਾਲ ਸੇਵਾ ਕਰਦੇ ਨੇ। ਇਹਨਾਂ ਦਾ ਇੱਕ ਹੱਥ ਵੀ ਵੱਢਿਆ ਹੋਇਆ, ਇਹ ਵੀ ਜਨਮ ਜਾਤ ਦੇ ਗੁਲਾਮ ਸੀਗੇ, ਪਤਾ ਹੀ ਨਹੀਂ ਕਿੰਨੇ ਸਾਲਾਂ ਤੋਂ ਗੁਲਾਮ ਆ ਤੇ ਕਿੱਥੋਂ ਸੀਗੇ। ਸੁਣ ਤੇ ਬੋਲੀ ਕਹਿਦੇ ਪਵਿੱਤ ਸਤਿਗੁਰ ਰਿਹਾ ਬਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਦੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
वाहेगुरु जी का खालसा वाहेगुरु जी की फतेह। दीन दर्द दुख पंजना कड़ कड़ नाथ अनाथ शरण तुम्हारी आयो नानक के प्रभु सा आनंद गुरु राज गुरु बनी वाज गुरु गरी बनी वाज आसा महला जिन मासक तुर हरिया सब मिलया राम हरिया ज्ञान हुण जिवें तुसीं देखिया जी अंदर सारयां ने कीर्तन शुरू हो गया हुणे करीब दो घंटे दे आस पास यानी कि कीर्तन अद्धा घंटा कीर्तन करन तों बाद घंटा जाप करना सारयां ने हुणे माता जी हुणे भी साडे अंदर जा रहे ने नाल दी नाल सारे माता जी हुणे भी इशनान करके अपने तैयार हो के सारे गुरु घर दे विच बैठ रहे ने माता हरभजन कौर जी जिवें नाल दी नाल सेवा करदे ने सारयां दी ਅਤੇ ਸਾਰਿਆਂ ਦਾ ਖਿਆਲ ਵੀ ਰੱਖਦੇ ਨੇ ਇਹ ਕਿਸੇ ਟਾਈਮ ਮਾਤਾ ਜੀ ਵੀ ਆਪ ਬਹੁਤ ਡਿਪਰੈਸ਼ਨ ਸੀਗੇ ਅਤੇ ਅੱਜ ਇਹ ਮਾਤਾ ਜੀ ਬਿਲਕੁਲ ਠੀਕ ਹੋ ਗਏ ਨੇ ਸੱਚੇ ਪਾਤਸ਼ਾਹ ਦੀ ਮਿਹਰ ਮਾਤਾ ਜੀ ਸਤਿ ਸ਼੍ਰੀ ਅਕਾਲ ਠੀਕ ਹੋ ਮਾਂ ਸੱਚੇ ਪਾਤਸ਼ਾਹ ਮਿਹਰ ਕਰੇ ਮੇਰੀ ਮਾਂ 'ਤੇ ਚੜ੍ਹਦੀ ਕਲਾ ਬਖਸ਼ਣ ਇਹ ਮਾਤਾ ਤੇਜੋ ਨੇ ਤੇਜ ਕੌਰ ਜੀ ਨੇ ਅਤੇ ਮਾਤਾ ਜੀ ਨੂੰ ਗੁਰੂ ਘਰ ਦੇ ਵਿੱਚੋਂ ਬਾਹਰ ਕੱਢ ਕੇ ਸੜਕ 'ਤੇ ਇੱਕ ਸਾਲ ਤੋਂ ਮਜਬੂਰ ਸੀ ਪੈਣ ਲਈ ਮਾਂ ਅੰਮ੍ਰਿਤਧਾਰੀ ਗੁਰੂ ਸਿੱਖ ਗੁਰੂ ਦੀ ਸਿੰਘਣੀ ਇਹ ਮਾਂ ਪਹਿਲਾਂ ਤਾਂ ਬੱਚਿਆਂ ਨੇ ਘਰੋਂ ਕੱਢਤੀ ਫਿਰ ਗੁਰੂ ਘਰ ਮਾਤਾ ਨੂੰ ਜਾ ਕੇ ਸੇਵਾ ਦਾ ਮੌਕਾ ਮਿਲਿਆ ਬਰਨਾਲੇ ਸ਼ਹਿਰ ਦੇ ਵਿੱਚ ਸਿੰਘ ਸਭਾ ਗੁਰਦੁਆਰਾ ਸਾਹਿਬ ਆ ਜਿੱਥੇ ਘੱਟੋ ਘੱਟ 100 ਕਮਰਾ ਅਤੇ 100 ਦੁਕਾਨਾਂ ਉਹਦੇ ਉੱਪਰ ਉਹ 100 ਹੀ ਕਮਰਾ ਵਾ ਸਾਰੇ ਕਿਰਾਏ 'ਤੇ ਦਿੱਤੇ ਹੋਏ ਪਰ ਮਾਂ ਸੜਕ 'ਤੇ ਬਾਹਰ ਸੜਕ 'ਤੇ ਸੌਂਦੀ ਸੀ ਮੀਂਹ ਪੈ ਰਿਹਾ ਸੀ ਠੰਡ ਸੀ ਅਸੀਂ ਸਿਆਲਾਂ 'ਚ ਜਾ ਕੇ ਲੈ ਕੇ ਆਏ ਇੱਕ ਸਾਲ ਹੋ ਗਿਆ ਸੀ ਮਾਂ ਨੂੰ ਉੱਥੇ ਸੌਂਦਿਆਂ ਨੂੰ ਕਹਿੰਦੇ ਜੀ ਇਹ ਬੋਲਦੀ ਹੈ ਜ਼ਿਆਦਾ ਇਹ ਗਾਲਾਂ ਕੱਢਦੀ ਹੈ ਜੀ ਸਾਡੇ ਕੋਲ ਆਇਆਂ ਨੂੰ ਮਾਤਾ ਨੂੰ ਹੁਣ ਕਰੀਬ 7-8 ਮਹੀਨੇ ਹੋ ਗਏ ਕੋਈ ਕਿਸੇ ਨੂੰ ਗਾਲ ਨਹੀਂ ਕੋਈ ਗੁੱਸਾ ਨਹੀਂ ਬਿਲਕੁਲ ਤੰਦਰੁਸਤੀ ਭਰਿਆ ਜੀਵਨ ਹੁਣ ਦਿਮਾਗੀ ਤੌਰ 'ਤੇ ਅਪਸੈਟ ਸੀਗੇ ਦਵਾਈ ਦਵਾਤੀ ਆ ਬੱਚਿਆਂ ਨਾਲ ਵੀ ਗੱਲ ਹੋਈ ਆ ਉਹ ਉਲਟਾ ਸਾਡੇ ਨਾਲ ਹੀ ਲੜੀ ਜਾਂਦੇ ਸਾਨੂੰ ਕਹੀ ਜਾਂਦੇ ਆ ਤੁਸੀਂ ਇਹਨੂੰ ਲਿਆਂਦਾ ਕਿਉਂ ਇਹ ਤਾਂ ਹੈ ਹੀ ਇਹੋ ਜਿਹੀ ਆ ਇਹ ਤਾਂ ਇਹਦੇ ਨਾਲ ਤਾਂ ਐਂ ਹੋਣਾ ਚਾਹੀਦਾ ਸੀ ਇਹ ਹਾਲਾਤਾਂ ਮਾਤਾ ਨੂੰ ਅੰਦਰ ਬਿਠਾਇਆ ਗਾ ਆ ਮਾਤਾ ਜੀ ਨੂੰ ਅੰਦਰ ਬਿਠਾ ਗਿਆ ਅਤੇ ਇਹ ਮਾਤਾ ਤੇਜ ਕੌਰ ਨੇ ਜਿਹੜੇ ਗੁਰੂ ਘਰ ਦੇ ਬਾਹਰੋਂ ਲੈ ਕੇ ਆਉਂਦੇ ਸੀ ਅਤੇ ਇਹ ਸਾਡਾ ਸਮਾਂ ਵਾ ਜੀ ਟਾਈਮ ਦਾ ਜਿਵੇਂ ਟਾਈਮ ਟੇਬਲ ਪਰਿਵਾਰ ਦੇ ਉੱਠਣ ਦਾ ਸਮਾਂ 5:30 ਸਵੇਰੇ ਸਾਰੇ ਕਸਰਤ ਕਰਦੇ ਨੇ PT ਕਰਦੇ ਨੇ 6:00 ਬੁਰਸ਼ ਦਾ ਸਮਾਂ 6:20 ਅਤੇ ਚਾਹ ਦਾ ਸਮਾਂ 7:00 ਪਰਿਵਾਰ ਦੇ ਨਹਾਉਣ ਦਾ ਸਮਾਂ 7:30 ਫਰੂਟ ਦਾ ਸਮਾਂ 7:50 ਅਤੇ ਪਾਠ ਦਾ ਸਮਾਂ 8:00 ਪਾਠ ਸ਼ੁਰੂ ਹੋ ਜਾਂਦਾ ਦਵਾਈਆਂ ਦੇਣ ਦਾ ਸਮਾਂ 8:15 ਅਤੇ ਹੁਣ ਇੱਥੇ ਪਾਠ 'ਚ ਬੈਠਿਆਂ ਨੂੰ ਹੀ ਵਲੰਟੀਅਰਾਂ ਨੇ ਨਾਲ ਦੀ ਨਾਲ ਦਵਾਈਆਂ ਦੇਣੀਆਂ ਸ਼ੁਰੂ ਕਰ ਦੇਣੀਆਂ ਵਾ ਅਤੇ ਪ੍ਰਸ਼ਾਦਾ ਛਕਾਉਣ ਦਾ ਸਮਾਂ ਫਿਰ 11:00 8 ਤੋਂ ਲੈ ਕੇ 9, 10, 11 3 ਘੰਟੇ ਅਤੇ ਉਸ ਵਾਹਿਗੁਰੂ ਦੀ ਉਸਤਤ ਕਰਦੇ ਨੇ ਸਾਰੇ ਚਾਹੇ ਉਹ ਕਿਸੇ ਅੱਲਾ ਦੀ ਚਾਹੇ ਰਾਮ ਦੀ ਹੈ ਚਾਹੇ ਵਾਹਿਗੁਰੂ ਦੀ ਹੈ ਚਾਹੇ ਭਗਵਾਨ ਦੀ ਹਰ ਇੱਕ ਬੰਦਾ ਆਪਣੇ ਪੈਗੰਬਰ ਦਾ ਨਾਮ ਲੈ ਸਕਦਾ ਅਤੇ ਫਿਰ 1:00 ਦਲੀਆ ਛਕਾਉਣਾ ਜੀ ਨਿੰਬੂ ਪਾਣੀ ਜੂਸ ਦਾ ਸਮਾਂ 2:00 ਆ ਜੀ ਫਰੂਟ ਫਿਰ ਦੁਪਹਿਰ ਵਾਲਾ ਜਿਹੜਾ 2:30 ਆ 4:00 ਚਾਹ ਪਿਲਾਈ ਜਾਂਦੀ ਹੈ ਜੀ ਅਤੇ 4:15 ਪੱਟੀਆਂ ਜਿਹੜੇ ਜ਼ਖਮ ਵਾਲੇ ਜ਼ਖਮੀ ਆ ਬੰਦੇ ਜਿਨ੍ਹਾਂ ਦੇ ਜ਼ਖਮ ਵੱਡੇ ਵੱਡੇ ਉਹਨਾਂ ਦੀ ਪੱਟੀਆਂ ਕੀਤੀਆਂ ਜਾਂਦੀਆਂ ਫਿਰ ਪਾਠ ਦਾ ਸਮਾਂ ਸ਼ਾਮ ਨੂੰ 5:30 ਸ਼ੁਰੂ ਹੋ ਜਾਣਾ 7:00 ਬੀਬੀਆਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਅਤੇ ਅਰਦਾਸ ਵੀ 7:00 ਯਾਨੀ ਕਿ ਹੋ ਜਾਂਦੀ ਆ ਅਤੇ 7:30 ਰਾਤ ਦਾ ਪ੍ਰਸ਼ਾਦਾ ਸ਼ੁਰੂ ਹੋ ਜਾਂਦਾ ਫਿਰ 8:00 ਸੈਰ ਸ਼ੁਰੂ ਹੋ ਜਾਣੀ ਆ 8:15 'ਤੇ ਦਵਾਈਆਂ ਦਾ ਸਮਾਂ ਆ ਗਿਆ ਅਤੇ ਸੌਣ ਦਾ ਸਮਾਂ 9:30 ਰਾਈਟ ਹਰ ਇੱਕ ਮੈਂਬਰ ਸਾਡਾ ਮੰਜੇ 'ਤੇ ਹੁੰਦਾ ਜਿਹੜਾ ਆਰਾਮ ਦੀ ਨਾਲ ਜ਼ਿੰਦਗੀ ਅਤੇ ਆਰਾਮ ਦੀ ਨੀਂਦ ਸੌਣ ਦੇ ਲਈ ਅਤੇ ਇਸ ਤਰ੍ਹਾਂ ਕਰਦੇ ਹਾਂ ਕੋਲ ਰੱਖ ਲੋਕ ਅਤੇ ਇਸ ਤਰੀਕੇ ਨਾਲ ਹੀ ਇੱਧਰ ਜਿਵੇਂ ਹੁਣ ਮਾਤਾ ਜੀ ਆ ਅੰਦਰ ਮੱਥਾ ਟੇਕ ਕੇ ਆ ਗਏ ਨੇ ਬੇਬੇ ਸਾਰਾ ਦਿਨ ਝੂਲਾ ਝੂਲਦੇ ਰਹਿੰਦੇ ਨੇ ਸਾਡੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਵੀ ਅੱਖਾਂ ਤੋਂ ਬਲਾਇੰਡ ਸੀ ਮਾਂ ਇਹਨੂੰ ਦਿਖਾਈ ਨਹੀਂ ਸੀ ਦਿੰਦਾ ਸੜਕਾਂ 'ਤੇ ਜ਼ਿੰਦਗੀ ਕੱਟਦੇ ਸੀ ਪਰ ਹੁਣ ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਮਾਤਾ ਦੀ ਅੱਖਾਂ ਦੀ ਰੋਸ਼ਨੀ ਆ ਗਈ ਆ ਫਿਰ ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਹੈਲਦੀ ਬੰਦੇ ਆ ਹੈਵੀ ਆ ਬੰਦੇ ਉਹਨਾਂ ਨੂੰ ਐਕਸਰਸਾਈਜ਼ ਕਰੋ ਕਾਕਾ ਬੈਠ ਗਏ ਆ ਅਤੇ ਉਹ ਇੱਦਾਂ ਫਿਰ ਇਸ ਟਾਈਮ ਵੀ ਉਹਨਾਂ ਤੋਂ ਐਕਸਰਸਾਈਜ਼ ਕਰਾਈ ਜਾਂਦੀ ਹੈ ਕਰੀਬ 1.5 ਘੰਟਾ ਇਹ ਸਾਰੇ ਆ ਮਸ਼ੀਨਾਂ 'ਤੇ ਐਕਸਰਸਾਈਜ਼ ਕਰਦੇ ਨੇ
ਇਹਨਾਂ ਦੇ ਵਜਨ ਆ ਜਿਹੜੇ ਬਹੁਤ ਜ਼ਿਆਦਾ ਵੱਧ ਗਏ ਨੇ। ਆ ਦੇਖੋ ਜੱਗਾ ਸਾਡਾ ਕੈਨੇਡਾ ਵਾਲਾ ਚੜ੍ਹ ਗਿਆ ਕ੍ਰੋਸ ਟ੍ਰੇਨਰ 'ਤੇ। ਇਹ ਬਾਪੂ ਬਲਵੀਰ ਸਿੰਘ ਜੀ ਜਿਨ੍ਹਾਂ ਦੇ ਕਿਸੇ ਟਾਈਮ ਲੱਤ 'ਚ ਕੀੜੇ ਪਏ ਹੋਏ ਸੀਗੇ ਅਤੇ ਹੁਣ ਬਾਪੂ ਜੀ ਸੇਵਾ ਕਰਾਉਂਦੇ ਨੇ ਪ੍ਰਸ਼ਾਦੇ ਦੀ। ਆ ਦੇਖੋ ਬਾਪੂ ਜੀ ਦਾ ਇੱਕ ਅੰਗੂਠਾ ਵਾ ਜਿਹੜਾ ਪੈਰ ਦਾ ਹੈ ਹੀ ਨਹੀਂ ਗਾ, ਇਹ ਕੀੜਿਆਂ ਨੇ ਖਾ ਲਿਆ ਸੀਗਾ। ਅਤੇ ਇਹ ਸਾਡਾ ਜੱਗਾ ਵੀਰ ਆ, ਜੱਗੇ ਦਾ ਢਿੱਡ ਥੋੜ੍ਹਾ ਜਿਹਾ ਵੱਧ ਗਿਆ ਸੀਗਾ ਜ਼ਿਆਦਾ, ਅਤੇ ਹੁਣ ਜੱਗਾ ਐਕਸਰਸਾਈਜ਼ ਕਰਦਾ ਸਾਡਾ। ਇਹਦੇ ਪ੍ਰੋਫੈਸਰ ਸਾਹਿਬ ਸਾਡੇ, ਇਹਨਾਂ ਦਾ ਵੀ ਇੱਕ ਪੈਰ ਦਾ ਅੰਗੂਠਾ ਦੇਖੋ ਖਤਮ ਹੋ ਗਿਆ। ਬਿੱਟੂ ਵੀਰ ਸਾਡਾ, ਕਿਵੇਂ ਬਿੱਟੂ ਵੀਰੇ? ਇਹ ਬਿੱਟੂ ਵੀਰਾ ਜਗਰਾਉਂ ਤੋਂ ਆਏ ਲੈ ਕੇ ਆਉਂਦਾ ਸੀ, ਅਸੀਂ ਬਹੁਤ ਮਾੜੇ ਹਾਲਾਤਾਂ 'ਚ ਸੀ ਵੀਰ, ਹੁਣ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਆ, ਤੰਦਰੁਸਤੀ ਭਰਿਆ ਜੀਵਨ ਬਤੀਤ ਕਰਦਾ। ਇਹ ਬਾਪੂ ਜੀ ਪਟਿਆਲੇ ਤੋਂ ਲੈ ਕੇ ਆਉਂਦਾ ਸੀ, ਪ੍ਰੋਫੈਸਰ ਸਾਹਿਬ ਨੇ ਸਾਡੇ ਪਟਿਆਲਾ ਯੂਨੀਵਰਸਿਟੀ ਕਿਸ ਟਾਈਮ ਪ੍ਰੋਫੈਸਰ ਸੀ, ਪੜ੍ਹਾਉਂਦੇ ਸੀ, ਪਰ ਕੁਛ ਹਾਲਾਤ ਇੱਦਾਂ ਦੇ ਬਦਲੇ ਸੜਕ 'ਤੇ ਜ਼ਿੰਦਗੀ ਕੱਟਣ ਲਈ ਮਜਬੂਰ ਹੋ ਗਏ। ਇੱਧਰ ਵਰਮਾ ਜੀ ਸਾਡੇ, ਸੁਸ਼ੀਲ ਵਰਮਾ ਜੀ, ਇਹਨੂੰ ਅਸੀਂ ਅਹਿਮਦਗੜ੍ਹ ਤੋਂ ਲੈ ਕੇ ਆਏ ਸੀ, ਮੁਸ਼ਤਾਕ ਬੂਟਾਂ ਵਾਲਾ ਮਸ਼ਹੂਰ ਆ, ਉੱਥੇ ਉਹਦੇ ਸਾਹਮਣੇ ਦਾ ਘਰ ਸੀ। 9 ਸਾਲਾਂ ਤੋਂ ਇਹ ਵੀਰ ਕਮਰੇ 'ਚ ਬੰਦ ਸੀ, ਉੱਥੇ ਕਮਰੇ 'ਚ ਢੇਰ ਲੱਗੇ ਪਏ ਸੀ ਗੰਦ ਦੇ, ਅਤੇ ਹੱਡੀਆਂ ਦਾ ਪਿੰਜਰ ਸੁੱਕਿਆ ਬੈਠਾ ਸੀ। ਉੱਥੇ ਜੋ ਅੰਦਰ ਖਾਣ ਵਾਲੇ ਸਮਾਨ ਚਲੇ ਜਾਂਦਾ ਸੀ, ਜੋ ਭਾਂਡਾ ਚਲੇ ਜਾਂਦਾ ਸੀ, ਅੰਦਰ ਹੀ ਰੱਖਦਾ ਸੀ, ਕਿਸੇ ਨੂੰ ਨਹੀਂ ਸੀ ਦਿੰਦਾ। ਗੁੱਸਾ ਇੰਨਾ ਜ਼ਿਆਦਾ ਸੀ, ਬਾਪੂ ਦੇ ਵੀ ਦੰਦ ਤੋੜ 'ਤੇ ਮਾਰ ਕੇ ਅਤੇ ਮਦਰ ਨੂੰ ਵੀ ਧੱਕਾ ਦਿੱਤਾ, ਉਹਦੀ ਵਿਚਾਰੀ ਦੀ ਚੜ੍ਹਾਈ ਕਰਕੇ ਮਾਤਾ ਦੀ ਡੈਥ ਹੋ ਗਈ ਉਹਨਾਂ ਦੀ। ਜੇ ਕਰ ਹਟਿਆ ਐਕਸਰਸਾਈਜ਼, ਅੱਛਾ ਇੱਧਰ ਕਰਨ ਲੱਗਿਆ ਜੱਗਾ ਤੁਹਾਨੂੰ ਕਰਤੱਬ ਦਿਖਾਊਗਾ ਥੋੜ੍ਹੇ ਬਹੁਤੇ ਸਾਡਾ, ਵੀ 6.25 ਫੁੱਟ ਕੱਦ ਅਤੇ 1.5 ਕੁਇੰਟਲ ਤੋਂ ਵਜ਼ਨ ਵੀ ਵੱਧ ਕਿੱਦਾਂ ਕਰਦੇ ਨੇ ਐਕਸਰਸਾਈਜ਼, ਤੁਸੀਂ ਦੇਖੋ ਵੀ ਅਤੇ ਸਿੱਖੋ ਵੀ। ਕਿਉਂ ਜੱਗੇ ਬਾਈ? ਇਹ ਸਾਡੇ ਜੱਗੇ ਦੇ ਤਰੀਕੇ ਆ ਜੀ ਪਤਲਾ ਹੋਣ ਦੇ, ਐਕਸਰਸਾਈਜ਼ ਕਰਨ ਦੇ। ਇਹ ਮਸ਼ੀਨਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਕਿਸੇ ਰੂਪ 'ਚ ਆ ਕੇ ਵੀਰਾਂ ਨੇ ਸਾਡੇ ਤੱਕ ਪਹੁੰਚਦੀਆਂ ਕੀਤੀਆਂ, ਅਤੇ ਜਿਹੜੀਆਂ ਹੁਣ ਸਾਡੇ ਨਿਹਾਇਤ ਹੀ ਕੰਮ ਆਉਂਦੀਆਂ ਬਹੁਤ ਹੀ ਜ਼ਿਆਦਾ, ਜਿਹਦੇ ਸਦਕਾ ਅਸੀਂ ਐਡੀ ਵੱਡੀ ਸੇਵਾ ਦੇ ਵਿੱਚ ਜਿਹੜੇ ਲੱਗੇ ਹੋਏ ਵੀਰ ਆ ਉਹਨਾਂ ਦੀ ਸਿਹਤ ਦਾ ਖਿਆਲ ਰੱਖ ਪਾਉਂਦੇ ਹਾਂ। ਸਾਰੇ ਜਣਿਆਂ ਨੂੰ ਬੇਨਤੀ ਆ, ਸ਼ੇਅਰ ਕਰ ਦਿਓ ਇੱਕ ਵਾਰ ਵੀਡੀਓ ਨੂੰ, ਤਾਂ ਜੋ ਸਾਰਾ ਆਪਾਂ ਇਹ ਪਰਿਵਾਰ ਬਾਰੇ ਤੁਹਾਨੂੰ ਜਾਣਕਾਰੀ ਦੇ ਸਕੀਏ, ਦੱਸ ਸਕੀਏ ਵੀ ਕਿਸ ਤਰੀਕੇ ਨਾਲ ਸਾਡਾ ਜਿਹੜਾ ਸ਼ਡਿਊਲ ਆ ਸਵੇਰ ਦਾ ਸ਼ੁਰੂ ਹੁੰਦਾ ਵਾ। ਅਤੇ ਇੱਧਰ ਹੁਣ ਨਾਲ ਦੀ ਨਾਲ ਹੀ ਪ੍ਰਸ਼ਾਦੇ ਦੀ ਜਿਹੜੀ ਸੇਵਾ ਵਾ ਉਹ ਚੱਲ ਰਹੀ ਆ, ਅਤੇ ਜਿਹੜੇ ਵੀਰ ਸਾਡੇ ਦਾਲਾਂ ਸਬਜ਼ੀਆਂ ਤਿਆਰ ਕਰਦੇ ਨੇ, ਸੇਵਾ ਲੱਗੀ ਹੋਈ ਆ ਇੱਧਰ ਵੀਰ ਦੀ, ਵੀ ਤਿਆਰ ਹੋਈ ਜਾਂਦੀ ਆ। ਸਾਡੇ ਮਾਤਾ ਜੀ ਹੁਣੀ ਪ੍ਰਸ਼ਾਦੇ ਦੀ ਤਿਆਰੀ ਕਰਨ ਲੱਗੇ ਨੇ ਇੱਥੇ, ਅਤੇ ਉਹ ਵੀ ਥੋੜ੍ਹੇ ਟਾਈਮ ਤੱਕ ਤੁਹਾਨੂੰ ਦਿਖਾਵਾਂਗੇ। ਇੱਧਰ ਜਿਹੜੀ ਸਬਜ਼ੀ ਆ ਉਹ ਬਣੀ ਜਾ ਰਹੀ ਆ। ਕੀ ਬਣਾਇਆ ਸਬਜ਼ੀ ਅੱਜ? ਸੋਇਆਬੀਨ, ਆਲੂ ਸੋਇਆਬੀਨ। ਅਤੇ ਇੱਧਰ ਵਲੰਟੀਅਰ ਸਾਡੇ ਬੈਠੇ ਨੇ, ਪਿਆਜ਼ ਵਗੈਰਾ ਕੱਟੀ ਜਾਂਦੇ ਨੇ। ਇਹ ਕਾਹਦੇ ਵਾਸਤੇ ਕੱਟੇ ਜਾ ਰਹੇ ਪਿਆਜ਼? ਰਹਿਤੇ ਵਾਸਤੇ, ਰਹਿਤਾ ਤਿਆਰ ਕਰਨਾ ਜੀ। ਆਹ ਹਜੇ ਸਾਡੇ ਕੋਲ ਟੀਨ ਦੀਆਂ ਚਾਦਰਾਂ 'ਚ ਹੀ ਅਸੀਂ ਕਿਚਨ ਵਗੈਰਾ ਚਲਾ ਰਹੇ ਹਾਂ। ਵਾਹਿਗੁਰੂ ਹੌਲੀ ਹੌਲੀ ਸੱਚੇ ਪਾਤਸ਼ਾਹ ਸਾਡੇ ਨਾਲ ਹੋ ਕੇ ਸਾਡੀ ਮਦਦ ਕਰੀ ਜਾਂਦੇ ਨੇ, ਅਤੇ ਅਸੀਂ ਲੱਗੇ ਹੋਏ ਸਾਰੇ ਜਾਣੇ ਇੱਧਰ ਜੱਗੇ ਹੋਣੀ ਫਿਰ ਐਕਸਰਸਾਈਜ਼ 'ਤੇ ਲੱਗੇ ਹੋਏ ਨੇ। ਬਾਪੂ ਦਾਰਾ ਸਿੰਘ ਜੀ ਖੜ੍ਹੇ ਨੇ, ਬਾਪੂ ਜੀ ਨੂੰ ਵੀ ਬਾਬਾ ਬਕਾਲਾ ਸਾਹਿਬ ਤੋਂ ਲੈ ਕੇ ਆਏ ਸੀ, ਬਾਪੂ ਜੀ ਦੇ ਪੈਰ ਦੇ ਵਿੱਚ ਕੀੜੇ ਪਏ ਹੋਏ ਸੀ, ਪਰ ਹੁਣ ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਮਿਹਰ, ਬਾਪੂ ਜੀ ਸਾਡੇ ਨਾਲ ਸੇਵਾ ਕਰਵਾਉਂਦੇ ਨੇ ਅਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਬਿੱਕੇ ਆ ਜਾ ਕਰੋ ਯਾਰ, ਅਤੇ ਇੱਧਰ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਸਾਡੇ ਵਲੰਟੀਅਰ ਨੇ ਇੱਧਰ ਇੱਕ ਵਾਰਡ ਜਿਹੜੀ ਬਣਾਈ ਆ ਅਸੀਂ ਇੱਕ ਅਲੱਗ ਬੇਸਮੈਂਟ 'ਚ, ਅਤੇ ਇਹ ਅਸੀਂ ਕੋਸ਼ਿਸ਼ ਕਰ ਰਹੇ ਸੀ ਕਿਚਨ ਵਾਸਤੇ, ਪਰ ਹੁਣ ਸੋਚਦੇ ਹਾਂ ਵੀ ਇੱਥੇ ਜੇ ਇੱਕ ਹੋਸਪਿਟਲ ਬਣ ਜਾਵੇ ਛੋਟਾ ਜਿਹਾ ਕਿਚਨ, ਤਾਂ ਅਸੀਂ ਔਖੇ ਸੌਖੇ ਸਾਰ ਵੀ ਰਹੇ ਹਾਂ। ਅਤੇ ਇੱਧਰ ਅਸੀਂ ਹੁਣ ਜਿਵੇਂ ਜਿਹੜੇ ਬੰਦਿਆਂ ਨੂੰ ਖੰਘ ਜ਼ੁਕਾਮ ਹੋ ਜਾਂਦਾ ਜਾਂ ਕਿਵੇਂ ਆ
असी एज ए प्रकॉशन उन्होंने अलग रखते हैं क्योंकि खंघ जुकाम तो ही अगे होर बीमारी बढ़ जाती है, करोना तो भी डर लगता, पर असी पिछले चार महीनों तो अलग रख्या हो फिर भी असी जो ही किसी खंघ जुकाम हो जाता तो संदीप कौर भैन के नाँ पर साडा बेसमेंट आ तो इस बेसमेंट असं उन्होंने रखते हैं। जे आप हम अगे जावे शायद कनैक्शन वीक आ, कनैक्शन कट्टिया जा रहा तो ये सारे वो मैंबर ने जिन्होंने खंघ जुकाम होया होया इन्हों अलग रख्या जाता इन्हों को गुरदित्ते खंघ जुकाम हो गया सी। गुरदित्ते किवें? काकूदास हो गया सर, दिलप्रीत उन्होंने भी हो गया सी, नीरज हो गया सी। किवें गुरदित्ते? हाथ मिलाना मिला लैंने भीरे। होर सुना गुरदित्ते ठीक आ? ठीक ही चाहिए साडा गुरदित्ता। बापू गुरदेव सिंह जी ठीक हो? सत श्रीकाल। अगे ना खंघ ठीक है? कुछ काफ़ी ठीक हो जाने ठीक बापू। सत श्रीकाल शुकले बाबा जी। तो इन्हों फिर पीर असं सारू इत अलग रखते हैं ता जो जी खंघ जुकाम की प्रॉब्लम आ होर अगे ना वधे। ये बापू दारा सिंह जी ने, ये ब्लाइंड ने अखा तो, इन्हों असी उतों लैके आए थे जी बराड़ पिंड तो, ज अमृतसर डिस्ट्रिक्ट का बराड़ पिंड आ। बहुत माड़ी हालात बापू जिंदगी कटते सी उत्थे। गुरदित्ते भी जिवें तुसीं देखिया, गुरदित्ते असी उतों लैके आए थे जी मोगे के कोल डगरू वाले फाटकों पर। गुरदित्ते का घर से तो गुरदित्ता भी सड़कों पर जिंदगी कट्टन लई मजबूर सी बच्चा बेचारा। तो नीरज साडा जिहदे नाल बहुत ही माड़ा होया हुआ सी, बच्चे दे नाल कर्म होया हुआ सी गलत। तो जो सानू मिलिया सी अज तक नीरज के परिवार बारे सानू कुछ भी जानकारी नहीं मिली, पता नहीं लग्या। बापू गुरदेव सिंह जी, मोहम्मद सलीम, सलीम जी कैसे हो? वालेकुम मोहम्मद सलीम जी, मोहम्मद जी सलीम सलाम वालेकुम। ये साडा पंडित है जी, पंडित भी खंघ हुई हुई है। आ छड़ छड़ दे, कोई छड़ दे छड़ दे। किवें पुत? इत्थे बह जा, इत्थे बह जा, इत्थे बह जा पुत। तो ये सारे वो मैंबर ने साडे जिन्होंने असी अलग रख्या होया। जे खंघ जुकाम हो जाती है तां जो दूजे मैंबरां नूं बचाया जा सके। किवें दीपक? तो ये साडा टीम का मैंबर आ इत्थे जिहड़ा सेवा ते आ। सारे भैन भरावां नूं बेनती है जी जुड़े भी रहो, थोड़ा नैटवर्क वीक हो जाता, कनैक्शन कट्टा जाता, पर असीं पूरी वीडियो तुहानूं सारी जानकारी देवांगे। तो शेयर भी करदे रहो नाल दी नाल सारे जाने। इधर भी सामने वॉशरूम के बच्चे स्नान कराए जा रहे हैं सारे। तो इधर साढ़े वलंटीयर लगे हुए ने पोचे लाने, जिमें यह हॉल आ मेन, इतने हम फरनैल का पोचा इन्होंने लाना। सारे सारे बैड सारे मैंबर उधर भेजते हैं, जिहड़े डिसेबल्ड ने उही बंदे सिर्फ इतने रह जाते हैं, एक दो बंदे जिहड़े जाना नहीं पसंद करते। जिमें हुण जिमें राजू आ इहनू एंड ते ले आई दा अरदास दे टाइम उत्थे शामिल करी दा बिच। तो बाकी सारे मैंबर इतों उधर जा चुके ने, तो हुण आ पोचा लाउणा वा इन्हां ने नाल दी नाल सारे। आ थल्ले लग चुके आ फरनैल दा पोचा वा जिहड़ा, तो पूरा हॉल आ जिहड़ा साफ करके सारा दिन फिर इस हॉल च ही सारा ने रहना। इस हॉल च करीब 150 मैंबर साडा इत्थे हुंदा वा हर टाइम। तो इत्थे टीवी लग्या होया, सारे ने बैठ के टीवी देखना वा, इत्थे बैठ के एक्टिविटीज कीतियां जांदियां गल्लां बातें, इत्थे प्रशादा छकना वा इस तों बाद जाके सारे ने। तो डॉक्टर साहब बैठे ने, इन्हां दी ड्यूटी आ जिवें जिवें दवाइया सारिआं नूं दित्तियां जाणियां वा, ये दवाइया का हिसाब लिखते ने हरेक बंदे दी मैडिसिन किहनूं किहनूं दित्ती जा चुकी आ। तो ये कौलियां दे विच साडे वलंटीयरां ने इदां दवाइया डब्बियां चों कढ कढ के दे जाणियां। ये डब्बे ते किहदा नां लिखिआ वा? बापू गेला, गुरमेल सिंह गेला बापू। हुण उहदी मैडिसिन आ जिहड़ी उह ये कौली दे विच पाती आ, जिन्ने तरह की भी हैगी आ। तो ये जिवें हितेश आ, इदां दे 7-8 वलंटीयर ने साडे, इन्हां ने इत्थों कौलियां दे विचों दवाइया पवा पवा के ले जानियां। तो इत्थे पानी दे गिलास भर भर के रखे हुए ने, तो इत्थे भी एक वलंटीयर दी साडे दी ड्यूटी लगी हुंदी आ। तो जिहड़ा बैठ के उहने पानी पाई जाणा गिलासां च,
ਅਤੇ ਬਾਪੂ ਜੀ ਨੇ ਲਿਖੀ ਜਾਣਾ ਵਾ। ਆਹ ਦੇਖੋ ਜਿਵੇਂ ਹਾਜ਼ਰੀ ਲੱਗਦੀ ਹੈ ਨਾ ਰੋਜ਼ ਸਕੂਲ ਦੇ ਵਿੱਚ ਅਟੈਂਡੈਂਸ, ਉਸੇ ਤਰੀਕੇ ਨਾਲ ਯੋਗਰਾਜ ਬਾਬਾ ਅਤੇ ਗੇਲਾ ਬਾਬਾ ਦੀ ਦਵਾਈ ਉਹ ਲੈ ਕੇ ਚੱਲਿਆ ਵੀਰ। ਹੁਣ ਉਹਨੇ ਯੋਗਰਾਜ ਬਾਬੇ ਨੂੰ ਅਤੇ ਗੇਲੇ ਬਾਬੇ ਨੂੰ ਜਿੱਥੇ ਵੀ ਮਿਲੂਗਾ ਉਹਨੂੰ ਉੱਥੇ ਲੱਭ ਕੇ, ਚਾਹੇ ਉਹ ਗੁਰੂ ਘਰ 'ਚ ਹੋਵੇ, ਚਾਹੇ ਉਹ ਦਸਤਾਰ ਬਣਾ ਰਿਹਾ ਹੋਵੇ, ਜਿੱਥੇ ਵੀ ਹੋਊਗਾ ਉਹ ਉੱਥੇ ਲੱਭ ਕੇ ਉਹਨੇ ਉਹਨੂੰ ਉੱਥੇ ਮੈਡੀਸਿਨ ਖਵਾਉਣੀ ਹੈ ਜਾ ਕੇ ਬੰਦੇ ਨੇ। ਅਤੇ ਇੱਦਾਂ ਹੀ ਇਹ ਟੇਲਰ ਆ ਸਾਡੇ ਵੀਰ, ਇਹ ਨਾਲ ਦੀ ਨਾਲ ਬੈਠੇ ਇੱਥੇ ਕੱਪੜਿਆਂ ਨੂੰ ਯਾਨੀ ਕਿ ਸਿਲਾਉਂਦੇ ਨੇ, ਕੁੜਤੇ ਪਜਾਮੇ ਸਿਉਣੇ ਆ, ਕੋਈ ਛੋਟੇ ਵੱਡੇ ਕਰਨੇ ਆ। ਹਾਂਜੀ ਜਸਵੀਰ ਸਿੰਘ ਜੀ ਕੀ ਹਾਲ ਚਾਲ ਨੇ, ਕੀ ਸਿਉਂ ਰਹੇ ਹੋ ਜੀ? ਕੁੜਤਾ ਪਜਾਮਾ, ਇਹ ਕੁੜਤੇ ਪਜਾਮੇ ਆ ਜੀ। ਰੋਜ਼ ਕਿੰਨੇ ਕੁੜਤੇ ਪਜਾਮੇ ਸਿਉਂਦੇ ਜਾਂਦੇ ਜੀ? ਰੋਜ਼ ਇੱਕ ਬਣ ਜਾਂਦਾ। ਆਹ ਕੁੜਤੇ ਪਜਾਮੇ ਕੱਟੇ ਪਏ ਨੇ, ਇੱਕ ਆਹ ਮਸ਼ੀਨ ਆ ਸਾਡੀ, ਇੱਥੇ ਵੀ ਮੁੰਡਾ ਸਾਡਾ ਟੇਲਰ ਆ ਜਿਹੜਾ ਬਾ ਹੁਣ ਪੋਚਿਆਂ ਦੀ ਸੇਵਾ ਕਰ ਰਿਹਾ ਉਹ ਇਸ ਟਾਈਮ, ਅਤੇ ਬਾਅਦ 'ਚ ਉਹਨੇ ਆਪਣੇ ਕੱਪੜੇ ਸਿਉਣੇ ਆ। ਇਹ ਜਸਵੀਰ ਸਿੰਘ ਆ, ਇਹ ਡਿਸੇਬਲਡ ਆ, ਇਹ ਚੱਲ ਫਿਰ ਨਹੀਂ ਸਕਦਾ, ਇਹਦੀਆਂ ਦੋਨੋਂ ਲੱਤਾਂ ਨਹੀਂ ਹੈਗੀਆਂ ਵੀਰ ਦੀਆਂ। ਫਿਰੋਜ਼ਪੁਰ ਤੋਂ ਸਾਨੂੰ ਮਿਲਿਆ ਸੀ ਵੀਰ, ਬਹੁਤ ਮਾੜੇ ਹਾਲਾਤ 'ਚ, ਬੈਕ ਸਾਈਡ 'ਤੇ ਪੂਰੇ ਕੀੜੇ ਪਏ ਹੋਏ ਸੀ, ਟੋਇਲਟ ਵਾਲੀ ਜਗ੍ਹਾ 'ਤੇ, ਬਾਥਰੂਮ ਵਾਲੀ ਜਗ੍ਹਾ 'ਤੇ, ਪਰ ਵਾਹਿਗੁਰੂ ਨੇ ਜ਼ਿੰਦਗੀ ਬਖਸ਼ੀ ਅਤੇ ਵੀਰ ਨੇ ਜ਼ਿੰਦਗੀ ਲੇਖੇ ਲਾ ਤੀ। ਹੁਣ ਹਰ ਰੋਜ਼ ਇੱਕ ਕੁੜਤਾ ਪਜਾਮਾ ਸਿਉਣ ਦਾ ਵੀਰ, ਮਤਲਬ ਇੱਕ ਕੁੜਤੇ ਪਜਾਮੇ ਦੀ ਸਿਲਾਈ ਹੈ ਜਿਹੜੀ ਘੱਟ ਤੋਂ ਘੱਟ ਵੀ ਦੇਖਿਆ ਜਾਵੇ 350-350 ਰੁਪਈਆ, ਮਤਲਬ ਸੰਸਥਾ ਵਾਸਤੇ ਹਰ ਰੋਜ਼ 350-350 ਰੁਪਏ ਦੀ ਸੇਵਾ ਵੀਰ ਇਹ ਕਰਦਾ ਵਾ। ਹਰ ਰੋਜ਼ ਇੱਕ ਕੁੜਤਾ ਪਜਾਮਾ ਸਿਉਂ ਕੇ ਦਿੱਤਾ ਜਾਂਦਾ, ਸੰਗਤ ਸਾਨੂੰ ਕੱਪੜੇ ਦੇ ਜਾਂਦੇ ਨੇ। ਅੱਜ ਮੈਂ ਥੋੜ੍ਹੇ ਦਿਨ ਪਹਿਲਾਂ ਹੀ ਜੱਗਾ ਸਾਡਾ ਕਨੇਡਾ ਵਾਲਾ, ਉਹਦੇ ਫੁੱਫੜ ਜੀ ਆਏ ਸੀਗੇ, ਵਾਹਿਗੁਰੂ ਦੀ ਕਿਰਪਾ ਨਾਲ ਪਰਿਵਾਰ ਮਿਲ ਗਿਆ ਜੱਗੇ ਨੂੰ, ਹੁਣ ਆ ਕੇ ਫੁੱਫੜ ਜੀ ਅਤੇ ਭੂਆ ਵੀ ਮਿਲ ਕੇ ਗਏ ਨੇ, ਅਤੇ ਭੈਣ ਵੀ ਮਿਲ ਗਈ ਆ, ਭਰਾ ਯਾਨੀ ਕਿ ਚਾਚੇ ਦੇ ਪੁੱਤ ਅਤੇ ਚਾਚੇ ਦੀਆਂ ਭੈਣ ਬੇਟੀ ਮਿਲ ਕੇ ਗਏ ਨੇ। ਉਹ ਥਾਂ ਦੇ ਕੇ ਗਏ ਸੀ ਕੁੜਤੇ ਪਜਾਮਿਆਂ ਦੇ ਸਾਨੂੰ, ਅਤੇ ਉਹ ਕੱਪੜਿਆਂ ਦਾ ਜਿਵੇਂ ਅਸੀਂ ਨਾਲ ਦੀ ਨਾਲ ਕੁੜਤੇ ਪਜਾਮੇ ਸਿਉਂਦੇ, ਇੱਧਰ ਇਸ਼ਨਾਨ ਹੋ ਰਹੇ ਨੇ ਜੀ ਸਾਰਿਆਂ ਦੇ, ਜਿਹੜੇ ਮੈਂਬਰ ਸਾਡੇ ਵਲੰਟੀਅਰ ਲੱਗੇ ਹੋਏ ਨੇ ਇਸ਼ਨਾਨ ਕਰਵਾਉਣ। ਅਤੇ ਹਾਂ ਲਾਇਆ ਮਾਸਕ, ਵੈਰੀ ਗੁੱਡ ਨੀਰਜ। ਹਾਂ ਰਾਜੂ ਨੂੰ ਇਸ਼ਨਾਨ ਕਰਵਾਉਣਾ ਇੱਕ ਚੈਲੰਜ ਆ ਰਾਜ, ਕਿਉਂਕਿ ਤਿੰਨ ਚਾਰ ਬੰਦੇ ਰਾਜੂ ਨੂੰ ਇਸ਼ਨਾਨ ਕਰਵਾਉਂਦੇ ਨੇ। ਰਾਜੂ ਤਾਕਤਵਾਰ ਆ, ਕੱਪੜੇ ਲਾਹ ਦਿੰਦਾ, ਪਾੜ ਦਿੰਦਾ ਹੱਥ ਫੜ ਕੇ। ਬਾਪੂ ਭਗਤ ਸਿੰਘ ਜੀ ਸਤਿ ਸ਼੍ਰੀ ਅਕਾਲ, ਬਾਪੂ ਭਗਤ ਸਿੰਘ ਜੀ ਆ ਸਾਡੇ ਜੀ ਜਿਹੜੇ, ਅਤੇ ਜਿਵੇਂ ਵਲੰਟੀਅਰਾਂ ਨੇ ਨਾਲ ਦੀ ਨਾਲ ਕੱਪੜੇ ਪਾਈ ਜਾਣੇ ਆ, ਕੁਛ ਵਲੰਟੀਅਰਾਂ ਦੀ ਡਿਊਟੀ ਲੱਗੀ ਹੈ ਕੱਪੜੇ ਪਵਾਉਣ। ਸੋਰੀ ਸਾਡਾ ਕਨੈਕਸ਼ਨ ਆ ਜਿਹੜਾ ਉਹ ਵੀਕ ਆ, ਇੱਥੇ ਕੱਟਿਆ ਜਾਂਦਾ, ਅਤੇ ਇਹ ਸਾਡਾ ਯਾਨੀ ਕਿ ਹਰ ਰੋਜ਼ ਦੀ ਜਿਹੜੀ ਡਿਊਟੀ ਆ, ਇੱਥੇ ਹੀ ਬ੍ਰੱਸ਼ ਵਗੈਰਾ ਕਰਾ ਕੇ ਸਵੇਰੇ ਸ਼ੁਰੂ ਹੋ ਜਾਂਦੇ ਡਿਊਟੀ ਇਸ਼ਨਾਨ ਕਰਵਾਉਣ ਦੀ। ਜਿੱਦਾਂ ਜਿੱਦਾਂ ਸਾਰਿਆਂ ਦੇ ਇਸ਼ਨਾਨ ਹੋ ਹੀ ਜਾਂਦੇ ਨੇ, ਉੱਦਾਂ ਉੱਦਾਂ ਸਾਰੇ ਇੱਦਾਂ ਕੱਪੜੇ ਬਦਲ ਕੇ ਦਸਤਾਰਾਂ ਬਣਾ ਕੇ ਆਪੋ ਆਪਣੀਆਂ ਜਗ੍ਹਾਵਾਂ 'ਤੇ, ਚਾਹੇ ਕਿਸੇ ਨੇ ਗੁਰਦੁਆਰਾ ਸਾਹਿਬ 'ਚ ਜਾਣਾ, ਜੇ ਕਿਸੇ ਨੇ ਦਵਾਈਆਂ ਦੇਣ ਲੱਗਣਾ, ਕਿਸੇ ਨੇ ਕੁਛ ਪ੍ਰਸ਼ਾਦੇ ਦੀ ਸੇਵਾ ਦੇ ਵਿੱਚ ਹਿੱਸਾ ਪਾਉਣਾ। ਗੁਰਪ੍ਰੀਤ ਕਿਵੇਂ ਆ, ਕੀ ਕਰਦਾ ਵਾ? ਕੱਪੜੇ ਪਵਾ ਕੇ। ਗੁਰਪ੍ਰੀਤ ਆ ਜੀ ਅੱਖਾਂ ਤੋਂ ਬਲਾਇੰਡ ਸੀ ਵੀਰ, ਅੱਜ ਇਹਦੀ ਅੱਖਾਂ ਦੀ ਰੋਸ਼ਨੀ ਆ ਗਈ ਆ। ਆਪਣੀ ਜ਼ਿੰਦਗੀ ਦਾ ਹਰ ਇੱਕ ਮਿੰਟ ਆ ਜਿਹੜਾ ਗੁਰਪ੍ਰੀਤ ਸੇਵਾ ਦੇ ਵਿੱਚ ਲਾਉਂਦਾ, ਕੱਪੜਿਆਂ ਦੀ ਸੇਵਾ। ਕੱਪੜੇ ਪਾ ਕੇ ਆਏ ਬਾਹਰ? ਅੱਛਾ, ਜਿਹੜੇ ਨਹਾਉਂਦੇ ਸੀ ਬੰਦੇ ਉਹਨਾਂ ਨੇ ਕੱਪੜੇ ਪਵਾਉਂਦਾ ਸੀ। ਹੁਣ ਦਵਾਈਆਂ ਦੇਣੀਆਂ, ਹੁਣ ਦਵਾਈਆਂ ਦੇਣੀਆਂ ਇਹਨੇ ਗੁਰਪ੍ਰੀਤ ਨੇ। ਦੇਖੋ ਇੱਦਾਂ ਦੇ ਸੇਵਾਦਾਰ ਵੀਰ ਨੇ ਸਾਡੇ ਨਾਲ ਜੁੜੇ ਹੋਏ ਜਿਹੜੇ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਭੇਜੇ ਆ। ਅਤੇ ਵੀਰ ਦੀ ਅੱਖਾਂ ਦੀ ਰੋਸ਼ਨੀ ਬਿਲਕੁਲ ਹੀ ਖਤਮ ਸੀ ਜੀ, ਦੋਨੋਂ ਅੱਖਾਂ ਦੀ ਰੋਸ਼ਨੀ ਹੈ ਨਹੀਂ ਸੀ। ਹੁਣ ਗੁਰਪ੍ਰੀਤ ਦੋਨਾਂ ਤੋਂ ਦਿੰਦੇ ਅੱਖਾਂ ਤੋਂ ਕੀ ਹੋਇਆ ਸੀ? ਡਾਕਟਰਾਂ ਨੇ ਕੀ ਕਿਹਾ ਸੀ ਆਪਾਂ ਨੂੰ ਸ਼ੁਰੂ 'ਚ? ਸਭ ਸੰਗਤ ਦੀਆਂ ਦੁਆਵਾਂ ਸਦਕਾ ਜੀ, ਅੱਜ ਗੁਰਪ੍ਰੀਤ ਸਾਡਾ ਵਲੰਟੀਅਰ ਬਣ ਚੁੱਕਿਆ। ਆਹ ਜਿਹੜੀ ਟੀ ਸ਼ਰਟ ਹੈ ਅਸੀਂ ਉਸ ਵਲੰਟੀਅਰ ਨੂੰ ਦਿੰਦੇ ਹਾਂ ਜਿਹੜਾ ਕਮਾਉਂਦਾ ਇਸ ਟੀ ਸ਼ਰਟ ਨੂੰ, ਜਿਹੜਾ ਬੰਦਾ ਸੇਵਾ ਕਰਦਾ ਸਾਡੇ ਕੋਲ, ਫਿਰ ਅਸੀਂ ਉਹਨੂੰ ਆਪਣਾ ਵਲੰਟੀਅਰ ਬਣਾ ਲੈਂਦੇ। ਅਤੇ ਹੁਣ ਗੁਰਪ੍ਰੀਤ ਸਾਡਾ ਵਲੰਟੀਅਰ ਆ, ਇੱਥੇ ਸਾਡੀ ਟੀਮ ਦਾ ਮੈਂਬਰ ਆ ਵੀਰ, ਜਿਹੜਾ ਕਿ ਸਾਡੇ ਨਾਲੋਂ ਵੀ ਵੱਧ ਗੁਰਪ੍ਰੀਤ ਕਰ ਰਿਹਾ ਵਾ। ਧੰਨਵਾਦ ਗੁਰਪ੍ਰੀਤ ਵੀਰੇ, ਥੈਂਕ ਯੂ, ਵਾਹਿਗੁਰੂ ਤੈਨੂੰ ਲੰਬੀ ਜ਼ਿੰਦਗੀ ਬਖਸ਼ਣ ਸੱਚੇ ਪਾਤਸ਼ਾਹ। ਗੁਰਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਵੀ ਬੜਾ ਭੁਚਾਲ ਆਇਆ ਜੀ, ਵਾਈਫ ਅਤੇ ਬੱਚੇ ਛੱਡ ਕੇ ਚਲੇ ਗਏ। ਹੁਣ ਬਹੁਤ ਕੋਸ਼ਿਸ਼ਾਂ ਨੇ ਕਰਨ ਦੇ ਬਾਵਜੂਦ ਅਸੀਂ ਪਤਾ ਕੀਤਾ, ਵਾਈਫ ਨੇ ਅੱਗੇ ਮੈਰਿਜ ਕਰਾ ਲਈ,
तो कोई रास्ता भी नहीं बचा। चलो नहीं तो शायद असी उन्होंने मना के किसी तरीके दोबारा यदा घर वसदा हो सकता सी। गुरप्रीत कहता भी हूँ मैं अपनी जिंदगी बी इत सेवा दे लेखे लाने चाहना, तो सच्चे पातशाह ने शायद यही मंजूर सी बाई वाहिगुरु जी खालसा वाहिगुरु जी की फतेह। ये साडा कोमल आ जी, ये मम्मी डैडी दोनों चढ़ाई करके साडा पुत आ जी, असी ये बाप भी हाँ, माँ भी हाँ, भैन भी हाँ, भरा भी हाँ, तो हूँ बच्चा बोलन भी लग चलिया, तुरना भी हूँ तुरन भी लग गया है। तो थोड़िया सारे दिन दवावान सदका ही है जोड़ा कोमल जी साडे की जिंदगी दोबारा ट्रैक पर आ रही है। तो इधर दस्तारा बनिया जा रही जी, जोड़े बंदे जिमें जिमें तैयार हो जाते उन्होंने गुरु घर भेजा जा रहा। ये वाहगुरु सिंह किमें बूटा सिंह जी ठीक ठाक हो? तो वीर यूपी तो लैके आए थे जी, यदा चूड़ा टुटा हुआ वीर का, तो सच्चे पातशाह की मेहर आ हूँ अगे ना ठीक आ, चूड़ा डॉक्टर कहें हौली हौली बदलया जाऊ, हजे बदलिया नहीं जा सकता। तो इदा ही वाहगुरु सिंह ये वीर भी साडा घर के बनया होया, बिना कपड़िया तो अपना मल मूत्र करके आप ही खा लेंदा सी वीर बेचारा, पर वाहगुरु की कृपा हूँ बिल्कुल ठीक आ। नंगल अंबिया पिंड तो वाहगुरू नूं लैके आए सी पाली बाबा, जिन्हां नूं असीं मुल्लापुर तो लैके आए सीगे, ये भी बापू रूड़ियां दे उत्तों लफाफे फोल फोल के उच्चों कढ कढ के समान खांदा सीगा, अज ठीक आ। बापू भगत सिंह नूं तुसीं सारे जाणदे हो, मुल्लापुर तो ही बापू नूं लैके आए सी, गुलाम बना के रख्या होया सी बापू नूं, ते केसर बापू नूं साडे नूं तुसीं सारे जाणदे हो, बापू केसर सिंह ढालीवाल जिहड़े साडे पहले मैंबर आ, तो जिन्हां दे सदका असीं इह सेवा कर पा रहे हाँ। देखो प्रेम दे वी पग बन्नी गई आ, तो सारे कोका साडा टोनी कोटकपुरे वाला टोनी साडा, ये भी वीर बहुत माड़े हालात से जो लैके आता सी इहनूं वीर नूं, ते इधर राकेश आ इहनूं भी लियाया जा रहा नाल, ये भी मैंटली ठीक नहीं, 100% डिसेबल्ड आ, तो ये भी एक बंदे नूं हर टाइम ड्यूटी देनी पैंदी आ। ये सामने साडा मोदी खाना वा जी, जिथे असीं साडा सारा राशन वगैरह स्टोर करते हैं, जो भी वाहगुरू सच्चे पातशाह अपने रूप अप साडे कोले भेजदे ने, कोई दालां तेल लूण हर चीज़ वाहगुरू ने सच्चे पातशाह ने सानू इत्थे तिकर पहुँचदी कीती आ, ते वो हर चीज़ आ जिहड़ी वो असीं इत्थे स्टोर करते हैं। चरणजीत सिंह आ साडा स्टोर का मैनेजर आ जी, इहनूं वाहगुरू ने सेवा बख्शी है वीर नूं, ते वीर हर चीज़ का ख्याल रखना, लूण तो लैके छोटी तो छोटी चीज़ का भी, बच्चों वास्ते टॉफियां तक भी पूरी होनी चाहिए, बच्चों वास्ते चॉकलेटा शैंपू, यानी कि कुछ अपने करियाने के अपने वरतों च आदि चीज़ा आप सोच भी नहीं सकते, तो वह सारिया चीज़ों मेनटेन रखना, कली कली चीज़ में लिखना कि रह गई है, कि होर लोड़ आ, हर चीज़ का ख्याल रखना। चरणजीत के लेखे लगे वीर भी एक दिन साढ़े को अचानक ही आया इतने, कहता यार भी मैं वीडियो देखदा भी मैं थोड़े को सेवा करनी है, तो सच्चे पातशाह ने इनू इस पासे लाता, तो असी वाहगुरू की कृपा नाल ही सेवा करते हैं। पता नहीं कि बंदा कितों कितों उठ के किमें किमें इतने तिकर पहुँचा। तो चरणजीत वीर साडा इदा ही साढ़े को आया लुधियाने शहर तो, लुधियाने गिल रोड से रहने, गिल रोड से रहा यदा परिवार वीर का, तो हम लॉकडाउन के चलद असं इनू कहता से भी रोज़ अपडाउन नहीं करना, आप इतें ही रहना क्योंकि बीमारी करके भी आ, तो यह वीर पिछले चार महीनों तो इतें ही आ, देखो समर्पित साढ़े को दिन पर रात, कल राशन की नहीं सेवा हूँ तो होर भी जिन्या सेवावान कर सकता, एक्टिविटी कराने के बच्चे होर बच्चों गेमों के बच्चे जिथे जिथे भी यदा वाह चलता आपके वलियों पूरे हथ पैर मार जिन्ना कर सकता है वीर। तो इदा के पढ़े लिखे नौजवान वीर साढ़े न जुड़े आ, तो सच्चे पातशाह इन्हों चढ़ती कला तंदुरुस्ती बख्शे, जिन्होंने अपने जीवन में साढ़े इस छोटे जे कार्य नाल जोड़िया, तो समर्पित किया निस्वार्थ सेवा जी कर रहे हैं। तो इधर कपड़िया की सारी सेवा होंगी है, जिवें सोढ़ी साहब ने साडे ये जिहड़े वीर भैन साढ़े पुराने ने जानते ने, सोढ़ी किस हालात च मिलिया सी सानू, एडिया एडिया लंबिया जटावं सी वीर दे सिर च पिछले 6-7 सालों तो, धर्मकोट ना सॉरी शाहकोट, शाहकोट के अड्डे वीर बैठा सीगा, तो घरों किसी गल करके डिप्रैशन च आ गया सी, पहला टेलर का काम करता हुंदा सी सोढ़ी, टेलर का काम छुट गया, इन्हें वीर ने मोटरसाइकिल फाइनांस कराया सी एक, तो मोटरसाइकिल सी जिहड़ा उहदियां किश्तां टुट गईयां, तो उहनूं लै के बैंक वाले फट के इहदे भरा की गवाही सी उहदे ते, भरा ने इहदे ने कहता भी मैं इहदा कोई जिम्मेवार नहीं गा, तो बस ये उस गल तो टेंशन दे विच चलिया गया।
तो इन्हें आपका काम कार भी छड़ता, घर बार छड़ता, सड़क पर आ गया। 8-9 साल ये वीर बेचारा सड़क पर रहा, तो शाहकोट बस अड्डे पर बैठा हुंदा सी। कई लोग तो इन्हें मत्था टेकन लग गए थे, बिना कपड़िया तो नांगा बिल्कुल, इन्हें सिर्फ शरीर के उत्ते पतली जी चादर जी लपेटी हुई सी, तो एडिया एडिया लंबिया इहदियां जटावां हो गईयां सीगियां। तो लोग उत्थे बुढ़िया इन्हू मत्था टेकन लग गईयां सीगियां भी नांगा बाबा वा नांगा बाबा कहन लग गए सी लोग इन्हू। तो दर्शन सिंह बापू जी दानेवाल तो वो साडे नाल जुड़े हुए सीगे, तो उन्होंने सानू उस टाइम इन्हां दी 2016 दे एंड दे विच हैगी है गल, तो उन्होंने फिर सानू इहदे बारे दस्या बाई बारे। तो उन्होंने फिर साडे कोल टैंपू दे विच उत्थों भेजिया अपने किसी टीम के मैंबरां दी ड्यूटी ला के, तो वह साढ़े को उस टाइम छोटी वीर नूं छड्ड के गए सीगे। तो उस टाइम देखो हालात तुहानूं जिवें दस्या किड्डियां किड्डियां लंबियां जटावां सी की सीगे, तो अज इन्हां दे हालात की आ हालात सी उदों सोढी साहब दे। आ तुसीं देखो सिर च जटावां, अगर एक कपड़ा लीर जी लपेटी हुई सी पिंडे दे उपर। तो अज सोढी साहब की हाल ने, ठीक ठाक हो? हाँ, देखो किन्नी सोहनी प्रैस करदे आ, हर रोज़ 100-150 कुर्ता पजामा प्रैस करना होवे तो आप अंदाजा ला सकते हैं भी कौन कर सकता, उसकी कृपा तो बिना नहीं होंदा। हर रोज़ आ पेटी भरी पई है, देखो आ कुर्ते पजामे प्रैस कर करके आ नाम लिखे हुए, रतनदीप, गिंदर मोहन बाबा जी, गुरप्रीत, मनोज, सारे दे जीवन, सारे दे कुर्ते पजामे ने वीर ने, शर्टा पजामे लोअर जो भी इन्हों दे दी, इन्होंने सारा दिन इतने बैठे ने इदा खड़िया ने प्रेस करी जाना। तो एडिया एडिया लंबिया जटावं सीगियां बाई के सिर दे विच, ते ए होर की नहीं, कृपा नहीं तो होर की आ वाहगुरु की। देखो आ देखो आ की हालात से, उस टाइम की मेरी तस्वीर आ, मेरा छोटा भरा वीरेंद्र गरेवाल जो अज सानू इस दुनिया तो छड के जा चुकिया, तो आ हालात के विच सानू सोढी साहब मिले सीगे। तो साडा अजे वो वलंटियर आ वीर, तो इन्हां चीज़ां नू देख के सोच के आ डेट जिहड़ी उत्ते 29 जुलाई आ रही है, ये फोटो सेंड करन दी है। वैसे ये सानू 16 च मिले सी एंड च, ते छोटा भरा मेरा वीरेंद्र गरेवाल जी ने साडा पता नहीं वाहिगुरू नूं की मंजूर सीगा सानू छड्ड के चलिया गया वो भरा साडा, पर इदां दीआं सेवावां सच्चे पातशाह ने सानू जिहड़ियां बख्शियां, ये शायद उस वीर दे इन्नी ड्यूटी सीगी जिन्नी उन्होंने निभाई आ। देखो सोढी साहब टैंपू दे विच बैठे से जदों आए सीगे, किड्डियां किड्डियां लंबियां जटावां सी, ते अज दे सोढी साहब साडे वैल एजुकेटड पढ़े लिखे परसन ने, कपड़िया दे विच दी सेवा करदे ने प्रेस करन दी, सारा दिन प्रशादा छकना, दोपहर दे टाइम 1-2 घंटे आराम करना, बस प्रेस ही करी जानी है, प्रेस ही करी जानी सारा। तो इधर भी वीर बैठे ने टेलर आ, इन्होंने भी इदा कपड़े सिलाई करी जाने, सारे दिन कुर्ते पजामे सियाने, या किसी का लोअर पा फट गया, किसी टी शर्ट फट गई। ये की कर रहे हो जी? पजा जो लोअर पुराने उन्होंने कच्छे बना रहे हो? हाँ जी, जो पुराने लोअर आ उन्होंने कट के कच्छे बना लीदे जी, तो जिमें फिर वह हूँ गर्मिया वा पाए जाते हैं कच्छे की थान पर। दिखाओ माड़ा जहाँ जी, हाँ कट्टिया साड़ा बैच मशीन दे बनाया पाया कोई, आही दिखा दो, आही दिखा दो। मैं देखो जी, हाँ देखो लोअर सी किसी टाइम पजामा, तो हूँ कट के ये कच्छा बनाता। तो आ टोकरी के किन्ने ही पे ने जोड़े लोअर खराब हो जाते हैं, लूं वगैरह आ जाते हैं पजामे के उपर, उन्होंने फिर सारे कट कट के असी कच्छे बना के वरत लईदे आ। हर चीज़ कोशिश करी दी है जो संगत साडे तिकर पहुँचता करते हैं, तो असं उन्होंने वेस्ट ज जाई ना जाना जाए जाए, तो उन्होंने प्रोपर तरीके असी हंडाउण का ते पहनण दा। आ देखो आ कुर्ते पजामे जोगी ने प्रेस कर करके रखे पे आ, देखो आ पेटी, एक आ पेटी आ जी बट भरी हुई, जिहड़ी पेटियां होंदियां घरां च इक ओह पेटी आ जी, ये दो पेटियां जोगी ने कुर्ते पजामे ने प्रेस कर करके भरी जानी है सारा दिन। तो 200 मैंबरां दे कपड़िआं नूं संभालना, धोना, प्रेस करना,
ਉਹਨਾਂ ਨੂੰ ਹਾਈਜੈਨਿਕ ਬਣਾਉਣਾ ਡਿਟੋਲ ਦੇ ਵਿੱਚ ਦੀ ਕੱਢ ਕੇ। ਹਾਂ ਚੱਲਦੇ ਚੱਲਦੇ ਹਾਂ ਚੱਲਦੇ ਹਾਂ ਬਾਬਾ। ਇਹ ਕਹਿੰਦਾ ਮੈਂ ਜਾਣਾ, ਇਹ ਗੁੰਗਾ ਬੋਲਾ ਵਾ, ਦੱਸ ਨਹੀਂ ਸਕਦਾ। ਇਹ ਦੱਸਦਾ ਰਹਿੰਦਾ ਮੇਰਾ ਘਰ ਉੱਥੇ ਆ, ਐਡੀ ਐਡੀ ਦਾੜੀ ਸੀ, ਢਿੱਡ ਸੀ। ਕਹਿੰਦਾ ਮੈਂ ਜਾਣਾ ਵਾ, ਪਤਾ ਨਹੀਂ ਕਿੱਥੇ ਜਾਣਾ, ਇਹ ਸਾਨੂੰ ਵੀ ਨਹੀਂ ਪਤਾ। ਸਾਡੀ ਬੇਨਤੀ ਆ ਗੁੰਗਾ ਅਤੇ ਬੋਲਾ ਬਾਪੂ ਦੱਸਦਾ ਆਪਣਾ ਐਡਰੈਸ, ਪਰ ਕੁਛ ਵੀ ਸਾਨੂੰ ਪਤਾ ਨਹੀਂ ਲੱਗਦਾ। ਜੇ ਕੋਈ ਭੈਣ ਭਰਾ ਇਸ ਗੱਲ ਨੂੰ ਸਮਝਦਾ ਵਾ ਜਾਂ ਇਹਨਾਂ ਨੂੰ ਕੋਈ ਜਾਣਦਾ ਜਾਂ ਪਹਿਚਾਣਦਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੋ। ਇਹ ਬਾਪੂ ਦੀਆਂ ਅੱਖਾਂ ਦੇਖੋ ਕਿੰਨੀਆਂ ਨੀਲੇ ਰੰਗ ਦੀਆਂ ਅੱਖਾਂ ਵਾ, ਐਂ ਲੱਗਦਾ ਜਿਵੇਂ ਪਾਕਿਸਤਾਨ ਤੋਂ ਆਇਆ ਹੁੰਦਾ ਬਾਪੂ ਇਹ, ਕਿਉਂਕਿ ਬਾਪੂ ਦੀਆਂ ਗੱਲਾਂ ਵਾ ਜਿਹੜੀਆਂ ਗਲੀ ਗੋਲੀਆਂ ਗਲੀਆਂ ਚਲਾਉਣ ਦੀਆਂ, ਦਾੜਾ ਅੱਡਾ ਰੱਖਿਆ ਹੋਇਆ। ਹਾਂ ਉੱਥੇ ਜਾਣਾ ਕਹਿੰਦੇ ਜੀ, ਇੱਦਾਂ ਕੁਛ ਦੱਸਦੇ ਆ, ਪਤਾ ਨਹੀਂ ਹੁਣ ਜਾਣਾ ਕਿੱਥੇ ਆ ਸਾਨੂੰ ਵੀ ਨਹੀਂ ਸਮਝ ਆ ਰਹੀ। ਜੇ ਤੁਹਾਨੂੰ ਕਿਸੇ ਨੂੰ ਸਮਝ ਆ ਰਹੀ ਹੈ ਤਾਂ ਸਾਨੂੰ ਜ਼ਰੂਰ ਦੱਸਿਓ। ਅਤੇ ਚਰਨਜੀ ਲਾਲ ਜੀ ਆ ਜੀ, ਇਹ ਵੀ ਬਹੁਤ ਮਾੜੇ ਹਾਲਾਤ 'ਚੋਂ ਨਾਨਕਸਰ ਗੁਰਦੁਆਰਾ ਸਾਹਿਬ ਦੇ ਬਾਹਰੋਂ, ਨਾਨਕਸਰ ਕਲੇਰਾਂ ਦੇ ਬਾਹਰੋਂ ਮਿਲੇ ਸੀ ਵੀਰ, ਅਤੇ ਇਹਨਾਂ ਨੂੰ ਵੀ 100% ਡਿਸੇਬਲਡ ਆ, ਸਾਂਭਣਾ ਪੈਂਦਾ ਦੋ ਜਣਿਆਂ ਨੂੰ। ਅਤੇ ਜਿਹੜੇ ਸੰਭਾਲ ਰਹੇ ਨੇ ਉਹ ਵੀ ਮਰੀਜ਼ ਸੀ, ਪ੍ਰਦੀਪ ਆ, ਇਹਦੇ ਵੀਰ ਦੇ ਪੈਰ 'ਤੇ ਬਹੁਤ ਵੱਡਾ ਜ਼ਖਮ ਸੀ, ਹਜੇ ਤੱਕ ਠੀਕ ਨਹੀਂ ਹੋਇਆ। 2 ਸਾਲ ਹੋ ਗਏ ਇਹਨੂੰ ਸਾਡੇ ਕੋਲ ਰਹਿੰਦੇ ਨੂੰ, ਹੁਣ ਵਲੰਟੀਅਰ ਬਣ ਚੁੱਕਿਆ ਵੀ ਵੀਰ, ਸੇਵਾ ਕਰਾਉਂਦਾ ਸਾਡੇ ਨਾਲ ਜਿੰਨੀ ਅਸੀਂ ਕਰ ਸਕਦੇ ਹਾਂ ਸੇਵਾ, ਉਸ ਤੋਂ ਵੀ ਜ਼ਿਆਦਾ। ਇੱਧਰਲੇ ਹਾਲ ਦੇ ਵਿੱਚ ਜਿੰਨੇ ਬਜ਼ੁਰਗ ਆ ਉਹਨਾਂ ਨੂੰ ਚਾਹ ਪਾਣੀ ਪਿਆਉਣਾ, ਉਹਨਾਂ ਦੀਆਂ ਜ਼ਰੂਰਤਾਂ ਨੂੰ ਤਕਲੀਫਾਂ ਨੂੰ ਦੇਖਣਾ, ਉਹਨਾਂ ਨੂੰ ਰੋਟੀ ਪਾਣੀ ਛਕਾਉਣ ਦੀ ਜ਼ਿੰਮੇਵਾਰੀ ਸਾਰੀ ਪ੍ਰਦੀਪ ਕੋਲ ਆ। ਪ੍ਰਦੀਪ ਸੋਰੀ ਜੀ, ਕਨੈਕਸ਼ਨ ਕੱਟਿਆ ਗਿਆ ਸੀਗਾ ਬਿਲਕੁਲ ਹੀ, ਅਤੇ ਮੈਂਬਰ 1000 ਤੋਂ ਉੱਪਰ ਜੁੜੇ ਹੋਏ ਸੀ ਅਤੇ 300 ਹੀ ਰਹਿ ਗਿਆ ਦੁਬਾਰਾ, ਕਿਉਂਕਿ ਕਨੈਕਸ਼ਨ ਵੀਕ ਹੋ ਗਿਆ ਸੀਗਾ। ਦੁਬਾਰਾ ਤੁਸੀਂ ਜੁੜ ਸਕਦੇ ਹੋ, ਜੇ ਕੋਈ ਭੈਣ ਭਰਾ ਹਜੇ ਜੁੜੇ ਹੋਏ ਨੇ ਦੇਖ ਰਹੇ ਨੇ ਤਾਂ ਜ਼ਰੂਰ ਅੱਗੇ ਸ਼ੇਅਰ ਕਰ ਦਿਉ ਫਿਰ ਦੁਬਾਰਾ ਤੋਂ, ਕਿਉਂਕਿ ਅੱਜ ਅਸੀਂ ਪੂਰੀ ਜਾਣਕਾਰੀ ਦੇਣੀ ਹੈ ਸਾਰੀ। ਅਤੇ ਇੱਧਰ ਹੁਣ ਜਿਵੇਂ ਦਸਤਾਰਾਂ ਹਜੇ ਬੰਨੀਆਂ ਜਾ ਰਹੀਆਂ, ਵਾਹਿਗੁਰੂ ਉਹਨਾਂ ਦੇ ਕੇਸ ਆ ਜਿਹੜੇ ਉਹ ਵਾਹ ਕੇ ਜੂੜੇ ਕਰਕੇ ਵਾਲ ਸੁਕਾਉਣ ਨੂੰ ਟਾਈਮ ਲੱਗ ਜਾਂਦਾ ਨਾ, ਜਿਹੜੇ ਕੇਸ ਇਸ਼ਨਾਨ ਕੀਤਾ ਹੁੰਦਾ ਬਜ਼ੁਰਗਾਂ ਨੇ, ਜਿਵੇਂ ਬਾਪੂ ਭਗਤ ਸਿੰਘ ਆ, ਇਹਨਾਂ ਦੇ ਕੇਸ ਆ ਜਿਹੜੇ ਹਜੇ ਵੀ ਗਿੱਲੇ ਨੇ ਥੋੜ੍ਹੇ ਥੋੜ੍ਹੇ, ਹਜੇ ਵੀ ਗਿੱਲੇ ਨੇ ਥੋੜ੍ਹੇ ਥੋੜ੍ਹੇ। ਅਤੇ ਜਿੱਦਾਂ ਜਿੱਦਾਂ ਕੇਸ ਸੁੱਕਦੇ ਆ ਫਿਰ ਉੱਦਾਂ ਉੱਦਾਂ ਇਹਨਾਂ ਦੇ ਵਾਲ ਵਾਹ ਕੇ ਜੂੜੇ ਕਰਕੇ ਇਹਨਾਂ ਨੂੰ ਗੁਰੂ ਘਰ ਦੇ ਵਿੱਚ ਪਹੁੰਚਦੇ ਕਰੀਦਾ ਵਾ। 9 ਵੱਜ ਗਏ ਇਸ ਟਾਈਮ, ਅਤੇ 9:30 ਤੱਕ ਸਾਰੇ ਬੰਦੇ ਇਸ਼ਨਾਨ ਕਰਕੇ ਉੱਥੇ ਪਹੁੰਚ ਜਾਂਦੇ ਨੇ। ਇਹ ਜਿਹੜੇ ਵੀਰ ਆ ਸਾਡੇ ਇਸ਼ਨਾਨ ਕਰਾ ਚੁੱਕੇ ਨੇ, ਜਿਹੜੇ ਇਹਨਾਂ ਦੇ ਮੈਂਬਰ ਸੀ ਜਿੰਨੇ ਵਲੰਟੀਅਰ ਇਹਨਾਂ ਨੂੰ ਮਿਲੇ ਸੀ, ਆ ਮੈਟ ਸਾਫ਼ ਕਰ ਰਹੇ ਨੇ ਹੁਣ ਨਾਲ ਦੀ ਨਾਲ, ਸਾਰੇ ਮੈਟਾਂ ਨੂੰ ਧੋਤਾ ਜਾਂਦਾ ਹਰ ਰੋਜ਼। ਜੱਸੀ ਰਹਿ ਗਿਆ ਸੀ ਇਸ਼ਨਾਨ ਕਰਨ ਵਾਲਾ, ਜੱਸੀ ਨੂੰ ਕੇਸ ਇਸ਼ਨਾਨ ਕਰਾਇਆ ਜਾ ਰਿਹਾ। ਇਹ ਵੀ ਵੀਰ ਮੈਂਟਲੀ ਡਿਸੇਬਲਡ ਆ 100%, 12 ਸਾਲ ਤੋਂ ਘਰ ਸੰਗਲ ਨਾਲ ਬੰਨਿਆ ਹੋਇਆ ਸੀ ਵੀਰ ਇਹ। ਅਤੇ ਇੱਧਰ ਕੱਪੜੇ ਧੋਣ ਦੀ ਹੈ ਜਿਹੜੀ ਸੇਵਾ ਉਹ ਕੀਤੀ ਜਾਂਦੀ ਆ, ਅਤੇ ਇਹ ਵੀ ਵਾਹਿਗੁਰੂ ਨੇ ਜਿਹੜੇ ਸਾਡੇ ਵਲੰਟੀਅਰਾਂ ਨੂੰ ਸੇਵਾ ਬਖਸ਼ੀ ਆ। 200 ਮੈਂਬਰਾਂ ਦੇ ਕੱਪੜੇ ਧੋਣੇ, ਜਿਹਦੇ ਵਿੱਚੋਂ 45 ਕੁ ਮੈਂਬਰ ਇੱਦਾਂ ਨੇ ਜਿਨ੍ਹਾਂ ਦੇ ਡਾਇਪਰ ਲੱਗਦੇ ਨੇ, ਟੋਇਲਟ ਬਾਥਰੂਮ ਵੀ ਵਿੱਚੇ ਕਰਦੇ ਨੇ, ਉਹਨਾਂ ਲਈ ਅਲੱਗ ਮਸ਼ੀਨ ਰੱਖੀ ਹੋਈ ਆ। ਅਤੇ ਜਿਹੜੇ ਦੂਸਰੇ ਨੇ ਉਹ ਅਲੱਗ ਨੇ। ਇਹ ਮਿੱਠੀ ਆ ਵੀਰ ਸਾਡਾ, ਅਤੇ ਇਹ ਵੀਰ ਸਾਡੇ ਕੋਲ ਸੇਵਾ ਕਰਾ ਰਿਹਾ ਢੁੱਡੀ ਕੇ ਪਿੰਡ ਆ ਬਾਈ ਦਾ, ਅਤੇ ਇਹ ਕੱਪੜਿਆਂ ਦੀ ਸੇਵਾ 3 ਮੈਂਬਰ ਨੇ ਸਾਡੇ ਇੱਥੇ, ਦੂਜੇ ਨੇ ਬੁਲਾਇਆ ਦੀਪਕ ਨੂੰ, ਅਤੇ ਇਹ ਸੋਨੂੰ ਆ ਜੀ, ਅਤੇ ਇਹ ਵੀ ਨਾਲ ਸੇਵਾ ਕਰਾਉਂਦਾ। ਆ 3 ਮਸ਼ੀਨਾਂ ਵਾ ਜੀ ਕੱਪੜਿਆਂ ਦੀਆਂ, ਇੱਕ ਆਹ ਵਾਸ਼ਿੰਗ ਮਸ਼ੀਨ ਆ, ਇੱਕ ਆਹ ਵਾਸ਼ਿੰਗ ਮਸ਼ੀਨ ਆ, ਅਤੇ ਇੱਕ ਆਹ ਵਾਸ਼ਿੰਗ ਮਸ਼ੀਨ ਆ ਕੱਪੜੇ ਧੋਣ ਇਹ ਸੁਕਾਉਣ ਵਾਲਾ ਮਸ਼ੀਨ ਦਾ ਉਹ ਡਰਾਇਰ ਆ, ਇੱਕ ਆਹ ਵੱਡੀ ਮਸ਼ੀਨ ਆ, ਇਹ ਇੱਥੋਂ ਅਸੀਂ ਤਿਆਰ ਕਰਵਾਈ ਆ ਲੁਧਿਆਣੇ ਤੋਂ। ਇਹ ਦੇਖੋ ਇੱਦਾਂ ਚੱਲਦੀ ਆ, ਇਹਦੇ 'ਚ ਨਾ ਮੋਟਰ ਲੱਗੀ ਹੋਈ ਆ ਜੀ, ਆ ਦੇਖੋ ਇਹ ਮੋਟਰ ਦੇ ਨਾਲ ਚੱਲਦੀ ਆ। ਅਤੇ ਜਿਹੜੇ ਵੱਡੇ ਭਾਰੇ ਕੱਪੜੇ ਆ ਜਿਵੇਂ ਕੰਬਲ ਆ ਜਾਂ ਕੋਈ ਹੋਰ ਇੱਦਾਂ ਦੀਆਂ ਚੀਜ਼ਾਂ ਵਾ, ਚਾਦਰਾਂ ਵਾ, ਇਹ ਇਹਦੇ 'ਚ ਧੋਤੀਆਂ ਜਾਂਦੀਆਂ ਵਾ ਜੀ ਵੱਡੀਆਂ। ਇਹ ਇੱਥੋਂ ਅਸੀਂ ਤਿਆਰ ਕਰਾ ਕੇ ਸਾਨੂੰ ਵੀਰ ਕੋਈ ਦੇ ਕੇ ਗਏ ਸੀਗੇ, ਇਹ ਮਸ਼ੀਨਾਂ ਰਾਹੀਂ ਇਹ ਸਾਰੇ ਕੱਪੜੇ ਹੁਣ ਜਿਹੜੇ ਅੱਜ ਸਵੇਰ ਦੇ ਬਦਲੇ ਆ, ਤੁਸੀਂ ਦੇਖ ਸਕਦੇ ਹੋ 200 ਮੈਂਬਰ ਦਾ ਇਸ਼ਨਾਨ ਹੋਇਆ, ਅਤੇ 200 ਦੇ 200 ਮੈਂਬਰ ਦੇ ਸਾਰੇ ਕੱਪੜੇ ਹੁਣ ਇੱਥੇ ਧੋਣ ਲਈ ਆ ਚੁੱਕੇ ਨੇ। ਅਤੇ ਇਹ ਵੀਰ ਦੀ ਡਿਊਟੀ ਆ ਸਾਰੀ, ਇਹਨੇ ਸਾਰਾ ਦਿਨ ਇਹ ਕੱਪੜਿਆਂ ਦੀ ਸੇਵਾ ਕਰਨੀ ਆ, ਸਾਰਾ ਦਿਨ ਕੱਪੜੇ ਧੋ ਧੋ ਕੇ ਸੁੱਕਣੇ ਪਾਈ ਜਾਣੇ ਆ ਬਾਹਰ। ਅਤੇ
कि साढ़े वीर हुण इनान करा के इन्होंने खुद इनान करके आप पाठ दे विच उत्थे सेवा च आ जाना ते कुछ वलंटियर इन्हां दी प्रशादे की सेवा उन्होंने प्रशादे वल नूं तुर पैना प्रशादे की सेवा वल नूं ते ऑलमोस्ट सारयां दे सिर आ जिहड़े हुण वाहे गए आ पग्गां भी तकरीबन बन्नियां चलियां ते आ देखो कोमल साडा हुण बाल रख रिहा इहदे हजे छोटियां छोटियां चूंडियां जिहियां हुंदियां सिर ते ये कहना मैं भी सिंह सजना कोमल सिंह है ना बनिया वीर जिहड़ा किसे टाइम बहुत माड़े हालात से आप ते अज बाई साडा साडे नाल सेवा करवाउंदा साडे नाल भी वध वलंटियर बन चुका है साडा ये सरदार केसर सिंह धालीवाल जी सत श्री अकाल देखते सारिआं नूं बहुत बहुत प्यार बाई कनियो बड़ा बड़ा प्यार तंदुरुस्ती देवे रब सोनू कमाई च छोटी बरकत पावे सानू तुसी देखते रहिए आउंदे रहो मिलते रहो प्यार रखो इत्थे है कि इहदे विच ही है सब कुछ दीपक हां ते होर कुछ नहीं है देखो रब किन्नियां खुशियां दिंदा खुशियां लै के देखो वाहेगुरू वाहेगुरू इह बाई ने बापू मेंटली अपसेट सी पिछले 6-7 सालां तो ते मेंटली अपसेट होण करके बापू कहिंदे कि सड़कां ते घूमदा सी बापू दे जिहड़े बेटे आ उह गलत रस्ते पै गए चिट्टा लाउण लग गए कुछ रिश्त भतीजियां ने नाल रल के बापू की जमीन भी बेचती पैसा भी सारा खा गए बापू उस टाइम मैंटली अपसैट सीगा बापू का घर तक भी यानी कि खा गए वह सारा घर का बागला मार लिया सिर्फ इन्ना छोटा जिहा बेड़ा रह गया जिहड़ा जिवें कह दईए सिर्फ जिते कमरा पिया होया वा सारा काम बापू सारी सारी उम्र बापू ने काम किया एक पुलिस चा एक फौज चा एक वैटनरी डाक्टर आ एक बिजली बोर्ड चा भरा अठ भरावां दा भरा बापू कीड़े पै गए एक 8-9 साल पिंड च सड़कां ते घूमदा रहा 6 महीने कीड़े पैण तो बाद भी सड़कां ते घूमदा रहा किसी ने साथ नहीं दिता हुण बापू दे वास्ते असीं एक इंसाफ दी शुरू करन लगे आ मुहिम भी जिहड़े बापू दे पैसे भतीजे नूं दित्ते सी उह भी चिट्टा ला के बापू दा चढ़ाई कर गया पर उहदे पैसे जिहड़े हैगे उहदे घरदिआं नूं मिल गए उहदे भरा नूं मिल गए दूजे नूं 26 लाख रुपया सी बापू 26 लाख ਸੀਗਾ ਤੁਸੀਂ ਸੋਚੋ ਵੀ ਬਾਪੂ ਮੈਂਟਲੀ ਅਪਸੈਟ ਸੀ ਦੂਜੇ ਇਹਦੇ ਬੇਟੇ ਨੂੰ ਚਿੱਟਾ ਲਵਾ ਕੇ ਬਸ ਪਾਈ ਰੱਖਦਾ ਸੀਗਾ ਤੇ ਇੱਕ ਬੇਟਾ ਬਾਪੂ ਦਾ ਬਾਹਰ ਸੀ ਉਹ ਵੀ ਬਾਹਰੋਂ ਪੈਸੇ ਭੇਜਦਾ ਰਹਿੰਦਾ ਸੀ ਉਹ ਵੀ ਖਾ ਗਏ ਤੇ ਜਿਹੜਾ 26 ਲੱਖ ਜ਼ਮੀਨ ਦਾ ਸੀ ਉਹ ਵੀ ਬਾਪੂ ਦਾ ਸਾਰਾ ਐਂ ਖਾ ਗਏ ਤੇ ਯਾਨੀ ਕਿ ਉਸ ਟਾਈਮ ਬਾਪੂ ਮੈਂਟਲੀ ਠੀਕ ਨਹੀਂ ਸੀਗਾ ਮੈਂ ਪੈਸੇ ਨਾਲ ਨਹੀਂ ਪਿਆਰ ਕਰਦਾ ਬਿਲਕੁਲ ਮੈਂ ਰੱਬ ਨਾਲ ਪਿਆਰ ਕਰਦਾ ਜਿਹੜੇ ਭੈਣ ਭਾਈਆਂ ਨਾਲ ਪਿਆਰ ਕਰਦੇ ਆ ਜਿਹੜੇ ਸਾਡੇ ਨਾਲ ਮਿਲਦੇ ਜੁਲਦੇ ਆ बापू का हुण एक बेटा तो चढ़ाई कर गया चिट्टे दे विच एक रह गया बापू कहिंदा वी मैं उहदे वास्ते कुछ करना चाहुंदा वी उह कुछ कर लवे ਇਹ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਆ ਜੀ ਵੀ ਜਿਹੜੇ ਬੰਦਿਆਂ ਕੋਲੇ ਪੈਸੇ ਚੌਂਕੀਮਾਨ ਪਿੰਡ ਆ ਬਾਪੂ ਦਾ ਉਹ ਬਾਪੂ ਦਾ ਭਤੀਜਾ ਵਾ ਉਹ ਵੀ ਬਾਹਰੋਂ ਆਇਆ ਹੋਇਆ ਵਾ ਹੁਣ ਤੇ ਸਾਡੀ ਕੋਸ਼ਿਸ਼ ਆ ਵੀ ਉੱਥੇ ਉਹਨਾਂ ਨਾਲ ਗੱਲ ਕਰਕੇ ਬਾਪੂ ਨੂੰ ਇਨਸਾਫ ਦਵਾਇਆ ਜਾਵੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਿਓ ਵੀ ਬਾਪੂ ਕੇਸਰ ਸਿੰਘ ਨੂੰ ਅਸੀਂ ਇਨਸਾਫ ਦਵਾ ਸਕੀਏ ਇਹਨਾਂ ਦੇ ਬਣਦੀ ਜਿਹੜੀ ਪੈਸੇ ਆ ਉਹ ਦਵਾ ਕੇ ਇਹਦਾ ਬੇਟਾ ਜਿਹੜਾ ਹੈਗਾ ਉਹਨੂੰ ਉਹਦੇ ਪੈਰਾਂ ਸਿਰ ਖੜਾ ਕਰ ਸਕੀਏ ਅੱਜ ਉਹ ਬੇਘਰ ਹੋਇਆ ਬੈਠਾ ਅੱਜ ਘਰ 'ਚ ਕੌਲੀ ਭਾਂਡਾ ਚਮਚਾ ਕੁਛ ਨਹੀਂ ਹੈਗਾ ਬਸ ਵਾਹਿਗੁਰੂ ਅੱਗੇ ਜ਼ਰੂਰ ਅਰਦਾਸ ਕਰਿਓ ਸਰਦਾਰ ਕੇਸਰ ਸਿੰਘ ਧਾਲੀਵਾਲ ਆਪਣੇ ਬੇਟੇ ਨੂੰ ਪੈਰਾਂ ਸਿਰ ਕਰ ਸਕੇ ਹੁਣ ਬਾਪੂ ਬਿਲਕੁਲ ਠੀਕ ਨੇ ਤੰਦਰੁਸਤ ਨੇ ਹਾਂਜੀ ਹੁਣ ਪਾਠ ਚੱਲੇ ਬਾਪੂ कपड़ा पाउंदे आ किवें नहाउंदे धोंदे आ ऐन वधिया रहिंदे आ चलो धन्नवाद सड़कां ते रोंदे सी ना कोई पहुंचता जी ना गंदा जी कोई इत्थे चलो समझ आ जाए बापू सारा अरदास करते है ना चलो पहुंचो बापू गुरु घर ये दीपक है जी
ਤੇ ਇਹ ਦੀਪਕ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਸੀਗੀ। ਇਹ ਦੀਪਕ ਦਾ ਜੀ ਪਰਿਵਾਰ ਲੱਭ ਗਿਆ, ਗੁਲਾਮ ਬਣਾ ਕੇ ਰੱਖਿਆ ਹੋਇਆ ਸੀ ਵੀਰ, ਸਾਡੇ ਕੋਲੇ ਵੀਰ ਛੱਡ ਕੇ ਗਏ ਸੀਗੇ ਇਹਨੂੰ। ਦੀਪਕ ਕਿਹੜਾ ਪਿੰਡ ਸੀ ਤੇਰਾ? ਕੰਨਾਪੁਰ। ਤੇਰੇ ਪਿਤਾ ਜੀ ਦਾ ਨਾਂ ਕੀ ਆ? ਸ਼ਾਮ ਸਿੰਘ। ਮਾਤਾ ਜੀ ਦਾ ਨਾਮ? ਮਾਇਆ। ਇਹਨੇ ਐਡਰੈਸ ਵੀ ਦੱਸਿਆ ਸੀ ਆਪਣਾ, ਕੰਨਾਪੁਰ ਤੋਂ। ਕਿੱਥੇ? ਝਾਰਖੰਡ। ਕਿੱਥੇ? ਕਹਾਂ, ਕਿਹੜੀ ਸਟੇਟ ਆ? ਇੰਦੌਰ ਤੋਂ। ਸੋਰੀ ਚਾਚਾ, ਐਮ ਪੀ ਆ, ਮੱਧ ਪ੍ਰਦੇਸ਼। ਅਤੇ ਉੱਥੋਂ ਹੁਣ ਇਹਦਾ ਪਰਿਵਾਰ ਲੱਭ ਗਿਆ ਜੀ। ਕੱਲ੍ਹ ਸਾਡੀ ਗੱਲ ਹੋ ਗਈ ਉੱਥੇ ਪੁਲਿਸ ਨਾਲ, ਉਹਨੇ ਇਹਦੇ ਰਿਸ਼ਤੇਦਾਰ ਬੁਲਾਏ ਸੀ ਥਾਣੇ, ਅਤੇ ਉਹਨਾਂ ਨੇ ਦੇਖ ਲਿਆ, ਇਹਨੂੰ ਪਛਾਣ ਲਿਆ ਵੀ ਸਾਡਾ ਹੀ ਪੁੱਤ ਆ ਇਹ। ਅਤੇ ਵਾਹਿਗੁਰੂ ਅੱਗੇ ਅਰਦਾਸ ਕਰਿਓ ਵੀ ਛੇਤੀ ਆਪਣੇ ਪਰਿਵਾਰ 'ਚ ਜਾ ਕੇ ਆਪਣੇ ਪਰਿਵਾਰ ਦੇ ਨਾਲ ਆਪਣੀਆਂ ਉਹ ਖੁਸ਼ੀਆਂ ਸਾਂਝੀਆਂ ਕਰ ਸਕੇ, ਅਤੇ ਜਿਹੜੀਆਂ ਹਰ ਇੱਕ ਬੰਦਾ ਹੱਕ ਮੰਨਦਾ ਆਪਣੇ ਪਰਿਵਾਰ 'ਚ ਰਹਿਣ ਦੀ, ਜਿਵੇਂ ਹਰੇਕ ਬੰਦਾ ਚਾਹੁੰਦਾ ਮੈਂ ਆਪਣਿਆਂ 'ਚ ਰਹਾਂ, ਅਤੇ ਇਹ ਵੀ ਆਪਣਿਆਂ 'ਚ ਰਹੇ ਜਾ ਕੇ, ਹੈ ਨਾ। ਅਤੇ ਜ਼ਰੂਰ ਸਾਰੇ ਜਾਣੇ ਇਹ ਵੀਰ ਦੀ ਜ਼ਿੰਦਗੀ ਵਾਸਤੇ ਅਰਦਾਸ ਕਰਿਓ। ਗੁੱਜਰਾਂ ਨੇ ਗੁਲਾਮ ਬਣਾ ਕੇ ਰੱਖਿਆ ਸੀ ਕਈ ਸਾਲਾਂ ਤੋਂ, ਕੁੱਟ ਕੁੱਟ ਕੇ ਕੰਮ ਕਰਾਉਂਦੇ ਸੀ ਵਿਚਾਰਾ। ਇਹਦੀ ਆਵਾਜ਼ ਆ ਜਿਹੜੀ ਬਹੁਤ ਬਰੀਕ ਆ, ਜਿਵੇਂ ਲੇਡੀਜ਼ ਦੀ ਆਵਾਜ਼ ਹੁੰਦੀ ਆ, ਸਮਝ ਵੀ ਨਹੀਂ ਸੀ ਆਉਂਦੀ ਸਾਨੂੰ ਵੀ ਕਹਿੰਦਾ ਕੀ ਆ। ਹੌਲੀ ਹੌਲੀ ਸਾਨੂੰ ਇਹਦਾ ਐਡਰੈਸ ਸਮਝ ਆਇਆ, ਅਤੇ ਹੁਣ ਇਹਦਾ ਆਪਦੇ ਘਰ ਚੱਲਿਆ। ਇਹ ਥੋੜ੍ਹੇ ਦਿਨਾਂ ਦੇ ਵਿੱਚ ਪੁਲਿਸ ਨਾਲ ਆਊਗੀ, ਲੈ ਕੇ ਜਾਊਗੀ ਇਹਨੂੰ ਇੰਦੌਰ ਤੋਂ। ਇੰਦੌਰ ਦੇ ਵਿੱਚ ਅਸੀਂ ਹੁਣ ਤੱਕ 5-6 ਮੈਂਬਰ ਇੰਦੌਰ ਸ਼ਹਿਰ 'ਚ ਪਹੁੰਚਦੇ ਕਰ ਸਕੇ ਹਾਂ। ਇੰਦੌਰ ਦੇ ਬੰਦੇ ਪਤਾ ਨਹੀਂ ਕਿਉਂ ਇੰਨੇ ਜ਼ਿਆਦਾ ਗੁੰਮ ਰਹੇ ਨੇ ਜਾਂ ਸਮਗਲ ਹੁੰਦੇ ਨੇ ਕੀ ਆ। ਇੰਦੌਰ ਤੋਂ ਬਹੁਤ ਬੰਦਿਆਂ ਦੇ ਇੱਦਾਂ ਦੇਖੀਦਾ ਰੁਲਦਿਆਂ ਨੂੰ ਸੜਕਾਂ 'ਤੇ। ਅਤੇ ਇਹ ਸਾਡੀ ਅੱਜ ਦੀ ਜਿਹੜੀ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਦਿੱਤੀ ਆ ਅਸੀਂ, ਇਹ ਆ। ਅਤੇ ਹੁਣ ਸਾਡੀਆਂ ਭੈਣਾਂ ਵੀ ਤਿਆਰ ਨੇ, ਸਾਰਿਆਂ ਨੇ ਆਪਣੇ ਇਸ਼ਨਾਨ ਵਗੈਰਾ ਕਰ ਲਏ ਨੇ। ਕਮਲਜੀਤ ਕੁੜੇ, ਕਮਲ ਸਾਸੀ, ਪ੍ਰਸ਼ਾਦਾ ਤਿਆਰ ਲੱਗੇ ਨਹੀਂ ਉਹ ਤਾਂ ਲਾਉਣ ਲੱਗ ਗਏ। ਅੱਛਾ, ਬੋਲੀ ਭੈਣੇ ਸਤਿ ਸ਼੍ਰੀ ਅਕਾਲ। ਸਾਰੇ ਇੱਧਰ ਅੰਦਰ ਸਾਰੇ ਤਿਆਰ ਨੇ, ਦੱਸੂਗਾ ਮੈਂ ਤੈਨੂੰ। ਅਮਨ ਆ ਜਾਈਏ, ਕੀ ਕਹਿੰਦੇ? ਇੰਦਰ ਵੀ ਸਾਰਿਆਂ ਨੂੰ ਇਸ਼ਨਾਨ ਕਰਾ ਕੇ ਸਾਡੀਆਂ ਭੈਣਾਂ ਤਿਆਰ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਭਾਈ, ਕੁੜੀ ਤਕੜੀ ਹੈ ਕਮਲ, ਇਹ ਸਾਡੇ ਰਿਹਾਨਾ ਭੈਣ ਆ। ਸਲਾਮ ਵਾਲੇਕਮ। ਇਹ ਭੈਣ ਦੀ ਇੱਕ ਬਾਂਹ ਕੀੜਿਆਂ ਨੇ ਖਾ ਲਈ ਸੀ ਪੂਰੀ, ਅਤੇ ਮੈਂਟਲੀ ਵੀ ਠੀਕ ਨਹੀਂ ਸੀ ਭੈਣ। ਮਾਤਾ ਤੇਜ ਕੌਰ ਜੀ, ਇਹ ਰਚਨਾ ਸਾਡੀ, ਇਹਦੇ ਸਿਰ ਵਾਹਿਆ ਜਾ ਰਿਹਾ ਵਾ। ਅਤੇ ਬਾਕੀ ਸਾਰਿਆਂ ਨੂੰ ਤਿਆਰ ਕਰਕੇ ਉੱਧਰ ਨਾਲ ਦੀ ਨਾਲ ਗੁਰੂ ਘਰ ਦੇ ਵਿੱਚ ਪਹੁੰਚਦਾ ਕੀਤਾ ਜਾ ਰਿਹਾ, ਅਤੇ ਨਾਲ ਦੀ ਨਾਲ ਜਿਨ੍ਹਾਂ ਨੇ ਭੈਣਾਂ ਨੇ ਸੇਵਾ 'ਤੇ ਲੱਗਣਾ ਉਹ ਪ੍ਰਸ਼ਾਦੇ ਦੀ ਸੇਵਾ ਕਰਨ ਲੱਗ ਜਾਂਦੇ ਨੇ। ਆ ਵਾਹਿਗੁਰੂ ਦਾ ਜਾਪ ਤੁਸੀਂ ਸੁਣ ਸਕਦੇ ਹੋ, ਅੰਦਰ ਚੱਲ ਪਿਆ ਵਾ। ਅਤੇ ਇਹ ਦਵਾਈਆਂ, ਗੁਰਪ੍ਰੀਤ, ਗੁਰਪ੍ਰੀਤ ਦਵਾਈਆਂ ਦੇ ਰਹੇ, ਕਿਹਦੀ ਦਵਾਈ ਆ? ਬੰਟੀ ਮਾਨ ਦੀ ਦਵਾਈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜੋਰ ਦੇ ਬੋਲੇ ਕਰੋ, ਗਲਾ ਸਾਫ ਹੁੰਦਾ ਹੈ, ਵਾਤਾਵਰਨ ਸਾਫ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਅਨੋਨ ਜੀ, ਇਹਨਾਂ ਦਾ ਘਰ ਲੱਭਣਾ, ਪਲੀਜ਼ ਦੇਖਿਓ ਜੀ ਇਹਨਾਂ ਨੂੰ ਕੋਈ ਪਹਿਚਾਣਦਾ ਤਾਂ ਇਹਨਾਂ ਦਾ ਪਰਿਵਾਰ ਲੱਭ ਸਕੇ। ਹੁਣ ਸਾਉਣ ਦਾ ਮਹੀਨਾ ਚੱਲਦਾ ਵਾ, ਅਤੇ ਅਸੀਂ ਸਾਰਿਆਂ ਨੂੰ ਸਾਡੇ ਮਾਤਾ ਜੀ ਨੇ ਪਵਨ ਮਾਤਾ ਸਾਰਿਆਂ ਵਾਸਤੇ ਚੂੜੀਆਂ, ਸਾਰੇ ਜਣੇ ਰਿਹਾਨਾ ਭੈਣ ਹੋਣੀ ਕਹਿੰਦੇ ਅਸੀਂ ਚੂੜੀਆਂ ਪਾਉਣੀਆਂ ਵਾ, ਸਾਉਣ ਦੀਆਂ ਤੀਆਂ ਲੱਗਦੀਆਂ, ਅਤੇ ਸਾਰਿਆਂ ਨੇ ਸਾਡੀ ਆਸ਼ੂ ਆ ਭੈਣ।
ਇਹ ਬੇਬੇ ਸਾਡੇ ਸ਼ਿਮਲਾ ਦੇਵੀ ਇਹ ਹੁਣ ਸਾਰੇ ਪਾਠ ਦੇ ਵਿੱਚ ਆ ਚੁੱਕੇ ਨੇ ਜੀ ਤੇ ਜਾਪ ਸ਼ੁਰੂ ਹੋ ਗਿਆ ਵਾ ਤੇ ਇੱਧਰ ਹੁਣ ਪ੍ਰਸ਼ਾਦੇ ਦੀ ਸੇਵਾ ਤੁਹਾਨੂੰ ਦਿਖਾਉਣੀ ਆ ਸਾਡੀਆਂ ਭੈਣਾਂ ਕਿੱਦਾਂ ਪ੍ਰਸ਼ਾਦੇ ਦੀ ਸੇਵਾ ਕਰਦੇ ਨੇ ਸਾਰੇ ਇਹ ਸਾਡਾ ਬਲਜਿੰਦਰ ਸਿੰਘ ਜਾ ਰਿਹਾ ਇਹ ਸਾਡੀ ਛੋਟੀ ਜਿਹੀ ਭੈਣ ਹੈ ਕਮਲਜੀਤ ਇਹਦੀ ਸਿਸਟਰ ਵੀ ਇੱਕ ਨਾਲ ਉਹ ਮੈਂਟਲੀ ਸਿੱਕ ਆ 100% ਇਹ ਦੋਨੋਂ ਭੈਣਾਂ ਹੀ ਘਰ 'ਚ ਰਹਿੰਦੀਆਂ ਸੀਗੀਆਂ ਇਕੱਲੀਆਂ ਹੀ ਮਾਂ ਬਾਪ ਦੋਨੋਂ ਚੜ੍ਹਾਈ ਕਰ ਚੁੱਕੇ ਸੀਗੇ ਅਤੇ ਇਹ ਪ੍ਰਸ਼ਾਦੇ ਦੀ ਨੂੰ ਭੋਗ ਲਵਾਇਆ ਜਾਂਦਾ ਜੀ ਹੁਣ ਪ੍ਰਸ਼ਾਦਾ ਵਾ ਜਿਹੜਾ ਗੁਰੂ ਘਰ ਚੱਲਿਆ ਸਿੰਘ ਲੈ ਕੇ ਸਾਡਾ ਇਹ ਵੀਰ ਤੁਸੀਂ ਦੇਖਿਆ ਬਹੁਤ ਮਾੜੇ ਹਾਲਾਤ ਦੇ ਵਿੱਚ ਸਾਨੂੰ ਅੰਮ੍ਰਿਤਸਰ ਸਾਹਿਬ ਤੋਂ ਰੇਲਵੇ ਸਟੇਸ਼ਨ ਤੋਂ ਮਿਲਿਆ ਸੀਗਾ ਅਤੇ ਭੋਗ ਲਵਾ ਕੇ ਫਿਰ ਪ੍ਰਸ਼ਾਦਾ ਸਾਰਿਆਂ ਨੂੰ ਅਸੀਂ ਛਕਾਉਂਦੇ ਹਾਂ ਤਾਂ ਦੇਖੋ ਹੁਣ ਪ੍ਰਸ਼ਾਦਾ ਤਿਆਰ ਹੋਣ ਲੱਗ ਗਿਆ ਸਾਡਾ ਜਿਹੜੇ ਉਹ ਸਾਰੇ ਰਲ ਕੇ ਨਾਲ ਸਾਡੇ ਮਾਤਾ ਜੀ ਹੁਣੀ ਸਾਰੇ ਲੱਗ ਜਾਂਦੇ ਨੇ ਸਾਹਮਣੇ ਨੀਤੂ ਭੈਣ ਬੈਠੇ ਨੇ ਸਾਡੇ ਅਤੇ ਜਿਹੜੇ ਬਹੁਤ ਮਾੜੇ ਹਾਲਾਤ ਦੇ ਵਿੱਚ ਸਾਨੂੰ ਮਿਲੇ ਸੀਗੇ ਹੁਣ ਬਿਲਕੁਲ ਠੀਕ ਆ ਉਹਨਾਂ ਦਾ ਪਰਿਵਾਰ ਵੀ ਲੱਭ ਗਿਆ ਉਹਨਾਂ ਦੇ ਹਸਬੈਂਡ ਆ ਨਾਲ ਬੈਠੇ ਜਿਹੜੇ ਇਹ ਦੋਨੋਂ ਹਸਬੈਂਡ ਵਾਈਫ ਹੁਣ ਇੱਥੇ ਰਹਿ ਕੇ ਸਾਡੇ ਕੋਲ ਸੇਵਾ ਕਰਾਉਂਦੇ ਨੇ ਅਤੇ ਬਾਕੀ ਸਾਡੇ ਮਾਤਾ ਜੀ ਹੁਣੀ ਨੇ ਸਾਰੇ ਅਤੇ ਸਾਡੇ ਸਾਰੇ ਮੈਂਬਰ ਰਲ ਕੇ ਪ੍ਰਸ਼ਾਦੇ ਦੀ ਸੇਵਾ 'ਚ ਕਨੈਕਸ਼ਨ ਕੱਟਿਆ ਜਾਂਦਾ ਇੱਥੇ ਆ ਕੇ ਅਤੇ ਇਹ ਹੁਣ ਪ੍ਰਸ਼ਾਦਾ ਤਿਆਰ ਹੋ ਰਿਹਾ ਜੀ ਅਤੇ ਸਬਜ਼ੀਆਂ ਵਗੈਰਾ ਤਿਆਰ ਹੋ ਚੁੱਕੀਆਂ ਰਾਇਤਾ ਵਗੈਰਾ ਸਾਰਾ ਕੁਛ ਅਤੇ ਹੁਣ ਤੁਹਾਨੂੰ ਅਸੀਂ ਇੱਕ ਬਾਹਰ ਚੱਕਰ ਲਵਾ ਕੇ ਲੈ ਕੇ ਆਉਣਾ ਜਿਹੜੇ ਸਾਡੇ ਮਰੀਜ਼ ਹਸਪਤਾਲ ਤੋਂ ਛੁੱਟੀ ਹੋ ਕੇ ਆਉਂਦੇ ਨੇ ਉਹਨਾਂ ਨੂੰ ਅਸੀਂ ਬਾਹਰ ਕਿੱਦਾਂ ਰੱਖਦੇ ਹਾਂ ਮਾਤਾ ਸੁਰਜੀਤ ਕੌਰ ਜੀ ਹੁਣੀ ਉੱਥੇ ਬਾਹਰ ਹੀ ਨੇ ਅਤੇ ਕੇਵਲ ਰਾਮ ਦਾ ਪਰਿਵਾਰ ਆ ਜਿਹੜਾ ਉਹ ਵੀ ਬਾਹਰ ਆ ਬਾਪੂ ਜੀ ਇੱਕ ਜਿਹਨਾਂ ਨੇ ਬਾਥਰੂਮ ਵਾਲੀ ਜਗ੍ਹਾ 'ਤੇ ਕੀੜੇ ਪਏ ਸੀ ਜਿਹੜਾ ਖੁਸ ਰਣਧੀਰ ਤੋਂ ਲੈ ਕੇ ਆਉਂਦਾ ਸੀ ਉਹ ਵੀ ਬਾਪੂ ਬਾਹਰ ਆ ਕੋਮਲ ਗੁਰਦੁਆਰਾ ਸਾਹਿਬ ਚੱਲਿਆ ਸਾਡਾ ਅਤੇ ਇਹ ਬਰਗਤ ਦਾ ਪੇੜ ਕਹਿੰਦੇ ਬੋੜ ਦਾ ਇਹ ਕੱਢੀ ਉਹ ਵਿੱਚੋਂ ਪਲੇਟ ਜੀ ਇੱਧਰ ਕਰੀ ਇਹ ਗੋਰਾ ਅੰਗਰੇਜ਼ ਸਾਡਾ ਵੀਰ ਚੜ੍ਹਾਈ ਕਰ ਗਿਆ ਸਾਨੂੰ ਛੱਡ ਕੇ ਚਲਿਆ ਗਿਆ ਸੀ ਜਿਹਦੇ ਮੂੰਹ ਦੇ ਵਿੱਚ ਕੈਂਸਰ ਸੀ ਵੀਰ ਦੇ ਅਤੇ ਬਸ ਐਂ ਖਿੱਚ ਕੇ ਕਰਦੇ ਗੋਰੇ ਅੰਗਰੇਜ਼ ਦੀ ਯਾਦ ਦੇ ਵਿੱਚ ਅਸੀਂ ਇਹ ਇੱਕ ਬੂਟਾ ਲਾਇਆ ਤਰਵੈਣੀ ਥੱਲੇ ਨਿੰਮ ਆ ਇਹਦੇ ਵਿੱਚ ਨਾਲੇ ਅਤੇ ਨਾਲ ਇਹਦੇ ਵਿੱਚ ਪਿੱਪਲ ਦਾ ਬੂਟਾ ਵਾ ਅਤੇ ਨਾਲੇ ਇਹ ਬੋੜ ਦਾ ਬੂਟਾ ਵਾ ਅਤੇ ਇਹ ਬਿਲਕੁਲ ਸੈਂਟਰ 'ਚ ਅਸੀਂ ਲਾਇਆ ਘਰ ਦੇ ਤਾਂ ਜੋ ਅਸੀਂ ਉਸ ਵੀਰ ਨੂੰ ਯਾਦ ਰੱਖ ਸਕੀਏ ਪਤਾ ਨਹੀਂ ਉਹ ਕਿਹੜੀ ਕੰਟਰੀ ਤੋਂ ਆਇਆ ਸੀਗਾ ਕਿਵੇਂ ਸਾਡੇ ਇੰਡੀਆ ਦੇ ਵਿੱਚ ਫਸ ਗਿਆ ਵਿਚਾਰਾ ਕਿੱਦਾਂ ਉਹਦੇ ਮੂੰਹ 'ਚ ਕੀੜੇ ਪੈ ਗਏ ਕਿੱਦਾਂ ਉਹਨੇ ਜ਼ਿੰਦਗੀ ਕੱਟੀ ਇੱਥੇ ਸਾਰਾ ਕੁਛ ਯਾਦ ਰੱਖਣ ਦੀ ਖਾਤਰ ਅਸੀਂ ਉਹ ਤੋਂ ਵੀਰ ਤੋਂ ਇੱਕ ਬੂਟਾ ਲਵਾਇਆ ਸੀ ਅਤੇ ਹੁਣ ਵੀ ਅਸੀਂ ਬੂਟਿਆਂ ਦੀ ਸੇਵਾ ਸ਼ੁਰੂ ਕੀਤੀ ਹੈ ਸਾਰੇ ਮੈਂਬਰਾਂ ਤੋਂ ਅਸੀਂ ਇੱਕ ਇੱਕ ਪੌਦਾ ਅੰਬ ਦੇ ਬੂਟੇ ਲਵਾ ਰਹੇ ਹਾਂ ਬਾਹਰ ਸੜਕ 'ਤੇ ਅਤੇ ਇਹ ਸਾਡਾ ਸੁਪਨਿਆਂ ਦਾ ਹਸਪਤਾਲ ਆ ਜੀ ਅਤੇ ਇੱਥੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਇੱਕ ਸੁਪਨਿਆਂ ਦਾ ਹੋਸਪਿਟਲ ਬਣ ਜਾਵੇ ਉਹ ਲਿਖਿਆ ਵੀ ਹੋਇਆ ਸਾਡੇ ਸੁਪਨਿਆਂ ਦਾ ਹੋਸਪਿਟਲ ਅਤੇ ਸੱਚੇ ਪਾਤਸ਼ਾਹ ਇਹਨੂੰ ਜਲਦੀ ਪੂਰਾ ਕਰਨਗੇ ਇਸ ਸਾਡੀ ਸੋਚ ਨੂੰ ਸੇਵਾ ਨੂੰ ਸਾਡਾ ਲਿਆ ਹੋਇਆ ਸੁਪਨਾ ਵਾ ਜਿਹੜਾ ਕਿਉਂਕਿ ਸਾਡਾ ਸੁਪਨਿਆਂ ਦਾ ਘਰ ਬਣਾਉਣ ਦਾ ਇੱਕ ਸੁਪਨਾ ਸੀ ਉਹ ਤਾਂ ਵਾਹਿਗੁਰੂ ਜੀ ਨੇ ਪੂਰਾ ਕਰਤਾ ਹੁਣ ਸਾਡਾ ਇੱਕ ਸੁਪਨਿਆਂ ਦਾ ਹਸਪਤਾਲ ਬਣਾਉਣ ਦਾ ਸੁਪਨਾ ਵਾ ਅਤੇ ਉਹ ਵੀ ਸੱਚੇ ਪਾਤਸ਼ਾਹ ਪੂਰਾ ਕਰਨਗੇ ਜਿੱਥੇ ਲੋੜਵੰਦਾਂ ਦਾ ਇਲਾਜ ਆ ਜਿਹੜਾ ਉਹ ਕਰਵਾਇਆ ਜਾਊਗਾ ਉਹ ਕਾਕਾ ਜੀ ਮੈਂ ਤੈਨੂੰ ਕੀ ਕਿਹਾ ਸੀਗਾ ਇੱਥੇ ਅੰਦਰ ਆ ਕੇ ਨਹੀਂ ਪੁੱਤ ਫਿਰ ਜੱਫੀਆਂ ਪਾਉਣੀਆਂ ਫਿਰ ਉਹੀ ਕੰਮ ਫਿਰ ਬਾਹਰ ਰਹਿਣ ਦਾ ਕੀ ਫਾਇਦਾ ਤੇਰਾ ਮਾਰੀ ਨਾ ਦੇ ਦਿਓ ਪਿਆਰ ਤਾਂ ਪਿਆਰ ਹੀ ਆ ਤੇਰੇ ਵਾਸਤੇ ਗੱਲ ਫਿਰ ਆਪਾਂ ਪੁੱਤ ਖਿਆਲ ਰੱਖਣਾ ਜ਼ਿੰਮੇਵਾਰੀ ਨਾ ਅੱਛਾ ਹਾਂ ਇਹ ਵੀਰ ਸਾਡੇ ਟੀਮ ਦੇ ਮੈਂਬਰ ਇਹਨਾਂ ਦੀ ਡਿਊਟੀ ਬਾਹਰ ਆ ਜਿੱਥੇ ਜਿਹੜੇ ਮਰੀਜ਼ਾਂ ਨੂੰ ਅਸੀਂ ਹਸਪਤਾਲ ਤੋਂ ਲਿਆ ਕੇ ਰੱਖਦੇ ਹਾਂ ਅਤੇ ਇਹਨਾਂ ਨੂੰ ਉੱਥੇ ਇਹਨਾਂ ਨੇ ਪ੍ਰਸ਼ਾਦਾ ਤਿਆਰ ਕਰਾ ਕੇ ਲੈ ਕੇ ਜਾਣਾ ਚਾਹ ਸਭ ਜੋ ਵੀ ਚੀਜ਼ ਚਾਹੀਦੀ ਹੈ ਜੂਸ ਫਰੂਟ ਉਹ ਸਾਰਾ ਫਿਰ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਇਹ ਘੱਟ ਤੋਂ ਘੱਟ ਦੂਜੇ ਮੈਂਬਰਾਂ ਦੀ ਜਿਹੜੀ ਹੈਗੀ ਆ ਉਹ ਉਹਨਾਂ ਦੀ ਜਲਦ ਦੇ ਵਿੱਚ ਆਉਣ ਉਹਨਾਂ ਨੂੰ ਤੋਂ ਥੋੜ੍ਹਾ ਦੂਰ ਰਹਿਣ ਕਿਉਂਕਿ ਪ੍ਰਕੋਸ਼ਨ ਹੀ ਇਲਾਜ ਆ ਬਾਈ ਜੀ ਸਾਰਿਆਂ ਨੂੰ ਤੁਹਾਨੂੰ ਪਤਾ ਵਾ ਇੱਧਰ ਸਾਡੇ ਗਾਵਾਂ ਰੱਖੀਆਂ ਹੋਈਆਂ
दुध का इंतजाम करने के लिए। तो ये मेन गेट आ जी, जिहड़ा गेट बंद किया हुआ साढ़े सुपन के घर का। हाँ भी किवें हो, ये दोनों माँ पुत ने, इन्हां दी मम्मी भी चल फिर नहीं सकती बेचारी डिसेबल्ड आ। तो ये वीर आप जस्सी तुसी देखो, ये पतंग डाउंदा डाउंदा कोठे चों डिग पिया सी, गरीबी करके इलाज नहीं करा होया, सिर ते सट लग गई सी। तो प्यो खुद मंजे ते पिया सी, माँ भी दरंग होया होया सी। तो आप जो देखो की हाल हो गया, सिर च पानी भर गया, तो हुण ऑपरेशन होना वा सिर दा। इहदे फादर साहब केवल राम वह भी हस्पताल दाखिल ने, उन्हां दी लत्त च कीड़े पए होए सीगे। घर के चार मैंबर आ, चारों के विचों तीन तो डिसेबल्ड आ, एक तो इन्हां दी मम्मी आ, यह भी दरंग हो चुके हैं उन्होंने तीन चार बार। एक जस्सी आ, इहदा तुसीं आ हालात देख ही सकते हो की होया होया। एक केवल राम आ, उहदे आपदी दोनों लत्तां टुट्टियां होईयां, कीड़े पए होए इक लत्त च। एक ही बेटा सी इन्हां दा जिहड़ा इन्हां नूं सांभदा सी, छोटा भरा जस्सी, इत्थों जस्सी तों छोटा वा जिहड़ा, ते उह भी बेचारा हुण होस्पिटल अपने डैडी दे कोले। ते इदां दे हालात हो जांदे जी कई वारी, गरीबी इहनूं कहिंदे गरीबी, मजबूरी। लै जा भीरे, ते इधर साडे माता सरजीत कौर जी ने, जिन्हां नूं असीं होस्पिटल तों छुट्टी करवाउण तों बाद इत्थे ही रख्या होया वा लागे तों। ये 24 घंटे माता सरजीत कौर जी की सेवा दे विच लगे हुए ने। थोड़ा बैड ऐनू करते हैं, घुमा रहे उधर पिछों, इधरों खिच दो पिछों पैन वाले पास, इधर नू पैन वाले पास मीना, इधर नैक कनैक्शन कटा जाता जो मैं अंदर आना। बस बस, माता सर जी, माता जी सत श्री अकाल जी, ठीक ठाक हो मां? चलो वाहेगुरु कृपा करन सच्चे पातशाह। ये दो मैंबर साडे मीना भैन ते साडा वलंटियर है जी, माता जी की सेवा दे विच ने, इत्थे रहना माता दे कोले, माता नूं प्रसादा छकाउणा, जूस पिआउणा, फ्रूट छकाउणा, हर तरह। तो सच्चे पातशाह दी मेहर नाल हुण माता सरजीत कौर जी भी पहलां नालों बहुत ठीक ने। तो अरदास करियो माता सरजीत कौर जी ठीक हो जाण, इन्हां दे परिवार नूं भी वाहेगुरु समत बख्शण, तां जो माता जी नूं मिल के जाण। तो इत्थे भी असीं इक वार्ड बनाया होया, क्योंकि मजबूरी नूं बनाउणा पिया सानूं इह शैड दे थले, क्योंकि करोना करके। ये माता जी ने, जंगीर कौर जी, जिन्हां दे कैंसर की शिकायत आ फूड पाइप 'च, इन्हां दे भी कीमोथरैपियां लगदियां, हर रोज़ वांगू होस्पिटल जाना पैंदा वा। माता जी के दो बेटे से जोड़े सिंगड़ा ना बन के रखे हुए थे घर के, वो ठीक होए तो हूँ माता मंजे पर पै गए बेचारे। इदा ही बापू दर्शन सिंह जी, बापू सत श्री अकाल, बापू जी की नाम थोड़ा, गोद की है बापू? उपल, दर्शन सिंह उपल। बापू के भतीजे का एक दिन फोन आया, सानू लुधियाने रेंदे आ जी, तो वह बई का दोबारा फोन नहीं आया, नंबर सातों भी मिस हो गया। बई बेनती है यार जे फोन करो, बापू हूँ ठीक आ, होस्पिटल तो छुट्टी मिल गई आ, तो तंदुरुस्त ने बापू हूँ। तो वाहगुरु अगे अरदास करते हैं अभी भी बापू तंदुरुस्त ही रहन। बई मिल जाओ, असं ये नहीं कहते बापू नूं लैके जाओ, आके मिल जाओ, आके बापू नूं। पढ़िया लिखा बंदा सड़कों पर किस तरीके रुलदा जी, तुसीं देखिया उस दिन भी। तो सिकंदर आ जी, ये वीर भी डायलिसिस करवाउण जांदा, हर तीए दिन डायलिसिस करवाउण लई इहनूं होस्पिटल जाना पैंदा, इस करके इहनूं भी असीं अलग तों ही रखिया होया। इहदी भी इक लत्त वीर दी कट्टी होई आ शूगर दे कारण, ते लत्त ते खराब हो गई सी बिल्कुल ही, ते गुरदे भी दोन्ने डैमेज हो गए वीर दे, हुण इहदियां डायलिसिसां हुंदियां। ते असीं अरदास करदे आं वाहिगुरू अगे इस वीर दा भी कोई हल निकले, कोई बीमारी इहदा कोई डायलिसिस हुण हट जावे, ते इहनूं कोई किडनी डोनेट कर देवे, क्योंकि इहदे परिवार 'च तां कोई गुरदा देण वाला भी है नहीं बेचारे दे। तो जे कोई गुरदा दे सकता तो प्लीज़ साडी हत्थ बन्न के बेनती आ, सिकंदर की इस तकलीफ नूं समझो, इस दुख नूं समझो, तो जरूर मदद करो सिकंदर दी वीर दी, नौजवान वीर आ हजे। तो इदां ही बापू जी पए ने साढ़े, बापू सत श्री अकाल, बापू जी की हाल ने? ये बापू जी बाथरूम वाली जगह ते कीड़े सीगे, ते कोसे रणधीर तो लैके आंदा सी बापू नूं, सरजीत सिंह जी नूं, हुण ठीक ने, होस्पिटल तो छुट्टी। बापू जी ठीक हो? ठीक हो? बहुत घट सुनदा बापू नूं, हौली तंदुरुस्त हो, वाहिगुरू की बहुत कृपा, बापू ते हुण तंदुरुस्त आ बापू, सच्चे पातशाह दी मेहर आ। ते वाहिगुरू अगे बस अरदास करियो बापू जी तंदुरुस्त रहन।
ਇਹ ਸਾਡੇ ਉਹ ਪਰਿਵਾਰ ਦੇ ਮੈਂਬਰ ਆ ਜਿਨ੍ਹਾਂ ਨੂੰ ਅਸੀਂ ਅਲੱਗ ਇਸ ਸਾਈਡ ਰੱਖਿਆ ਹੋਇਆ ਵਾ ਅਤੇ ਜਿੱਦਾਂ ਇਹਨਾਂ ਦੇ 15 ਦਿਨ ਪੂਰੇ ਹੋ ਜਾਂਦੇ 15 ਦਿਨਾਂ ਬਾਅਦ ਫਿਰ ਅਸੀਂ ਅੰਦਰ ਲੈ ਕੇ ਜਾਂਦੇ ਹਾਂ ਅਤੇ ਤਾਂ ਜੋ ਦੂਜਿਆਂ ਨੂੰ ਸਾਰਿਆਂ ਨੂੰ ਇਸ ਹਾਲਾਤਾਂ ਦੇ ਵਿੱਚੋਂ ਬਚਾਇਆ ਜਾ ਸਕੇ ਅਤੇ ਇਹ ਸਾਡੀ ਬਾਹਰਲੀ ਸਾਈਡ ਆ ਜੀ ਮੇਨ ਗੇਟ ਆ ਸਾਡਾ ਬਾਹਰਲਾ ਅਤੇ ਇੱਥੇ ਬਾਪੂ ਪਿਆਰਾ ਸਿੰਘ ਦੀ ਡਿਊਟੀ ਆ ਅਤੇ ਮਾਤਾ ਜੰਗੀਰ ਕੌਰ ਜੀ ਕਰਾਉਣ ਅਤੇ ਇੱਥੇ ਸਾਡੇ ਨਾਲ ਸੇਵਾ ਕਰਾਉਂਦੇ ਨੇ ਸਾਰਾ ਦਿਨ ਬੈਠ ਕੇ ਇਹ ਸਾਡਾ ਸੁਪਨਿਆਂ ਦਾ ਘਰ ਆ ਜੀ ਇਹ ਸਾਡੇ ਸੁਪਨਿਆਂ ਦੇ ਘਰ ਦੀ ਬਾਹਰਲੀ ਸੜਕ ਆ ਇਸ ਸੜਕ ਦੇ ਉੱਤੇ ਅਸੀਂ ਅੰਬਾਂ ਦੇ ਬੂਟੇ ਲਾਏ ਆ ਜੀ ਸਾਰੇ ਇੱਥੋਂ ਮੇਨ ਡੀ ਟੀ ਰੋਡ ਆ ਜਿਹੜਾ 1.5 ਕਿਲੋਮੀਟਰ ਆ ਜੀ ਉਹਦੇ 'ਤੇ ਸਾਰੇ 'ਤੇ ਅਸੀਂ ਲਾ ਰਹੇ ਹਾਂ ਅੰਬ ਜਾਮਣ ਬੈਲ ਦੇ ਬੂਟੇ ਬੇਲ ਇਹ ਸਾਰੇ ਬੂਟੇ ਲਾ ਰਹੇ ਹਾਂ ਜਿਹੜੇ ਫਲਾਂ ਵਾਲੇ ਆ ਜਿਹੜੇ ਲੋੜ ਯਾਨੀ ਕਿ ਕੰਮ ਆਉਣ ਵਾਲੇ ਇਨਸਾਨ ਦੇ ਅਤੇ ਆਹ ਜਿਹੜੀਆਂ ਸਾਹਮਣੇ ਤੁਸੀਂ ਦੇਖਦੇ ਹੋ ਇੱਟਾਂ ਦੇ ਬਣੇ ਹੋਏ ਚੌਂਤਲੇ ਜੇ ਇਹਦੇ ਉੱਤੇ ਅਸੀਂ ਸਾਰੇ ਬੂਟੇ ਲਾ ਕੇ ਅੰਬਾਂ ਦੇ ਬਾਪੂ ਗੋਪਾਲ ਉਹਨਾਂ ਦੇ ਹੱਥੋਂ ਇੱਕ ਇੱਕ ਬੂਟਾ ਇੱਕ ਬਾਪੂ ਰਮੇਸ਼ ਦੇ ਹੱਥੋਂ ਇੱਕ ਬਾਪੂ ਕੇਸਰ ਦੇ ਹੱਥੋਂ ਇੱਕ ਬਾਪੂ ਸੁਰਿੰਦਰ ਦੇ ਹੱਥੋਂ ਇੱਦਾਂ ਸਾਰਿਆਂ ਦੇ ਹੱਥਾਂ ਤੋਂ ਬੂਟੇ ਇੱਕ ਕਲਵਾਈ ਨੀਰੇ ਦੇ ਇੱਕ ਪੰਡਿਤ ਦੇ ਇੱਕ ਆਸ਼ੀਸ਼ ਦੇ ਇਹਨਾਂ ਦੇ ਸਾਰਿਆਂ ਦੇ ਇੱਕ ਮਾਤਾ ਸਰਜੀਤ ਕੌਰ ਦੇ ਸ਼ਿਮਲਾ ਦੇਵੀ ਦੇ ਇਹ ਸਾਰੇ ਸਾਡੇ ਪਰਿਵਾਰ ਦੇ ਮੈਂਬਰਾਂ ਨੇ ਇੱਕ ਇੱਕ ਬੂਟਾ ਸਾਰਿਆਂ ਨੇ ਲਾਇਆ ਅਤੇ ਹਜੇ ਕੁਛ ਲਾਉਣ ਵਾਲੇ ਰਹਿੰਦੇ ਆ 200 ਮੈਂਬਰ ਆ ਸਾਡੇ 200 ਬੂਟਾ ਤਾਂ ਅਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਤੋਂ ਲਵਾ ਰਹੇ ਹਾਂ ਉਹਨੂੰ ਵੰਡ ਵੀ ਰਹੇ ਹਾਂ ਜੇ ਕੋਈ ਲੈ ਕੇ ਜਾਣਾ ਚਾਹੁੰਦਾ ਸਾਤੋਂ ਬੂਟਾ ਇੱਕ ਲਿਜਾ ਸਕਦਾ ਫਲਾਂ ਵਾਲਾ ਵੱਡਾ ਬੂਟਾ ਦੇਵਾਂਗੇ ਅਸੀਂ ਅੰਬ ਦਾ ਜਾਮਣ ਦਾ ਅਤੇ ਉਹਨੂੰ ਲਾ ਕੇ ਪਾਲ ਕੇ ਸਾਨੂੰ ਦਿਖਾਉਣਾ ਵਾ ਅਗਲੇ ਸਾਲ ਤੱਕ ਤਾਂ ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ ਸਾਡੀ ਇਹ ਕੋਸ਼ਿਸ਼ ਰਹੂਗੀ ਤਾਂ ਜੋ ਸਨਮਾਨਿਤ ਹੋ ਸਕਣ ਅਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਕਿਉਂਕਿ ਰੁੱਖ ਲਗਾਓ ਭਵਿੱਖ ਬਚਾਓ ਦਾ ਅਸੀਂ ਇੱਕ ਛੋਟਾ ਜਿਹਾ ਨਾਰਾ ਦਿੱਤਾ ਵਾ ਅਤੇ ਵਾਹਿਗੁਰੂ ਅੱਗੇ ਅਸੀਂ ਅਰਦਾਸ ਕਰਦੇ ਹਾਂ ਵੀ ਅਸੀਂ ਇਸ ਮੁਹਿੰਮ ਨੂੰ ਹੋਰ ਅੱਗੇ ਲਿਜਾ ਸਕੀਏ ਅਤੇ ਇਹ ਸਾਡੀਆਂ ਜ਼ਰੂਰਤਾਂ ਵਾ ਜੀ ਜਿਹੜੀਆਂ ਲੋੜਾਂ ਵਾ ਸਾਡੀਆਂ ਤੁਸੀਂ ਇਹ ਵੀ ਦੇਖ ਸਕਦੇ ਹੋ ਹੋਸਪਿਟਲ ਦਾ ਬਿੱਲ ਕੁਛ ਅੱਗੇ ਨਾਲੋਂ ਘੱਟ ਗਿਆ ਵਾ ਕਾਫੀ ਦੀਪਕ ਦਾ ਉਹ ਘੱਟ ਤੋਂ ਘਟਾ ਦਿਓ ਥੋੜ੍ਹਾ ਜਿਹਾ ਬਿੱਲ ਨਾ ਮੈਨੂੰ ਪੁੱਛ ਕੇ ਨਾ ਉਹਨੂੰ ਮੁੰਡੇ ਨੂੰ ਜਮ੍ਹਾਂ ਹੋ ਗਏ ਕੱਲ੍ਹ ਹਾਂ ਅੱਛਾ ਹਜੇ ਕਲੀਅਰ ਨਹੀਂ ਹੋਇਆ ਪੇਂਡਿੰਗ ਪਿਆ ਵਾ ਹਾਂ ਹਾਂ ਠੀਕ ਹੈ ਠੀਕ ਹੈ ਠੀਕ ਹੈ ਅਤੇ ਇਹ ਸਾਡੀਆਂ ਜਿਹੜੀਆਂ ਜ਼ਰੂਰਤਾਂ ਤੁਸੀਂ ਦੇਖ ਸਕਦੇ ਹੋ ਆ ਮਿੱਟੀ ਦਾ ਭਾਰਤ ਹੋਰ ਪਿਆ ਵਾ ਹੁਣ ਅਸੀਂ ਮਿੱਟੀ ਦੇ ਵੀ ਪੈਸੇ ਦੇਣ ਵਾਲੇ ਆ ਜੀ ਮਿਸਤਰੀਆਂ ਦੀ ਲੇਬਰ ਆ ਜੀ ਇੰਟਰਲੋਕ ਟਾਇਲ ਤਾਂ ਕੱਟਦੇ ਵੀ ਨਹੀਂ ਬਾਪੂ ਹੋਰ ਮੰਗਾਈਏ ਕੱਲ ਆਪਾਂ ਇਹ ਉਹਨੇ ਦੀ ਵੀ ਆਈਏ ਦੁਬਾਰਾ ਹਾਂ ਜੀ 180 ਕਰ ਮੰਗਾਇਆ ਅੱਛਾ ਉਹਨੇ ਮੰਗਾਇਆ ਹੋਰ ਅਤੇ ਇਹ ਅਤਿ ਜ਼ਰੂਰੀ ਇੱਟਾਂ ਸੀਮੈਂਟ ਰਸੋਈ ਵਾਸਤੇ ਸਮਾਨ ਚੰਗਾਠਾਂ ਚਾਹੀਦੀਆਂ ਜੀ ਜਿਹੜੀਆਂ ਰਸੋਈ ਦਾ ਬਣ ਰਹੀ ਹੈ ਬਿਲਡਿੰਗ ਉਹਦੇ ਆਲੇ ਦੁਆਲੇ ਚੰਗਾਠਾਂ ਲਾਉਣੀਆਂ ਚੰਗਾਠਾਂ ਦੀ ਬਹੁਤ ਲੋੜ ਆ ਜੀ ਅਤੇ ਫਲਾਂ ਵਾਲੇ ਬੂਟੇ ਅਸੀਂ ਕੁਛ ਲੈ ਵੀ ਆਉਂਦੇ ਕੁਛ ਹੋਰ ਚਾਹੀਦੇ ਆ ਜੀ ਇਹ ਸਮਾਨ ਦੀ ਜ਼ਰੂਰਤ ਬਹੁਤ ਘੱਟ ਸੰਗਤ ਆ ਰਹੀ ਹੈ ਜਿਹਦੇ ਕਰਕੇ ਸਮਾਨ ਦੀ ਜਿਹੜੀਆਂ ਲੋੜਾਂ ਸਾਡੀਆਂ ਪੂਰੀਆਂ ਨਹੀਂ ਹੋ ਪਾ ਰਹੀਆਂ ਕਿਉਂਕਿ ਜੇ ਇੱਕ ਚੀਜ਼ ਕਰਦੇ ਹਾਂ ਹੋਸਪਿਟਲਾਂ ਵੱਲ ਨੂੰ ਚੱਲਦੇ ਹਾਂ ਤਾਂ ਦੂਜੀਆਂ ਲੋੜਾਂ ਖੜ੍ਹ ਜਾਂਦੀਆਂ ਇਕੱਠੀਆਂ ਹੋ ਕੇ ਜੇ ਇੱਧਰ ਨੂੰ ਚੱਲਦੇ ਹਾਂ ਤਾਂ ਹੋਸਪਿਟਲ ਦੇ ਜਿਹੜੇ ਸਾਰੇ ਕਾਰਜ ਆ ਉਹ ਰੁਕ ਜਾਂਦੇ ਆ ਤਾਂ ਪਲੀਜ਼ ਸਾਡੀ ਬੇਨਤੀ ਹੱਥ ਬੰਨ੍ਹ ਕੇ ਸ਼ੇਅਰ ਕਰਿਓ ਜੀ ਇਸ ਵੀਡੀਓ ਨੂੰ ਤਾਂ ਜੋ ਕੋਈ ਹੋਰ ਭੈਣ ਭਰਾ ਦੇਖਣ ਅਤੇ ਸਾਡੀਆਂ ਇਹਨਾਂ ਜ਼ਰੂਰਤਾਂ ਨੂੰ ਸਮਝਦੇ ਹੋਏ ਜ਼ਰੂਰ ਅਤੇ ਅਸੀਂ ਲਿਖ ਕੇ ਲਾਇਆ ਹੋਇਆ ਕਰੋਨਾ ਵਾਇਰਸ ਬਿਲਕੁਲ ਬੰਦ ਹੈ ਜੀ ਬਾਹਰ ਹੀ ਅਸੀਂ ਮਿਲਦੇ ਹਾਂ ਜੀ ਬਾਹਰ ਹੀ ਅਸੀਂ ਉੱਧਰਲੇ ਸਾਈਡ ਬੈਠਣ ਦਾ ਪ੍ਰਬੰਧ ਕੀਤਾ ਹੋਇਆ ਸਾਰੇ ਬਹਿੰਦੇ ਹਾਂ ਜੀ ਅਤੇ ਇਸ ਸਾਈਡ ਸਾਡੇ ਗਾਵਾਂ ਰੱਖੀਆਂ ਹੋਈਆਂ ਜੀ ਦੁੱਧ ਦੇਣ ਵਾਲੀਆਂ ਗਾਵਾਂ ਅਤੇ ਐਂਬੂਲੈਂਸ ਸਾਡੀ ਖੜ੍ਹੀ ਆ ਇਹ ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਮਿਹਰ ਆ ਜਿਹੜੀ ਸਾਨੂੰ ਇੱਕ ਨਵੀਂ ਐਂਬੂਲੈਂਸ ਅਸੀਂ ਜਦ ਨੂੰ ਲੋਕਡਾਊਨ ਸ਼ੁਰੂ ਹੋ ਗਿਆ ਅਤੇ ਆ ਫੌਜੀ ਵੀਰ ਜਿਹੜੇ ਚੜ੍ਹਾਈ ਕਰਕੇ ਸੀਗੇ ਉਹਨਾਂ ਦੀ ਧਰਮ ਪਤਨੀ ਵੱਲੋਂ ਇੱਕ ਗੱਡੀ ਸਾਨੂੰ ਇਹ ਦਿੱਤੀ ਸੀ ਮਰੀਜ਼ਾਂ ਨੂੰ ਲੈ ਕੇ ਆਉਣ ਜਾਣ ਵਾਸਤੇ ਇਹ ਗੇਟ ਨੂੰ ਵੀ ਅਸੀਂ ਬੰਦ ਕਰਦੇ ਹਾਂ ਬਾਪੂ ਸਤਪਾਲ ਦੀ ਡਿਊਟੀ ਹੈ ਇੱਥੇ ਕਿਸੇ ਵੀ ਮੈਂਬਰ ਨੂੰ ਕਿਸੇ ਨੂੰ ਵੀ ਬਾਹਰ ਨਹੀਂ ਜਾਣ ਦੇਣਾ ਜਿਹੜਾ ਵੀ ਮੈਂਬਰ ਕੋਈ ਬਾਹਰ ਜਾਂਦਾ ਅਤੇ ਉਹਨਾਂ ਦੇ ਹੱਥਾਂ ਦੇ ਉੱਪਰ ਯਾਨੀ ਕਿ ਸੈਨੇਟਾਈਜ਼ ਕਰਨਾ ਇਹਨਾਂ ਦੀ ਇਹ ਡਿਊਟੀ ਆ ਇਸ ਤਰੀਕੇ ਦੇ ਨਾਲ ਜੀ ਅਸੀਂ ਸਾਰੇ ਇੱਥੇ ਅੰਦਰ ਸੇਫ ਗਵਾਵਾਂ ਅਰਦਾਸਾਂ
ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਸਦਕਾ। ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ ਸਾਹਿਬ ਕੀ ਹਾਲ ਨੇ? ਠੀਕ ਹੋ? ਕਿਵੇਂ ਲੱਗਦਾ ਹੁਣ ਸਰਪੰਚ ਬਣ ਕੇ? ਅੱਜ ਪਿੱਛੇ ਵੀ ਸਰਪੰਚ ਲਿਖਿਆ ਹੋਇਆ ਤੇ ਇੱਧਰ ਦੇਖਿਓ, ਇਹ ਚੱਕ ਉੱਧਰ ਉੱਧਰ ਹੀ ਚੱਕ ਬਾਪੂ ਉੱਧਰ ਹੀ ਦੇਖੋ, ਪਿੱਛੇ ਬਾਪੂ ਦੇ ਸਰਪੰਚ ਲਿਖਿਆ ਹੋਇਆ ਵਾ ਸਾਡੇ ਦੇ, ਅਤੇ ਲਖਵਿੰਦਰ ਸਰਪੰਚ ਸਾਡਾ ਵੀਰ ਬਣਾ ਕੇ ਦੇ ਕੇ ਗਿਆ ਟੀ ਸ਼ਰਟਾਂ ਸਰਪੰਚ ਸਾਹਿਬ ਉਹਨਾਂ ਵਾਸਤੇ, ਅਤੇ ਇੱਕ ਮੋਰ ਬਣਾ ਕੇ ਦੇ ਕੇ ਗਿਆ ਸਟੈਂਪ। ਉਹ ਕਿੱਥੇ ਆ ਸਟੈਂਪ, ਲੈਟਰ ਪੈਡ, ਕਾਗਜ਼ ਕੋਈ ਕਾਹਤੇ ਲਾਏਗਾ? ਦੇਖੋ ਜੀ, ਆਹ ਉਹਨਾਂ ਨੇ ਨਾ ਉੱਪਰ ਲਿਖਿਆ, ਸਰਪੰਚ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹਸਨਪੁਰ, ਅਤੇ ਇਹ ਸਟੈਂਪ ਬਾਈ ਉਹ ਬਣਾ ਕੇ ਦੇ ਕੇ ਗਏ ਨੇ। ਜਿਹੜੀ ਇੱਦਾਂ ਬਾਪੂ ਹੱਥ ਕਰਿਓ, ਬਾਂਹ ਕਰਿਓ, ਆਹ ਦੇਖੋ ਬਾਪੂ ਦੀ ਬਾਂਹ ਦੇ ਉੱਤੇ, ਆਹ ਦੇਖੋ ਬਾਪੂ ਇੱਧਰ ਆਹ ਸਟੈਂਪ ਲੱਗ ਗਈ ਹੈ ਜੀ, ਇਹ ਸਾਡੇ ਸਰਪੰਚ ਸਾਹਿਬ ਦੇ। ਕੀ ਕਰਤਾ ਕਾਗਜ਼ ਦੇ ਹਾਲ ਜਾ ਰਹੇ ਨੇ? ਅਤੇ ਅਸੀਂ ਇੱਕ ਲੈਟਰ ਹੈੱਡ 'ਤੇ ਲਿਖਿਆ ਜੀ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਲੈਟਰ ਹੈੱਡ 'ਤੇ ਅਸੀਂ ਵਾਸੀ ਪਿੰਡ ਮਨੁੱਖਤਾ ਦੀ ਸੇਵਾ ਹਸਨਪੁਰ ਜ਼ਿਲ੍ਹਾ ਲੁਧਿਆਣਾ, ਮਿਤੀ 23 ਜੁਲਾਈ 2020 ਨੂੰ ਸਾਰੇ ਪਿੰਡ ਵਾਸੀਆਂ ਨੇ ਇਕੱਠ ਵਿੱਚ ਅਸੀਂ ਆਪਣੇ ਪਿੰਡ ਦੀ ਅਗਵਾਈ ਲਈ ਬਾਪੂ ਗੋਪਾਲ ਸਿੰਘ ਜੀ 40 ਸਾਲਾਂ ਤੋਂ ਗੁਲਾਮ ਰਹਿਣ ਵਾਲੇ ਅਤੇ ਬਾਪੂ ਰਮੇਸ਼ ਚੰਦ ਸ਼ਰਮਾ ਜੀ 42 ਸਾਲਾਂ ਤੋਂ ਗੁਲਾਮ ਰਹਿਣ ਵਾਲੇ ਨੂੰ ਸਰਬਸੰਮਤੀ ਦੇ ਨਾਲ ਸਾਰੇ ਪਿੰਡ ਦੇ ਵਿਕਾਸ ਲਈ ਸਰਪੰਚ ਚੁਣਿਆ ਹੈ। ਇਹ ਦੋਵੇਂ ਬਜ਼ੁਰਗ ਅਗਲੇ 1 ਸਾਲ ਲਈ ਸਾਡੇ ਪਿੰਡ ਦੇ ਮਨੁੱਖਤਾ ਦੀ ਸੇਵਾ ਵਿੱਚ ਰਲ ਮਿਲ ਕੇ ਸਰਪੰਚੀ ਕਰਨਗੇ ਅਤੇ ਸਾਡੇ ਪਿੰਡ ਦੀ ਤਰੱਕੀ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਉਣਗੇ। ਇਹ ਬਾਪੂ ਜੀ ਦੀ ਜਿਹੜੀ ਉਹ ਲੈਟਰ ਪੈਡ ਆ, ਜਿਹਦੇ 'ਤੇ ਅਸੀਂ ਲਿਖ ਕੇ ਬਾਪੂ ਜੀ ਵੱਲੋਂ ਸਟੈਂਪ ਜਿਹੜੀ ਸਰਪੰਚੀ ਦੀ ਆ, ਸਰਪੰਚ ਸਾਹਿਬ ਤੁਸੀਂ ਲਾਓ ਸਟੈਂਪ, ਇੱਥੇ ਮੋਹਰ ਲਾਓ ਆਪਣੀ, ਆਹ ਫੜੋ, ਇਹਨੂੰ ਫੜੋ ਅਤੇ ਇੱਥੇ ਲਾਉਣੀ ਹੈ, ਫੜੋ ਅਤੇ ਲਾਓ ਦੱਬ ਕੇ। ਸਰਪੰਚ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹਸਨਪੁਰ, ਅਤੇ ਸਟੈਂਪ ਜਿਹੜੀ ਲਾਈ ਜਾਏ ਇੱਕ ਬਾਪੂ ਗੋਪਾਲ ਵੱਲੋਂ। ਇੱਥੇ ਸਰਪੰਚ ਸਾਹਿਬ ਸਾਈਨ ਕਰਦੇ ਹੋ? ਅੰਗੂਠਾ ਲਾਓਗੇ? ਅੰਗੂਠਾ ਲਾਓਗੇ? ਹਾਂ, ਇੱਥੇ ਕਿਸਾਉ ਕਰਾਂ ਬਾਪੂ ਜੀ, ਸਰਪੰਚ ਸਾਹਿਬ ਦਾ ਅੰਗੂਠਾ ਇੱਥੇ ਲੱਗ ਗਿਆ, ਬਾਪੂ ਗੋਪਾਲ ਦਾ ਅੰਗੂਠਾ ਲਵਾ ਕੇ ਅਸੀਂ ਇਹ ਐਜ ਏ ਰਿਕਾਰਡ ਰੱਖਾਂਗੇ ਅਤੇ ਹਰ ਸਾਲ ਅਸੀਂ ਇੱਕ ਸਰਪੰਚ ਜਿਹੜਾ ਹੈਗਾ ਉਹ ਚੁਣਿਆ ਕਰਾਂਗੇ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦਾ, ਜੋ ਕਿ ਐਜ ਏ ਰਿਕਾਰਡ ਇਹਨਾਂ ਨੂੰ ਅਹਿਸਾਸ ਕਰਾਉਣ ਲਈ, ਕਿਉਂਕਿ ਇਹ ਸਾਡੇ ਪਰਿਵਾਰ ਦੇ ਸਰਪੰਚ ਨੇ। ਬਾਪੂ ਨੂੰ ਸਰੋਪਾ ਪਾਇਆ ਅਤੇ ਹਰ ਟਾਈਮ ਗੱਲ 'ਚ ਰੱਖਦੇ ਨੇ ਹੁਣ ਸਰੋਪਾ ਦੇ, ਅਤੇ ਇੱਦਾਂ ਹੀ ਬਾਪੂ ਗੋਪਾਲ ਨੂੰ ਜਿਹੜੀ ਇਹ ਫੀਲਿੰਗ ਹੈ ਨਾ ਜੀ, ਜਿਹੜਾ ਇਹਨਾਂ ਨੂੰ ਅਹਿਸਾਸ ਹੁੰਦਾ ਵੀ ਅਸੀਂ ਮੋਹਰ ਵਾਰ ਘਰ ਦੇ ਇਹਨਾਂ ਤੋਂ ਪੁੱਛੇ ਤੋਂ ਬਿਨਾਂ ਕੋਈ ਵੀ ਕੰਮ ਜਦੋਂ ਅਸੀਂ ਕਰਨਾ, ਜਿਵੇਂ ਹੁਣ ਬਾਹਰ ਕਿਸੇ ਨੂੰ ਮਿਲਣ ਵੀ ਜਾਈਦਾ, ਅਸੀਂ ਕੋਈ ਆਉਂਦਾ ਕੋਸ਼ਿਸ਼ ਕਰੀਦੀ ਆ ਵੀ ਇਹਨੂੰ ਮਾਸਕ ਲਗਾ ਕੇ, ਬਾਪੂ ਉਹਨਾਂ ਨੂੰ ਕਈ ਵਾਰੀ ਦਿਨ ਦੇ ਵਿੱਚ ਇੱਕ ਅੱਧੀ ਵਾਰੀ ਬਾਹਰ ਨਾਲ ਲੈ ਜਾਈਦਾ ਵੀ ਇਹ ਸਾਡੇ ਸਰਪੰਚ ਆ ਜੀ ਪਿੰਡ ਦੇ ਸਾਡੇ ਘਰ ਦੇ, ਅਤੇ ਗਾਂ ਜਿਹੜੇ ਪਾਉਂਦੇ ਨੇ ਸਾਨੂੰ ਮਿਲਣ ਉਹਨਾਂ ਉਹ ਵੀ ਖੁਸ਼ ਹੁੰਦੇ ਨੇ ਅਤੇ ਬਾਪੂ ਉਹਨਾਂ ਨੂੰ ਬਹੁਤ ਖੁਸ਼ੀ ਮਿਲਦੀ ਆ ਵੀ ਅਸੀਂ ਯਾਰ ਵੀ ਇਸ ਚੀਜ਼ ਨੂੰ ਸਾਨੂੰ ਕਿਸ ਤਰੀਕੇ ਨਾਲ ਬਣਾਇਆ ਜਾ ਰਿਹਾ, ਕਿਸ ਤਰੀਕੇ ਨਾਲ ਰੀਪ੍ਰਜੈਂਟ ਕੀਤਾ ਜਾ ਰਿਹਾ। ਇਹੀ ਇੱਕ ਸਾਡਾ ਅਹਿਸਾਸ ਸੀ ਜਿਹੜਾ ਅਸੀਂ ਸੋਚਿਆ ਸੀ ਵੀ ਇਹਨਾਂ ਨੂੰ ਕਰਾਇਆ ਜਾ ਸਕੇ, ਜਿਨ੍ਹਾਂ ਨੇ 40-40 ਸਾਲ ਗੁਲਾਮੀ ਸਹੀ ਆ, ਉਹ ਇੱਕ ਯਾਦ ਉਮੀਦਵਾਰ ਵੀ ਇੱਕ ਸੋਰੀ ਨੁਮਾਇੰਦੇ ਵੀ ਬਣਨ ਸਾਡੇ ਕਿ ਆ ਗਏ ਬਾਪੂ ਗੋਪਾਲ ਸਿੰਘ ਜੀ। ਬਾਪੂ ਗੋਪਾਲ ਸਿੰਘ ਜੀ, ਆ ਤੁਹਾਡੀ ਆਪਾਂ ਉਹ ਸਰਪੰਚੀ ਵਾਸਤੇ ਲਿਖਿਆ ਇਹਦੇ 'ਤੇ ਸਾਰਾ ਕੁਛ, ਅਤੇ ਇਹਦੇ 'ਤੇ ਤੁਸੀਂ ਇਹ ਆ ਤੁਹਾਡੀ ਮੋਹਰ ਲਾਉਣ ਲੱਗਿਆ ਮੈਂ, ਇਹ ਆ ਦੇਖੋ ਇਹਦੇ 'ਤੇ ਤੁਸੀਂ ਸਾਈਨ ਕਰੋਗੇ? ਸਾਈਨ ਕਰ ਲੈਂਦੇ ਨਾ, ਹਾਂ ਬਾਪੂ ਦਾ ਸਾਈਨ ਕਰਦਾ। ਬਾਪੂ ਗੋਪਾਲ ਸਿੰਘ ਜੀ ਇੱਥੇ ਲਿਖ ਦਿਓ ਆਪਣਾ ਨਾਮ, ਇੱਥੇ ਥੋੜ੍ਹਾ ਉੱਪਰ ਹਾਂ, ਦੇਖੋ ਬਾਪੂ ਗੋਪਾਲ ਸਿੰਘ ਜੀ ਦੇ ਸਿਗਨੇਚਰ ਦੇਖੋ, ਕਿੰਨੇ ਸੋਹਣੇ ਸਿਗਨੇਚਰ ਕੀਤੇ ਬਾਪੂ ਗੋਪਾਲ ਨੇ। ਬਾਪੂ ਗੋਪਾਲ ਦੇ ਚਿਹਰੇ ਦੇ ਉੱਪਰ ਫੀਲਿੰਗ ਹੀ ਦੇਖੋ ਅਲੱਗ ਆ ਬਾਪੂ ਗੋਪਾਲ ਦੇ। ਅਤੇ ਸਰਪੰਚ ਸਾਹਿਬ ਕਿੱਧਰ ਗਏ? ਆ ਜਾਓ, ਮਿਸਿਸ ਹੈਲਨ ਦੇ ਹਸਬੈਂਡ ਸਰਪੰਚ ਸਾਹਿਬ, ਕਿੱਥੇ ਚਲੇ ਜਾਂਦੇ ਤੁਸੀਂ? ਇੱਥੇ ਖੜ੍ਹਦੇ, ਇੱਥੇ ਬਾਪੂ, ਇਹ ਸਾਡੇ ਦੋਨੇ ਪਰਿਵਾਰ ਦੇ ਸਰਪੰਚ ਆ ਜੀ, ਇਹ ਦੋਨੇ ਸਰਪੰਚਾਂ ਵੱਲੋਂ
मता पा दिता गया वा ते अज तो बाद सरपंच साढ़े परिवार के मने इन्हां दी स्टैंप भी बन के वह भीर ही लखविंदर ही दे के गया भीर एक्स सरपंच आ खंजूरले पिंड तो भीर पता नहीं किदा मन च आई ये गल भी उन्हें मोहर बनवा के लिया आ टी शर्टा दोनों बापू जी दियाँ भी तो सरपंच लिखा के ते लिया दोनों दियाँ देखो किदा दे लोगों के साथ जज्बात जुड़े हैं साडे परिवार के नाल साडे परिवार के मैंबर तो भी वध के वो सोचते हैं लोग भी इन दियाँ छोटी जी असी एक मजाक कह दी कोशिश की थी तो इनू सीरीयस किदा लै लिया था किदा इहदा असली इनू अंजाम तक पहुँचाता स्टैंप बनाउणी असी सोच ही नहीं सकते भी इन्हां दी स्टैंप बनाईए जां ना इदा लिखीए जां इदा टी शर्ट इन्हां वास्ते बनवाईए पर जदों किसी भी आप कार्ज नूं लगते हैं तो वाहिगुरू खुद नाल हो सकते हैं सच्चे पातशाह खुद आप नाल होकर करवाते हैं तो साढ़े भी इस घर के रब के रूप दो बापू तो भेजे ने वाहिगुरू ने अपने रूप के जो आप पाठ चलीए बापू तो पर बापू आ पेन दे दे इतिहासिक पेन सामभ के रखी वायरस का पेन है बापू हौली सरपंच चाल बहुत तेज आ गोपाल बाबा भी हौली चलता मैं खुद भी हौली चलना कई बार बापू को फड़ के फिर मोढ़े तो रखना पैंदा बापू निकल सारी मत्था टेक के बह जाओ बापू जी मत्था टेक जाओ दुनिया मोड़ लवे साइया तू खड़ा ना मोड़ी वाहेगुरु जी का खालसा वाहेगुरु जी की फतेह बोले
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਰਿਵਾਰ ਦੇ ਮੈਂਬਰ ਆਲਮੋਸਟ ਅੰਦਰ ਬੈਠ ਚੁੱਕੇ ਨੇ, ਆ ਕੇ ਵਾਹਿਗੁਰੂ ਦੇ ਘਰ ਦੇ ਵਿੱਚ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਰਾਜੇ ਨੇ ਸਾਰੇ ਜਣੇ ਬੈਠ ਕੇ ਹੁਣ ਜਿਵੇਂ ਤੁਸੀਂ ਸਵੇਰ ਦਾ ਹੀ ਦੇਖ ਰਹੇ ਹੋ, ਅੱਜ ਅਸੀਂ ਕਰੀਬ ਡੇਢ ਘੰਟੇ ਤੋਂ ਉੱਪਰ ਸਮਾਂ ਹੋ ਗਿਆ ਤੁਹਾਡੇ ਨਾਲ ਲਾਈਵ ਹੋਇਆ ਹੋਇਆ ਨੂੰ ਤੁਹਾਨੂੰ ਹਰ ਘਰ ਦੀ ਸਾਡੇ ਦੀ ਜਾਣਕਾਰੀ ਸ਼ੁਰੂ ਕੀਤੀ ਹੋਈ ਦੇ ਨੇ। ਜਿੱਦਾਂ ਅਸੀਂ ਸਵੇਰੇ ਉਹ ਬਰੱਸ਼ ਕਰਕੇ ਉਸ ਤੋਂ ਬਾਅਦ ਇਸ਼ਨਾਨ ਕਰਾਉਂਦੇ ਹਾਂ, ਇਸ਼ਨਾਨ ਕਰਾ ਕੇ ਕਿੱਦਾਂ ਉਹਨਾਂ ਦੇ ਕੇਸ ਪਾਉਣ ਤੋਂ ਬਾਅਦ ਦਸਤਾਰਾ ਬੰਨ੍ਹਦੇ ਹਾਂ, ਕਿੱਦਾਂ ਪ੍ਰਸ਼ਾਦਾ ਤਿਆਰ ਹੁੰਦਾ, ਕਿੱਦਾਂ ਪਾਠ ਦੇ ਵਿੱਚ ਆ ਕੇ ਸਾਰੇ ਬੈਠੀ ਜਾਂਦੇ ਨੇ, ਇਸ ਤਰੀਕੇ ਦੇ ਨਾਲ ਅੰਦਰ ਪ੍ਰਸ਼ਾਦਾ ਤਿਆਰ ਕਰ ਰਹੇ ਨੇ ਸਾਡੀਆਂ ਭੈਣਾਂ ਸਾਡੀਆਂ ਮਾਵਾਂ, ਕਿੱਦਾਂ ਜਿਹੜੇ ਵਲੰਟੀਅਰ ਇਸ਼ਨਾਨ ਕਰਾਉਂਦੇ ਨੇ, ਦਸਤਾਰਾ ਬੰਨ੍ਹਦੇ ਨੇ, ਕੇਸ ਕਾਟ ਕੇ ਉਹਨਾਂ ਦੇ ਮੁੰਡੇ ਕਰਦੇ ਨੇ, ਕਿੱਦਾਂ ਸਾਰੇ ਵਲੰਟੀਅਰ ਆ ਜਿਹੜੇ ਅਲੱਗ ਅਲੱਗ ਸੇਵਾਵਾਂ ਦੇ ਵਿੱਚ ਝਾੜੂ ਲਾ ਰਿਹਾ, ਕੋਈ ਪੋਚਾ ਲਾ ਰਿਹਾ, ਕੱਪੜੇ ਧੋ ਰਿਹਾ, ਹਰ ਇੱਕ ਬੰਦਾ ਆਪਣੀ ਡਿਊਟੀ 'ਤੇ ਲੱਗਿਆ। ਕਿੱਦਾਂ ਬਾਹਰਲੇ ਪਾਸੇ ਸਾਡੇ ਮਾਤਾ ਜੀ ਹੋਣੀ, ਮਾਤਾ ਸੁਰਜੀਤ ਕੌਰ ਜੀ ਹੋਣੀ, ਜਿਹੜੇ ਮੈਡੀਕਲ ਹਸਪਤਾਲ ਛੁੱਟੀ ਹੋ ਕੇ ਆਏ ਉਹਨਾਂ ਨੂੰ ਕਿੱਦਾਂ ਰੱਖਿਆ ਜਾਂਦਾ, ਕਿੱਦਾਂ ਬਾਹਰ ਸਾਰੇ ਧਿਆਨ ਰੱਖਿਆ ਜਾਂਦਾ, ਹਰ ਚੀਜ਼ ਦਾ ਗੇਟਾਂ ਦੇ ਉੱਪਰ ਕਿੱਦਾਂ ਸਾਡੇ ਟੀਮ ਦੇ ਮੈਂਬਰ ਵਲੰਟੀਅਰ ਡਿਊਟੀਆਂ 'ਤੇ ਬੈਠੇ ਨੇ, ਕਿੱਦਾਂ ਸਾਰੀ ਚੀਜ਼ ਅਸੀਂ ਮੇਨਟੇਨ ਕਰਕੇ ਰੱਖਦੇ ਹਾਂ। ਐਡਾ ਵੱਡਾ ਘਰ, ਐਡਾ ਸੁਪਨਿਆਂ ਦਾ ਘਰ, ਐਡਾ ਵਾਹਿਗੁਰੂ ਦਾ ਘਰ, ਜਿਹਦੇ ਵਿੱਚ ਖੁਦ ਵਾਹਿਗੁਰੂ ਆਪ ਕਰਦੇ ਨੇ, ਪਰ ਸਰੀਰ ਸਾਡੇ ਵੱਲ ਪਏ ਨੇ, ਕਿਉਂਕਿ ਉਹਨਾਂ ਨੇ ਆਪ ਤਾਂ ਆਉਣਾ ਨੀ, ਅੱਜ ਤੱਕ ਕਿਸੇ ਨੇ ਵਾਹਿਗੁਰੂ ਨੂੰ ਦੇਖਿਆ ਨੀ, ਅੱਜ ਕਿਸੇ ਨੇ ਅੱਲਾਹ ਨੂੰ, ਕਿਸੇ ਨੇ ਰਾਮ ਨੂੰ, ਕਿਸੇ ਨੇ ਭਗਵਾਨ ਨੂੰ ਦੇਖਿਆ ਨੀ, ਪਰ ਇਨਸਾਨਾਂ ਦੇ ਵਿੱਚ ਹੀ ਵੱਸਦੇ ਨੇ, ਉਹ ਇਹਨਾਂ ਦੇ ਵਿੱਚ ਹੀ ਵੱਸਦੇ ਨੇ, ਇਹਨਾਂ ਦੇ ਰਾਹੀਂ ਐਡਾ ਵੱਡਾ ਸਤਿਕਾਰ ਕਰ ਪਾਉਂਦੇ। ਇਹ ਕਾਲੂ ਵੀਰ ਆ ਸਾਡਾ ਜਿਹੜਾ ਸਾਸਾ ਨਿਕਲ ਪਿੰਡ ਤੋਂ, ਜਿੱਥੇ ਗੁਰੂ ਸਾਹਿਬ ਦੇ ਬੱਚਿਆਂ ਦਾ ਵਿਛੋੜਾ ਪਿਆ ਸੀ ਉਹ ਜ਼ਿਲ੍ਹੇ ਦੇ ਵਿੱਚ, ਉੱਥੇ ਵੀਰ ਘਰ ਦੇ ਵਿੱਚ ਚਾਰ ਸੱਤਾਂ ਨੂੰ ਸ਼ੁਕਰ ਮੰਨਿਆ ਸੀਗਾ ਤੇ ਉੱਥੋਂ ਲੈ ਕੇ ਆਏ, ਤੇ ਹੁਣ ਸਾਡੇ ਕੋਲ ਰਹਿੰਦੇ ਕੋਈ 3.5 ਸਾਲ ਤੋਂ ਉੱਪਰ ਸਮਾਂ ਹੋ ਗਿਆ, ਮੇਰੇ ਥੋੜ੍ਹੇ ਵਾਹਿਗੁਰੂ ਦਾ ਜਾਪ ਕਰਦੇ ਨੇ, ਸਾਡੇ ਨਾਲ ਸੇਵਾ ਕਰਾਉਂਦੇ ਨੇ, ਭਾਂਡਿਆਂ ਦੀ, ਤਕਲਿਆਂ ਦੀ, ਮਿਸਤਰੀਆਂ ਦੀ, ਤੇ ਇੱਦਾਂ ਕਿੰਨੀਆਂ ਉਮਰ ਸਾਡੇ ਕੋਲ ਆਈਆਂ, ਸੱਚੇ ਪਾਤਸ਼ਾਹ ਨੇ ਭੇਜੀਆਂ, ਇਹ ਖੁਦ ਐਨਰਜੀ ਦੇ ਨਾਲ ਆਪਣੀਆਂ ਨਾਲ ਸਾਰਾ ਘਰ ਨੂੰ ਚਲਾ ਰਹੇ ਨੇ। ਸਾਡੇ ਮਾਤਾ ਜੀ ਉਹਦੇ ਵਿੱਚ ਦੇਖੋ, ਸਾਡੀਆਂ ਭੈਣਾਂ ਸਾਰੇ ਬੈਠ ਕੇ ਲਿਆ ਕੇ ਹਰ ਸੰਦੇ ਨੂੰ ਅਸੀਂ ਇਸ ਤਰੀਕੇ ਨਾਲ ਸਾਰੇ ਤਿਆਰ ਹੋ ਕੇ ਸਾਰਿਆਂ ਨੇ ਇੱਕੋ ਹੀ ਕੱਪੜੇ ਪਾ ਕੇ ਦਸਤਾਰਾ ਬੰਨ੍ਹ ਕੇ, ਸਾਡੀਆਂ ਮਾਵਾਂ ਵੀ ਇੱਕੋ ਹੀ ਆ, ਸਾਰਿਆਂ ਨੇ ਸੂਟ ਪਾ ਕੇ ਅਸੀਂ ਸੰਦੇ ਵਾਲੇ ਦਿਨ ਪੂਰਾ ਦਿਨ ਆ ਜਿਹੜਾ ਅਸੀਂ ਇਸ ਤਰੀਕੇ ਨਾਲ ਬਿਤਾਉਂਦੇ ਹਾਂ। ਹੁਣ ਸਾਰਿਆਂ ਨੇ ਜਿਵੇਂ ਪਾਠ ਦਾ ਭੋਗ ਪੈਣਾ, ਪ੍ਰਸ਼ਾਦਾ ਛਕਣਾ, ਸਪੈਸ਼ਲ ਇੱਕ ਦਿਨ ਹੁੰਦਾ ਸਾਡਾ ਹਰ ਐਤਵਾਰ ਜਿਹੜਾ ਹਰ ਇੱਕ ਸੰਦੇ ਜਿਹੜਾ, ਅਤੇ ਅੱਜ ਵੀ ਉਹ ਸੰਦੇ ਦਾ ਦਿਹਾੜਾ ਵਾ, ਅੱਜ ਸੰਦੇ ਦੇ ਦਿਨ 'ਤੇ ਅਸੀਂ ਸਾਰੇ ਜਾਣੇ ਰਲ ਮਿਲ ਕੇ ਬੈਠੇ ਹਾਂ ਅਤੇ ਤੁਹਾਨੂੰ ਇਹਦੇ ਬਾਰੇ ਸਾਰੀ ਜਾਣਕਾਰੀ ਦੇ ਰਹੇ ਹਾਂ। ਕਾਲੂ ਵੀਰ ਸਾਡਾ ਵਾਹਿਗੁਰੂ ਦਾ ਜਾਪ ਕਰਨਗੇ ਅਤੇ ਆਪਾਂ ਵੀ ਸਮਾਪਤੀ ਕਰਦੇ ਹਾਂ, ਕਿਉਂਕਿ ਬਹੁਤ ਸਮਾਂ ਹੋ ਗਿਆ ਕੁਛ ਵੀਰਾਂ ਭੈਣਾਂ ਨੂੰ ਜਿਹੜਿਆਂ ਨੂੰ, ਅਤੇ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ, ਹਾਲੇ ਕਾਲੂ ਵੀਰ ਕਰਨ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।